शेरे पंजाब 600 AM ते निग्गा हार्दिक स्वागत है। मैं तुहाडा मेजबान हरजीत सिंह गिल। 8:40 होए ने, 3 मई है, वरा 2021 का सोमवार है, 21 विसाख, नानकशाह संबत 557। निग्गा हार्दिक स्वागत है। समीर कौशल जी होनी अज थोड़ी सेहत ढिली करके आ नहीं सके, तो मैं उन्हां दी दी जगह 20 मिनट पहला प्रोग्राम शुरू किया, तो उन्हां दी जगह तनी मित्ते पूरी होनी, पर मैं कोशिश करांगा पहले हिस्से दे विच बहिंदिया सारे नवकिन सिंह पत्ती पंजाब तो गलबात करनगे, फिर अपना प्रोग्राम उस तरह 9 to 11 तक चलेगा। पंजाब दीआं कुछ खबरां, इत्थे दीआं कुछ खबरां, वीकेंड ते होए एक बड़ी वारदात जिहड़ी डेल्टा दे विच होई उस दी गल, असेंशियल वर्करस ने जिहड़े उन्हां दी संभाल की गल, उन्हां दी सेफ्टी की गल अज दे प्रोग्राम च होएगी। 604-204-0 600-604-204-0600 ऑन एयर नंबर रहेगा, 604-729-1224 वट्सएप ते टैक्स लिए मेरा नंबर है, जिथे तुसी कोई ना कोई जिहड़ा सुनेहा भेज सकते हो। सुल्तान अल कौम सरदार जस्सा सिंह आलूवालिए दा अज जन्मदिन है, उन्होंने बारे भी गलबात हुई। कक्के रेतियां दी बोली मारू थल लिखदा नहीं, वो सागरां समुंदरां दी छल लिखदा, कदे चन्न कदे तारियां दे वल लिखदा नहीं, वो थोड़ी थोड़ी सारियां दी गल लिखदा नहीं, वो खेतां विच हरे हरे गीत लिखदा नहीं, वो वगदियां खालां दा संगीत लिखदा, खड़े पाणियां दे विच हल चल लिखदा नहीं, वो थोड़ी थोड़ी सारियां दी गल लिखदा नहीं, सच्चियां कमाइया का आनंद लिखता, इतिहास ने कटाया बंद बंद लिखता नहीं, मसले मुसीबत के हल लिखता नहीं, थोड़ी थोड़ी सारिया की गल लिखता नहीं, बुले जिहे मस्तां की लिव लिखता, कदे लूणा दे नहीं दर्दी नूं शिव लिखता नहीं, गुस्से बिच आके तड़थल लिखता नहीं, थोड़ी थोड़ी सारिया की गल लिखता नहीं, रांझिया के मत्थियां च हीर लिखता नहीं, योध्यां के खाते शमशीर लिखता, साडे वर्गे नूं सपनी की खल लिखता, थोड़ी थोड़ी सारिया की गल लिखता हरमनजीत। 24 घंटे 7 दिन तुहाडी सेवा च हाजिर रहिंदा शेरे पंजाब जिंदाबाद। धन्यवाद जी सारिया दा। सरदार नवकिन सिंह पत्ती पंजाब तो शामिल ने। सरदार नवकिन सिंह जी स्वागत, सत श्री अकाल। शुक्रिया गिल साहब जी, सब तो पहला तुहानू ते शेरे पंजाब रेडियो दे सारे ही स्रोतियां नू प्यार भरी सत श्री अकाल जी गिल साहब। धन्यवाद बहुत बहुत जी, तुहानू 20-25 मिनट पहला सद्या। सब तो पहला करोना दा हाल दसो जी, करोना ते पंजाब ते भारत की हाल चाल ने जी। जी गिल साहब, देखो करोना वायरस की महामारी है जिहड़ी, ओह भारत दे विच लगातार बहुत तेजी दे नाल जिहड़ी अपनी लपेट दे विच लोकां नू लैंदी नजर आ रही है। पिछला एक हफ्ता हो गया, 3.5 लाख तो 4 लाख के लगभग केस ने जिहड़े हर रोज भारत दे विच नवे आ रहे ने। बीते कल भी 3,68,147 नवे मामले सामने आए सी, और 3,417 लोगों की जिहड़ी मौत आ ओह होई सी। पंजाब दे विच भी मौतों का अंकड़ा जिहड़ा 100 नूं टप रहा है, ते कल 7,327 नवे मामले सामने आए सी, अज भी जिहड़े केसां की गिणती है वह लगातार वधी है। सो इहदे करके पंजाब, इस तों इलावा चंडीगढ़, दिल्ली, असाम होर बहुत सारे सूबयां दे विच तेजी नाल केस ने जिहड़े वध रहे ने। जिहड़े 5 राज्यां च चोणां होईआं उत्थे केसां दे विच बहुत ज्यादा उछाल आ जिहड़ा नजर आ रहा है। कुंभ दा मेले दे यात्री जिथों जिथों गए और हरिद्वार साहब दे आस पास भी करोना दे केसेज आ जिहड़े वह बहुत ज्यादा नजर आ रहे ने। इहनूं लै के वख वख तरां दीआं सरकारां ने जिहड़ा वह पाबंदियां ऐद कीतियां ने। पंजाब दे विच मिनी लॉकडाउन आ जिहड़ा वह लाया गया गा, हरियाणा च मुकम्मल लॉकडाउन आ जिहड़ा लाया गया, हालांकि किसानां दा कहना इह है गा कि जिहड़ा हरियाणा विच लॉकडाउन मुकम्मल रूप दे विच लाया गया वह किसान अंदोलन दे करके लाया गया, सरकार दा परपज आ जिहड़ा वह इस रूप दे विच घट आ गा कि लॉकडाउन ला के वह करोना नूं खत्म करना चाहुंदे ने, बल्कि किसान अंदोलन नूं खत्म करन दे लई जिहड़ी तत्पर सरकार वह नजर आ रही आ। इस तों इलावा बहुत सारे होर सूबयां दे विच भी जिहड़ा लॉकडाउन लाउण दीआं खबरां सामने आ रहीआं ने, पर इस स्थिति दे विच अज गिल साहब तुसीं इह देखो कि 3 मई का दिन हैगा, दिन छिपण वाला गा, और इस हालत दे विच जदों 4 मई जिहड़ा चढ़न वाला, 1 साल तों वध समां हो गया, लेकिन अज 3 मई नूं भी भारत दे विच करनाटका दे चामराज नगर दे विच 24 मरीजां दी मौत आक्सीजन दी घाट करके हुई आ अज दे दिन। कल भी हुई आक्सीजन दी घाट करके मरीजां दी मौत, परसों भी हुई, हर रोज जिहड़ियां मौतां ने वो आक्सीजन दी घाट करके हो रहीआं ने।
सो कोरोना की महामारी करके लोग घट मर रहे ने, जिहड़े साडे सेहत प्रबंध की नलायकी साडी सरकार दे वल्लों प्रबंध ना करन करके लोग मर रहे ने। आक्सीजन की थोड़, बैड नहीं मिल रहे हॉस्पिटलों के, हाहाकार मची पई है। इस तो अलावा गल साहब दवाइया नहीं मिल रही। कैप्टन अमरिंदर सिंह होरां ने कहा कि कोरोना की एक किट, उत्ते कप्तान साहब की फोटो सी, वो किट दे विच एक थर्मामीटर, एक ऑक्सीमीटर, इस तो अलावा एक स्टीमर, इस तो अलावा विटामिन सी दी गोलियां, जिंक दी गोलियां, इस तो अलावा होर काफी जिहड़ियां दवाइया ने, उहदी पूरी पूरी एक प्रॉपर किट, उहदे च थर्मामीटर भी हुंदा, उह मरीज दे घरे जिहड़ी उह पहुंचदी करदे सीगे तां कि हॉस्पिटल ना मरीज आवे, उहदे घरे अपना इलाज कर सके। लेकिन कोरोना वायरस की महामारी उस दिन तक खत्म हो जाती है, उदू बाद किट घरे पहुंचती है, फिर किट अगले ने की करनी है। दस दस दिन, पंद्रह पंद्रह दिन हो गए मरीजों पॉजिटिव आए, अजे तक किटा नहीं पहुंचिया पंजाब दे विच। सो इस पासे कोई ध्यान नहीं सरकारां दा, मरीज नू इलाज दे लई आक्सीजन की लोड़ है, ऑक्सीमीटर की लोड़ है, थर्मामीटर की लोड़ है, ईवन पैरासीटामोल दीआं गोलियां नहीं मरीज दे घरे पहुंच रही, लेकिन पहुंच रहा ਤਾਂ ਚਲਾਣ ਦੀਆਂ ਕਾਪੀਆਂ ਪਹੁੰਚ ਰਹੀਆਂ ਨੇ ਵੀ ਤੁਸੀਂ ਤੁਹਾਡਾ ਜੀ ਲਾਓ ਚਲਾਣ ਹੋ ਗਿਆ 500 ਦਾ, ਤੁਸੀਂ ਬਾਹਰ ਨਿਕਲੇ ਤੁਹਾਡੇ ਨਾਲ ਕੁੱਟਮਾਰ ਹੋ ਗਈ। ਤਾਂ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਦਹਿਸ਼ਤ ਪੈਦਾ ਕਰਕੇ, ਡਰ ਪੈਦਾ ਕਰਕੇ ਸਰਕਾਰਾਂ ਲੋਕਾਂ ਨੂੰ ਘਰਾਂ 'ਚ ਵਾੜ ਰਹੀਆਂ ਨੇ। ਪਰ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਆਕਸੀਜਨ ਦੀ ਥੁੜ ਕਰਕੇ ਮੌਤਾਂ ਹੋ ਗਈਆਂ, ਉਹਦੇ 'ਚੋਂ ਲੋਕਾਂ ਦਾ ਗੁੱਸਾ ਵੀ ਬਣ ਪ ਰਿਹਾ ਹੈਗਾ। ਅੱਜ ਰਜਿੰਦਰਾ ਹੋਸਪਿਟਲ ਪਟਿਆਲਾ ਦੇ ਵਿੱਚ ਲੋਕ ਇਸ ਗੱਲੋਂ ਭੜਕ ਗਏ ਕਿ ਸਾਡੇ ਜਿਹੜੇ ਐਡਮਿਟ ਪੇਸ਼ੈਂਟ ਨੇ ਉਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ ਅੰਦਰ, ਔਰ ਇਸ ਕਰਕੇ ਉਹਨਾਂ ਨੇ ਮਤਲਬ ਉੱਥੇ ਕਾਫੀ ਜ਼ਿਆਦਾ ਜਿਹੜਾ ਰੌਲਾ ਗਾ ਉਹ ਪਾਇਆ ਗਾ। ਸੋ ਇਹ ਜੋ ਵੀ ਸਥਿਤੀ ਬਣੀ ਹੋਈ ਹੈ, ਸਥਿਤੀ ਦੇ ਵਿੱਚ ਸਰਕਾਰ ਜਿਹੜੀ ਉਹ ਨਾਕਾਮ ਨਜ਼ਰ ਆ ਰਹੀ ਆ। ਇਸੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਇੱਕ ਹੈਸ਼ਟੈਗ ਫੇਸਬੁੱਕ ਦੇ ਉੱਤੇ ਚੱਲਿਆ ਸੀ, ਰਿਜਾਈਨ ਮੋਦੀ, ਇਸੇ ਕਰਕੇ ਇੱਕ ਟਵਿੱਟਰ ਦੇ ਉੱਤੇ ਜਿਹੜਾ ਟ੍ਰੈਂਡਿੰਗ ਹੋਈ ਸੀ ਰਿਜਾਈਨ ਮੋਦੀ। ਤਾਂ ਚਾਹੇ ਉਹ ਸਰਕਾਰ ਭਾਜਪਾ ਦੀ ਕੇਂਦਰ ਦੇ ਵਿੱਚ ਹੈ, ਚਾਹੇ ਉਹ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ, ਈਵਨ ਕੇਜਰੀਵਾਲ ਜੀ ਵੀ ਲੋਕਾਂ ਨੂੰ ਪ੍ਰਬੰਧ ਨਹੀਂ ਦੇ ਸਕੇ। ਇੱਕੋ ਇੱਕ ਸੂਬਾ ਭਾਰਤ ਦਾ ਨਜ਼ਰ ਆ ਰਿਹਾ, ਕੇਰਲਾ, ਜਿੱਥੇ ਆਕਸੀਜਨ ਉਹਨਾਂ ਕੋਲ ਪੂਰੀ ਹੈ, ਬਾਕੀ ਕਿਤੇ ਪੂਰੀ ਨਹੀਂ ਹੈ। ਜੀ ਗੱਲ ਸਾਹਿਬ। ਅੱਛਾ ਜੀ, ਚੋਣਾਂ ਬਾਰੇ ਵੀ ਦੱਸੋ, ਕੋਈ ਮਮਤਾ ਬੈਨਰਜੀ ਦੀ ਜਿੱਤ ਦੱਸ ਰਿਹਾ, ਕੋਈ 2 ਸੀਟਾਂ ਤੋਂ 70 ਪਲੱਸ ਸੀਟਾਂ ਦੀ ਬੀਜੇਪੀ ਦੀ ਜਿੱਤ ਦੱਸ ਰਿਹਾ ਕਿ ਜੇ 24 ਵਾਲੀਆਂ ਇਲੈਕਸ਼ਨਾਂ ਉਹ ਜਿੱਤਦੇ ਨੇ ਅਤੇ ਉਸ ਤੋਂ ਬਾਅਦ 25 ਵਾਲੀਆਂ ਜਾਂ 26 ਵਾਲੀਆਂ ਜਿਹੜੀਆਂ ਦੁਬਾਰਾ ਇਲੈਕਸ਼ਨਾਂ ਜਦ ਬੰਗਾਲ 'ਚ ਹੋਣੀਆਂ ਨੇ ਤਾਂ ਉਹ ਕਿਹੋ ਜਿਹਾ ਹਾਲਾਤ ਹੋਣਗੇ। ਸੋ ਚੋਣਾਂ ਬਾਰੇ ਨਿਗਾ ਆਪਣੀ ਨਜ਼ਰ ਮਾਰਿਓ ਜੀ। ਜੀ ਜੀ ਗੱਲ ਸਾਹਿਬ, ਦੇਖੋ ਜਿਹੜੀਆਂ 5 ਰਾਜਾਂ ਦੇ ਵਿੱਚ ਚੋਣਾਂ ਹੋਈਆਂ, ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਭਖਿਆ ਰਿਹਾ। ਨਰਿੰਦਰ ਮੋਦੀ ਜੀ ਨੇ, ਸਥਿਤੀ ਇਹ ਬਣੀ ਹੋਈ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਗਲੀਆਂ ਗਲੀਆਂ ਜਾ ਕੇ ਰੈਲੀਆਂ ਕਰ ਰਿਹਾ ਸੀ। ਸਥਿਤੀ ਇਹ ਬਣੀ ਹੋਈ ਸੀ ਕਿ ਸਾਡੇ ਦੇਸ਼ ਦਾ ਗ੍ਰਹਿ ਮੰਤਰੀ, ਚੀਨ ਕਣੀ ਕੀ ਹੋਈ ਜਾਂਦਾ ਉਹਨੂੰ ਕੋਈ ਫਿਕਰ ਨਹੀਂ ਸੀ, ਪਾਕਿਸਤਾਨ ਕਣੀ ਕੀ ਹੋਈ ਜਾਂਦਾ ਕੋਈ ਫਿਕਰ ਨਹੀਂ ਸੀ, ਲੋਕ ਆਕਸੀਜਨ ਨਾਲ ਮਰ ਰਹੇ ਨੇ, ਗ੍ਰਹਿ ਮੰਤਰੀ ਨੂੰ ਕੋਈ ਫਿਕਰ ਨਹੀਂ ਸੀ, ਗ੍ਰਹਿ ਮੰਤਰੀ ਬੰਗਾਲ ਕਿਵੇਂ ਜਿੱਤਣਾ ਇਹ ਫਿਕਰ ਸੀਗਾ। ਇਹਨਾਂ ਚੋਣਾਂ ਦੇ ਵਿੱਚ ਭਾਜਪਾ ਨੇ ਆਪਣੀ ਹਰ ਤਾਕਤ ਝੋਕੀ, ਬੀਜੇਪੀ ਦੇ ਵੱਲੋਂ ਜਿਸ ਤਰੀਕੇ ਦਾ ਪ੍ਰਚਾਰ ਕੀਤਾ ਗਿਆ, ਔਰ ਨਰਿੰਦਰ ਮੋਦੀ ਜੀ ਨੇ ਸਟੇਜ ਤੋਂ ਖੜ ਕੇ ਜਿਸ ਤਰੀਕੇ ਦੇ ਸ਼ਬਦ ਵਰਤੇ, ਜਦੋਂ ਸਟੇਜ ਤੋਂ ਕਹਿੰਦੇ ਸੀ ਦੀਦੀ ਉਹ ਦੀਦੀ, ਇਹ ਸ਼ਬਦਾਂ ਨੇ ਭਾਰਤੀ ਜਨਤਾ ਪਾਰਟੀ ਦੀ ਹਾਰ ਦਾ ਮੁੱਢ ਬੰਨਿਆ, ਔਰ ਬੰਗਾਲ ਦੇ ਲੋਕ ਬਾਕੀ ਕਿਸਮ ਦੇ ਸੀ। ਬਾਕੀ ਇਹਦੇ 'ਚ ਕੁਛ ਚੀਜ਼ਾਂ ਨਜ਼ਰ ਆਈਆਂ, ਦੇਖੋ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਚੱਲ ਰਿਹਾ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਮਮਤਾ ਦੀ ਜਿੱਤ ਜਿਹੜੀ ਹੈ ਉਹ ਅਸਲ ਦੇ ਵਿੱਚ ਸ਼ੇਰਨੀ ਦੀ ਦਿਹਾੜ ਹੈ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹਦੇ ਪਿੱਛੇ ਕਿਸਾਨ ਆਗੂ ਜਿਹੜੇ ਉੱਥੇ ਪ੍ਰਚਾਰ ਕਰਨ ਗਏ ਸੀ ਉਹਨਾਂ ਦਾ ਰੋਲ ਹੈ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਭਾਜਪਾ ਦੀ ਬਹੁਤ ਵੱਡੀ ਹਾਰ ਹੈ। ਲੇਕਿਨ ਗਿੱਲ ਸਾਹਿਬ, ਇਹਦੇ ਪਿੱਛੇ ਇੱਕ ਤਾਂ ਦੇਖੋ ਇਹ ਪ੍ਰਸ਼ਾਂਤ ਕਿਸ਼ੋਰ ਦੀ ਸਟ੍ਰੈਟਜੀ ਆ, ਪ੍ਰਸ਼ਾਂਤ ਕਿਸ਼ੋਰ ਉੱਥੇ ਮਮਤਾ ਬੈਨਰਜੀ ਲਈ ਕੰਮ ਕਰਦਾ ਸੀ, ਔਰ ਉਹਨੇ ਪਹਿਲਾਂ ਕਹਿਤਾ ਸੀ ਕਿ ਬੀਜੇਪੀ ਜੇ 100 ਸੀਟਾਂ ਤੋਂ ਵਧੀ ਤਾਂ ਮੈਂ ਇਹ ਕੰਮ ਛੱਡ ਦੂੰਗਾ। ਇਹ ਪ੍ਰਸ਼ਾਂਤ ਕਿਸ਼ੋਰ ਉਹੀ ਵਿਅਕਤੀ ਆ ਜਿਹੜਾ ਕਿਤੇ ਮੋਦੀ ਨੂੰ ਜਿਤਾਉਂਦਾ, ਕਿਤੇ ਨਿਤਿਸ਼ ਕੁਮਾਰ ਨੂੰ ਜਿਤਾਉਂਦਾ, ਕਿਤੇ ਕੇਜਰੀਵਾਲ ਲਈ ਕੰਪੇਨ ਕਰਦਾ, ਕੈਪਟਨ ਅਮਰਿੰਦਰ ਤੋਂ ਸਾਈ ਫੜੀ ਬੈਠਾ। ਤਾਂ ਲੋਕਾਂ ਦੇ ਮੁੱਦੇ ਕੀ ਨੇ, ਲੋਕ ਕੀ ਚਾਹੁੰਦੇ ਨੇ, ਉਹ ਤੋਂ ਅੱਗੇ ਜਾ ਕੇ ਛਲਾਵੇ ਦੀ ਰਾਜਨੀਤੀ ਪ੍ਰਸ਼ਾਂਤ ਕਿਸ਼ੋਰ ਕਰਦਾ, ਔਰ ਮਮਤਾ ਬੈਨਰਜੀ ਦਾ ਉੱਥੇ ਨੀਤੀ ਘੜਾ ਸੀ ਇੱਕ ਕਾਰਨ ਇਹ। ਦੂਸਰਾ ਇਹ ਕਿ ਉੱਥੇ 30% ਮੁਸਲਿਮ ਵੋਟ ਹੈ ਪੱਛਮੀ ਬੰਗਾਲ ਦੇ ਵਿੱਚ, ਇੱਕ ਵਿਲੱਖਣ ਤਰ੍ਹਾਂ ਦਾ ਸੂਬਾ ਹੈ ਜਿੱਥੇ 30 ਹਿੱਸੇ ਦੇ ਲਗਭਗ ਜਿਹੜੇ ਵੋਟਰ ਨੇ ਉਹ ਮੁਸਲਿਮ ਨੇ, ਔਰ ਉਹ ਭਾਰਤੀ ਜਨਤਾ ਪਾਰਟੀ ਦਾ ਜਿਸ ਤਰੀਕੇ ਦਾ ਪਿਛਲੇ ਸਮੇਂ ਦਾ ਰਾਜ ਕਰਨ ਦਾ ਰਵੱਈਆ ਰਿਹਾ, ਉਹਦੇ 'ਚੋਂ ਮਾਈਨੋਰਟੀ ਨੇ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਜਿਹੜੀਆਂ ਉਹ ਬੀਜੇਪੀ ਨੂੰ ਵੋਟ ਪਾਉਣਗੀਆਂ, ਇਹ ਜੱਗੋਂ 13ਵੀਂ ਗੱਲ ਨਜ਼ਰ ਆ ਰਹੀ ਹੈ ਅੱਜ ਦੇ ਸਮੇਂ ਦੇ, ਅੱਜ ਦੇ ਹਾਲਾਤਾਂ ਦੇ ਅਨੁਸਾਰ ਇੱਕ ਇਹ ਕਾਰਨ ਰਿਹਾ। ਇਸ ਤੋਂ ਇਲਾਵਾ ਉੱਥੇ ਗਿੱਲ ਸਾਹਿਬ ਇਹ ਹੈ ਕਿ ਖੱਬੇ ਪੱਖੀਆਂ ਦਾ ਖਾਤਾ ਤੱਕ ਨਹੀਂ ਖੁੱਲਿਆ,
जिस हरकृष्ण सुरजीत नीति घाड़ा बनता हुंदा सी प्रशांत किशोर तो भी वड्डा कि केंद्र च प्रधानमंत्री की कुर्सी ते कौन बैठू हरकृष्ण सुरजीत तय करता हुंदा सी। हरकृष्ण सुरजीत पश्चिमी बंगाल के तर्ज ते तय करता हुंदा सी पर खब्बे पक्षियों दी नलायकियां करके इन्हां दी गलतियां करके अज हालात जिस तरीके ने कांग्रेस की गोदी बैठे रहे अज हालात यह बने कि उत्थों मनफी हो गए और उत्थे जिहड़ा मुख मुकाबला होया वो बीजेपी तृणमूल कांग्रेस के होया। बीजेपी ने ज्यादा तौर के उत्ते उत्थे गेन किया जे लास्ट इलैक्शन जी 2016 की हुई उहदे च 3 सीटां आईआं सी बीजेपी नूं लेकिन हुण बीजेपी नूं जिहड़ियां उह 70 प्लस सीटां 78 सीटां आईआं तां इह जिहड़े हालात बने इह हालातां दे विच बीजेपी ने उत्थे ज्यादा तौर के उत्ते गेन किया। दूसरा इह कि उह जिहड़ी इलैक्शन हुई ममता वर्सिस नरेंद्र मोदी उस इलैक्शन दे विच पश्चिमी बंगाल के लोगों ने नरेंद्र मोदी का जिहड़ा गरूर जिहड़ा फतूर जिहड़ा उह एक जिवें पूरी दुनिया जितन तो रहा उन्होंने लगता है कि पूरे सारे देश के सूबे से असं राज करांगे। एक गल ये कि RSS ने उत्थे बहुत लंबे समय तो जिहड़ा जड़ां लाईआं होईआं सीगीआं RSS उत्थे ग्राउंड लैवल दे उत्ते जाके वर्क कर रही थी लेकिन फिर भी ममता बैनर्जी ने जिस तरीके का धोबी फटका दिता वो अपने आप च एक मिसाल है और जिस तरीके दे नाल ममता बैनर्जी चोण जीती आ भावें नंदीग्राम की जिहड़ी उहदी आपदी सीट सी ममता बैनर्जी की उत्थे उहदी स्थिति की बनी कि पहला उन्हें 1200 वोट से जीती दस्या गया उस तो बाद पता लग्या कि 1700 प्लस वोट के उत्ते वो हार गई तो उहदी जित हार का मसला वह अदालत जाऊगा। हुण तां हुण 5 मई नूं ममता बैनर्जी उत्थे सहुं चुक रही है दुबारे मुख्यमंत्री बन रही है उत्थों की अज अस्तीफा देन राजपाल साहब कोले पहुंची सी लेकिन एक खबर यह भी आ रही है उत्थों पश्चिमी बंगाल तो कि उत्थे हालात खराब हो चुके ने उत्थे काफ़ी ज्यादा लड़ाई झगड़े खबरां ने जिहड़ियां वह भी सामने आ रही हैं कि पश्चिमी बंगाल का एक कल्चर भी रहा CPM ते तृणमूल कांग्रेस के विचाले भी पहला टकराव हुंदा रहा हथियारबंद और हुण तृणमूल कांग्रेस से भाजपा के वर्करां दे विच भी जिहड़ा टकराव गा हथियारबंद हो रहा है। तो बंगाल दे विच ये हालत बनी उधरों केरला दे विच खब्बे पक्षियों ने जीते और खब्बे पक्षियों ने उत्थे अपनी सरकार आ जिहड़ी वह बचाई। इस तों इलावा तमिलनाडु दे विच DMK जीती असाम ते पांडुचेरी दे विच जिहड़ा वह भारतीय जनता पार्टी जीती। असाम दे विच तां पहलां भी BJP की सरकार सीगी लेकिन पांडुचेरी दे विच इन्होंने कांग्रेस की सरकार वोटों तो पहले ही सिटती सी जदों जिहड़े दोष ने किरण बेदी के उत्ते लगे सीगे किरण बेदी ने उत्थों की जिहड़ी चल रही सरकार उपराजपाल सी उत्थों की UT आ उह तां इक उह जिती आ। मैं तां मैनूं इह लगदा कि 1.5 सूबा इन्होंने जितया 5 दे विचों BJP ने और यह जिहड़ी हालत बनी है 5 चों 1.5 सूबा जितण वाली उहदी स्थिति चों गल साहब इह लगदा गा कि आउण वाले समय दे विच इन्हां लई हालात कोई बहुते वधिया नहीं। उत्तरी भारत के कुछ राज्यां च इलैक्शन का विगल बजना अगले वरे जिहदे च उत्तर प्रदेश ते पंजाब मेन होणगे और इत्थे भारतीय जनता पार्टी की हालत वो होगी क्योंकि यह जिहड़ा किसान अंदोलन भी एक हौमे का हौआ एक जिहड़ा बनाया होया इन्हां ने यही बनाया होया भी नरेंद्र मोदी नहीं हारता जिहड़ा हुण तक का जिहड़ा यह कंसैप्ट लैके आए सी ना नरेंद्र मोदी नहीं हारता ते जे हार जे फिर वह जिस तरह की कश्मीर की उन्होंने मतलब UT बना के जिस तरह के उहदे एक तरीके दे नाल कह सकते हैं कि कश्मीर नूं दो भागां दे विच जिस तरीके नाल वंडिया वह हालत कर देंगे। तो हुण पश्चिम बंगाल दे विच जिस तरीके नाल लोकां ने मूंह तोड़वां जवाब दिता BJP दीआं नीतियां दा वह अपने आप च एक मिसाल है जी। गल साहब लंघा उहनां दीआं मुश्किलां एक बन्नेओ पंथ दे विच वापस आउण दी उह गल कर रहे ने ते उधरों मुंडा जिहड़ा ड्रग नाल फड़िया गया की केस है जी। जी जी गल साहब देखो लंघा होरां दीआं समस्यावां ने जिहड़ियां उह लगदा गा कि आउण वाले दिनां दे विच होर वधणगीआं। एक बन्ने पिछले दिनां दे विच एक बड़ी भावुक तकरीर जिहड़ी उह होई कि लंघा दे माता ते पिता बजुर्ग अवस्था दे विच ने दोने उह दोनां ने एक चिट्ठी लिखी बड़ी भावुक और उन्हां दोनां ने कहा कि असीं मौत दे नेड़े आं असीं चाहुंदे आं साडा पुत जिहड़ा गा उह पंथ च वापसी करे इस करके साडी अपील आ जिहड़ी उह सिख हलकियां नूं सिख संगत नूं और अकाल तख्त साहिब नूं सुननी चाहीदी आ। मां बाप तां हरेक दी गल साहिब इह सोचदा हुंदा लेकिन लंघा ने जिस तरीके दियां उहदियां वीडियो आई सामने जो हालात बने ਉਹ ਆਪਣੇ ਆਪ ਦੇ ਵਿੱਚ ਇਹ ਸਾਰੇ ਕਾਸੇ ਨੂੰ ਜਿਹੜਾ ਬਰਦਾਸ਼ਤ ਕਰਨ ਯੋਗ ਨਹੀਂ ਹੈਗੇ ਤਾਂ ਹੁਣ ਇਹਦੀਆਂ ਸਮੱਸਿਆਵਾਂ ਹੋਰ ਵੱਧ ਗਈਆਂ। ਹੁਣ ਦਰਅਸਲ ਗੁਰਦਾਸਪੁਰ ਦੇ SSP ਦੀ ਅਗਵਾਈ ਦੇ ਵਿੱਚ ਸਪੈਸ਼ਲ ਬ੍ਰਾਂਚ ਦੇ ਵੱਲੋਂ ਇੱਕ ਛਾਪਾ ਮਾਰਿਆ ਗਿਆ ਜਿਹਦੇ 'ਚ ਸੁੱਚਾ ਸਿੰਘ ਲੰਘਾ ਦਾ ਮੁੰਡਾ ਆਪਦੇ 4 ਹੋਰ ਮਿੱਤਰਾਂ ਦੇ ਨਾਲ ਜਿਹੜਾ ਉਹ ਹੈਰੋਇਨ
ਉਹ ਨਸ਼ਾ ਕਰ ਰਿਹਾ ਸੀ ਔਰ ਪੁਲਿਸ ਨੇ ਛਾਪੇਮਾਰੀ ਕਰਕੇ ਹੈਰੋਇਨ ਦੇ ਸਮੇਤ ਜਿਹੜਾ ਹੈਰੋਇਨ ਪੀਂਦਾ ਇਹਦਾ ਮੁੰਡਾ ਫੜ ਲਿਆ। ਹੁਣ ਇੱਕ ਬੰਨੇ ਹੋ ਸਕਦਾ ਗਾ ਕਿ ਨਸ਼ਿਆਂ ਦਾ ਜਿਹੜਾ ਮਸਲਾ ਗਾ ਪੰਜਾਬ ਦੇ ਵਿੱਚ ਬਹੁਤ ਭਖਿਆ ਹੋਇਆ। ਕੈਪਟਨ ਅਮਰਿੰਦਰ ਸਿੰਘ ਜਿਹੜੇ ਕਹਿੰਦੇ ਸੀ ਕਿ ਨਸ਼ੇ ਤਾਂ ਪੰਜਾਬ 'ਚ ਹੈ ਹੀ ਨਹੀਂ, ਕਿਉਂਕਿ 4 ਸਾਲ ਪਹਿਲਾਂ ਇਹਨਾਂ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਨਸ਼ਿਆਂ ਦਾ ਲੱਕ ਤੋੜਨ ਦੀ ਸਹੁੰ ਖਾਧੀ ਸੀ। ਤਾਂ ਹੁਣ ਲੰਗਾਰ ਦਾ ਮੁੰਡਾ ਜਿਸ ਤਰੀਕੇ ਨਾਲ ਹੈਰੋਇਨ ਪੀਂਦਾ ਫੜਿਆ ਗਿਆ, ਕੋਲੋਂ ਹੈਰੋਇਨ ਫੜੀ ਵੀ ਗਈ, NDPS ਦਾ ਕੇਸ ਵੀ ਦਰਜ ਹੋ ਗਿਆ, ਜੇਲ੍ਹ ਵੀ ਅੱਜ ਭੇਜ ਦਿੱਤਾ ਗਾ, 8 ਗ੍ਰਾਮ ਹੈਰੋਇਨ ਉਹਤੋਂ ਫੜੀ ਗਈ, ਉਹਦੇ ਮਿੱਤਰ ਸੀਗੇ ਨਾਲ। ਤਾਂ ਇਹ ਇਸ ਤਰ੍ਹਾਂ ਦੇ ਵਿੱਚੋਂ ਗਿੱਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਲੰਗਾਹ ਦੀਆਂ ਸਮੱਸਿਆਵਾਂ ਵੀ ਵਧਣਗੀਆਂ ਔਰ ਜਿਸ ਤਰੀਕੇ ਦੀਆਂ ਮੌਤਾਂ ਹੋ ਰਹੀਆਂ ਨੇ ਇਹ ਵੀ ਆਪਣੇ ਆਪ ਦੇ ਵਿੱਚ ਇਹ ਘਟਨਾਕ੍ਰਮ ਜ਼ਾਹਰ ਕਰਦਾ ਕਿ ਸਰਕਾਰ ਬਿਲਕੁਲ ਫੇਲ ਨਜ਼ਰ ਆਈ ਹੈ। ਕੋਟਕਪੁਰਾ ਦੇ ਵਿੱਚ ਵੀ, ਕੋਟਕਪੁਰਾ ਨੇੜੇ ਪਿੰਡ ਪੈਂਦਾ ਜਲਾਲੇ ਵਾਲਾ, ਉੱਥੇ ਨਸ਼ੇ ਦੀ ਓਵਰਡੋਜ ਕਰਕੇ 25 ਸਾਲਾਂ ਦੇ ਮੁੰਡੇ ਦੀ ਮੌਤ ਹੋਈ ਹੈ। ਰਾਤ ਬਰਨਾਲਾ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਪੜ੍ਹਿਆ ਲਿਖਿਆ ਮੁੰਡਾ B.Ed ਕੀਤੀ ਹੋਈ ਨਸ਼ੇ ਦੀ ਓਵਰਡੋਜ ਦੇ ਨਾਲ ਹੌਸਪੀਟਲ ਦੇ ਵਿੱਚ, ਹੌਸਪੀਟਲ ਦੇ ਬਾਥਰੂਮ ਦੇ ਵਿੱਚ ਉਹਦੀ ਮੌਤ ਹੋਈ ਹੈ। ਸੋ ਇਹ ਜਿਹੜੀਆਂ ਲਗਾਤਾਰ ਖਬਰਾਂ ਆ ਰਹੀਆਂ ਨੇ ਨਸ਼ੇ ਦੀ ਓਵਰਡੋਜ ਨਾਲ ਮੌਤਾਂ ਦੀਆਂ, ਇਹ ਸਰਕਾਰ ਦੇ ਲਈ ਜਾਗਣ ਦਾ ਵੇਲਾ ਗਾ। ਨਸ਼ਿਆਂ ਦਾ ਅਸਲ ਕਾਰਨ ਆ ਜਿਹੜਾ ਉਹ ਭਾਲਣ ਦੀ ਲੋੜ ਆ, ਅਸਲ ਕਾਰਨ ਇਹਦਾ ਬੇਰੁਜ਼ਗਾਰੀ ਆ, ਅਸਲ ਕਾਰਨ ਨਸ਼ਿਆਂ ਦੇ ਵਾਲੇ ਪਾਸੇ ਨੂੰ ਨੌਜਵਾਨਾਂ ਦੇ ਜਾਣ ਦਾ, ਜਿਹੜਾ ਉਹਨਾਂ ਨੂੰ ਰੁਜ਼ਗਾਰ ਨਾ ਮਿਲਣਾ, ਉਹਨਾਂ ਦਾ ਇੱਥੇ ਭਵਿੱਖ ਅਸੁਰੱਖਿਅਤ ਹੋਣਾ, ਅਸੁਰੱਖਿਆ ਦੀ ਭਾਵਨਾ ਪੈਦਾ ਹੋਣੀ, ਇਹ ਹੈ ਕਾਰਨ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਨਸ਼ਿਆਂ ਦੀ ਜਿਹੜੀ ਦਲਦਲ ਆ ਉਹ ਵਧੂਗੀ ਜੇ ਸਰਕਾਰ ਨੇ ਸਮਾਂ ਰਹਿੰਦਾ ਇਸ ਵਿਸ਼ੇ ਦੇ ਉੱਤੇ ਜਿਹੜਾ ਉਹ ਨਾ ਸੋਚਿਆ। ਸਰਕਾਰ ਤਾਂ ਛੋਟੇ ਮੋਟੇ ਨਸ਼ਾ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ ਕਹਿ ਰਹੀ ਹੈ ਵੀ ਅਸੀਂ ਨਸ਼ੇ ਖਤਮ ਕਰ ਰਹੇ ਹਾਂ, ਪਰ ਨਸ਼ੇ ਦੀ ਜਿਹੜੀ ਅਸਲੀ ਜੜ ਆ ਉਹਨੂੰ ਫੜ ਨਹੀਂ ਰਹੀ। ਜੀ ਗੱਲ ਸਾਹਿਬ, ਮੈਨੂੰ ਖਬਰਾਂ ਸੁਣਾਉਣੀਆਂ ਪੈਣੀਆਂ ਨੇ ਜੀ, ਦੁਬਾਰਾ ਤੁਹਾਨੂੰ ਫਿਰ ਫੋਨ ਕਰਦੇ ਹਾਂ। ਮੈਂ ਮੋਰਚੇ ਬਾਰੇ, ਦੀਪ ਸਿੱਧੂ ਦੇ ਬਾਰੇ ਅਤੇ ਕੁਛ ਡੀਟੇਲ 'ਚ 5-7 ਮਿੰਟ ਆਪਾਂ ਗੱਲਬਾਤ ਕਰਨੀ ਹੈ, ਵਾਪਸ ਕਰਦੇ ਹਾਂ ਤੁਹਾਨੂੰ ਫੋਨ। ਤੁਸੀਂ ਹੁਣੇ ਖਬਰਾਂ ਸੁਣ ਕੇ ਹਟੇ ਹੋ ਸਰਾਜ ਨਵਕਿੰਨ ਸਿੰਘ ਪੱਤੀ ਨਾਲ, ਕੁਝ ਹੋਰ ਖਬਰਾਂ ਖਾਸ ਮੈਂ ਗੱਲਬਾਤ ਉਹਨਾਂ ਨਾਲ ਕਰਨੀ ਚਾਹੁੰਦਾ। ਹੁਣ ਫਿਰ ਮੇਰੇ ਨਾਲ ਨੇ ਨਵਕਿਰਨ। ਮੈਂ ਨਵਕਿਰਨ, ਫਿਰ ਸਵਾਗਤ ਹੈ ਇੱਕ ਵਾਰ। ਅੱਛਾ, ਹੁਣ ਜਿਹੜੀ ਇੱਕ ਮੈਂ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਆਮ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਆਪਣੇ ਕੋਲ ਸਮਾਂ ਘੱਟ ਹੁੰਦਾ। ਅੱਜ ਮੈਂ ਪੰਜਾਬ ਦੀ, ਬੰਗਾਲ ਤੋਂ ਬਾਅਦ ਪੰਜਾਬ ਦੀ ਰਾਜਸੀ ਜਿਹੜੀ ਹੁਣ ਭੂਮੀ ਆ ਉਹ ਕੀ ਆ, ਇਸ 'ਤੇ ਗੱਲ ਕਰਨੀ ਚਾਹੁੰਦਾ। ਨਵਜੋਤ ਸਿੱਧੂ ਦਾ ਇੱਕ ਸਟਾਈਲ ਹੈ, ਬੋਲਣਾ, ਬੋਲ ਕੇ ਚੁੱਪ ਕਰ ਜਾਣਾ। ਕੈਪਟਨ ਅਮਰਿੰਦਰ ਨੇ ਜਦ ਹੁਣ ਚੈਲੰਜ ਕੀਤਾ ਸੀ, ਸਵਾਦ ਦੀ ਗੱਲ ਸੀ, ਜਦੇ ਕਹਿੰਦਾ ਵੀ ਚੰਗਾ ਆ ਜਾ ਫਿਰ ਪਟਿਆਲੇ ਵੇਖਾਂਗੇ, ਕੈਪਟਨ ਉਸ ਦੇ ਖਿਲਾਫ਼ ਕਾਰਵਾਈ ਨੂੰ ਕਰਨੀ ਬੈਠਾ। ਆਪਾਂ ਨੂੰ ਬਾਦਲ ਉਹਨਾਂ ਦੀ ਰਾਜਸੀ ਸਫ਼ਰ ਦੇ ਵਿੱਚ ਬਹੁਤ ਗੱਲ ਆਪਾਂ ਕਹਿੰਦੇ ਵੀ ਬਾਦਲ ਉਹਨਾਂ ਨੇ ਕੋਈ ਵੀ ਬੰਦਾ ਆਪਣੇ ਬਰਾਬਰ ਨਹੀਂ ਹੋਣ ਦਿੱਤਾ। ਜੇ ਕੈਪਟਨ ਅਮਰਿੰਦਰ ਨੂੰ ਵੇਖੀਏ, ਕੈਪਟਨ ਨੇ ਵੀ ਸਾਰੇ ਹੀ ਇੱਕੋ ਇੱਕ ਕਰਕੇ ਸਾਰੇ ਹੀ ਜਿਹੜੇ ਬੰਦੇ ਸੀ, ਚਾਹੇ ਦੂਲੋਂ ਆ, ਚਾਹੇ ਬਾਜਵਾ ਹੈ, ਚਾਹੇ ਨਵਜੋਤ ਹੈ, ਚਾਹੇ ਖਹਿਰਾ ਹੈ, ਉਹਨੇ ਵੀ ਬਾਰੋ ਬਾਰੀ ਆਪਣੇ ਸਾਫ਼ ਕੀਤੇ। ਅਤੇ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਕਰਦੇ ਨੇ। ਹੁਣ ਜਿਹੜਾ ਕੋਟਕਪੂਰੇ ਕਾਪੀਆਂ ਦਾ ਸਾੜਨਾ ਅਤੇ ਬਹੁਤ ਅਗਰੈਸਿਵ ਬੋਲਣਾ ਜਿਹੜਾ ਖਹਿਰੇ ਦਾ, ਉਸ ਤੋਂ ਬਾਅਦ ਵੀਰ ਦਵਿੰਦਰ ਉਹਨਾਂ ਦੀ ਇੱਕ ਇੰਟਰਵਿਊ, ਤਿੰਨ ਅੱਜ ਦਾ ਹੀ ਦਿਨ ਹੈ ਮੇਰਾ ਖਿਆਲ, ਤੁਹਾਡੇ ਦਲ ਜੇ ਇਕੱਠੇ ਹੋਏ ਹੋਣ ਦੋਨੇ ਆਪਣੇ ਜਿਹੜਾ ਢੀਂਡਸਾ ਅਤੇ ਬ੍ਰਹਮਪੁਰਾ ਤੁਰੇ ਫਿਰਦੇ ਨੇ। ਆਮ ਆਦਮੀ ਪਾਰਟੀ ਦੀਆਂ ਗੱਲਾਂ ਚੱਲਦੀਆਂ ਨੇ, ਕੋਈ ਸਿੱਖ ਚਿਹਰਾ ਲੈ ਕੇ ਆ ਸਕਦੇ ਨੇ, ਨਵਜੋਤ ਸਿੱਧੂ ਆ ਸਕਦਾ ਹੈ, ਪਰ ਸਾਰੇ ਰਾਜਨੀਤਾ 'ਚੋਂ ਇੱਕ ਬੰਦੇ ਦੀ ਕਲੀਅਰਿਟੀ ਹੈ ਟੋਟਲੀ, ਜਿਹੜਾ ਵਿਸ਼ੇ ਦੇ ਹਿਸਾਬ ਨਾਲ ਰਾਜਨੀਤੀ ਕਰਦਾ, ਉਹ ਸਰਦਾਰ ਪ੍ਰਗਟ ਸਿੰਘ, ਚਾਹੇ ਉਹ ਬਾਦਲਾਂ ਦੇ ਖਿਲਾਫ਼, ਚਾਹੇ ਕੈਪਟਨ ਅਮਰਿੰਦਰ ਦੇ, ਇਹਨੂੰ ਕਹਿੰਦੇ ਨੇ ਹੱਕ, ਸੱਚ ਦੀ ਗੱਲ, ਧਰਮ ਦੀ ਗੱਲ, ਸਪੋਰਟਸਮੈਨ ਅਸਲ ਉਹਨਾਂ ਨੇ ਰੁਤਬਾ ਦਿਖਾਇਆ, ਜਿਹੜੀ ਠੀਕ ਨਹੀਂ, ਜਿਹੜੀ ਗਲਤ ਹੈ ਗਲਤ ਹੈ। ਅਤੇ ਕਾਂਗਰਸ ਦੇ ਬੰਦੇ ਕਹਿ ਰਹੇ ਨੇ MLA ਵੀ ਅਸੀਂ ਲੋਕਾਂ 'ਚ ਜਾਵਾਂਗੇ ਕਿਵੇਂ, ਤੁਸੀਂ ਇਕੱਠੇ ਕਹਿ ਰਹੇ ਨੇ, ਤੁਹਾਨੂੰ ਬਾਦਲ ਅਤੇ ਤੁਹਾਡਾ ਪਰਿਵਾਰ ਇਕੱਠਾ ਹੈ। ਬਾਦਲ ਹੋਣੀ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤੇ ਦੀਆਂ ਗੱਲਾਂ ਕਨਸੋਆਂ ਮਿਲ ਰਹੀਆਂ ਨੇ। ਸੋ ਇਹ ਸਾਰੇ ਰਾਜ, ਅੱਛਾ ਇਹਦੇ ਵਿੱਚ ਹੀ ਦੀਪ ਸਿੱਧੂ ਨੇ ਆ ਕੇ ਜਿਹੜੀ ਇੰਟਰਵਿਊ ਦਿੱਤੀ, ਉਹ ਕਹਿ ਰਿਹਾ ਕਿ ਮੈਂ ਕੋਈ ਰਾਜਨੀਤਿਕ ਪਾਰਟੀ ਵੀ ਬਣਾ ਸਕਦਾ। ਲੱਖਿਆ ਫੂਲ ਉਹਨਾਂ ਨੇ ਹਾਲੇ ਤੱਕ ਕਲੀਅਰ ਨਹੀਂ ਕੀਤਾ। ਉੱਧਰੋਂ ਅਮਤੋਜ ਮਾਨ ਆ ਕੇ ਬੰਬਿਓਂ, ਉਹਨੇ ਦਾੜੀ ਵਧਾ ਲਈ, ਉਹ ਜਿਹੜਾ ਚਿਹਰਾ ਮੋਹਰਾ ਅਤੇ ਗੱਲਾਂ ਕਰਨ ਦਾ ਢੰਗ
ਜਿਵੇਂ ਉਹ ਨਵਜੋਤ ਸਿੱਧੂ ਨੂੰ ਕਹਿੰਦਾ ਵੀ ਉਹਨੂੰ ਪਿਆਰ ਹੁਣ ਜਾਗ ਗਿਆ ਅਤੇ ਅਮਤੋਜ ਮਾਨ ਉਹਨਾਂ ਨੂੰ ਵੀ ਹੁਣੇ ਪਿਆਰ ਜਾਗ ਗਿਆ ਹੁਣ ਉਹਨਾਂ ਨੂੰ ਸਾਰਿਆਂ ਨੂੰ ਇਹ ਆ ਵੀ ਇਸ ਵਾਰ ਖੁੱਲ੍ਹਾ ਲੱਗਣਾ ਦਾ ਅਤੇ ਕੋਈ ਵਧੀਆ ਪਾਰਟੀ ਦੇ ਵਿੱਚ ਐੱਮ ਐੱਲ ਏ ਬਣ ਜਾਓ ਹੁਣ ਫਿਲਮਾਂ ਫੁਲਮਾਂ ਤਾਂ ਗਾਹਾਂ ਇਹੋ ਜਿਹੀਆਂ ਬਣਨੀਆਂ ਕਰਨੀਆਂ ਨੇ ਸਾਰੇ ਹੀ ਗਾਇਕ ਵੀ ਕਈ ਆਉਣਗੇ ਕਈ ਗਾਇਕ ਜਿਹੜੇ ਬਦਨਾਮ ਨੇ ਉਹਨਾਂ ਦੀ ਜਗ੍ਹਾ ਕੋਈ ਬੰਦਾ ਆਪਣਾ ਹੋਰ ਖੜਾ ਲੈਣਾ ਸੋ ਇਹ ਸਾਰੇ ਕੁਛ ਨੂੰ ਜੇ ਅੱਜ ਮੁਲਾਂਕਣ ਕਰਨਾ ਹੋਵੇ ਪੰਜਾਬ ਦਾ ਹੁਣ ਤੋਂ 8 ਮਹੀਨਿਆਂ ਨੂੰ ਵੋਟਾਂ ਪੈ ਜਾਣੀਆਂ ਨੇ ਕਿੱਧਰ ਨੂੰ ਜਾਏਗਾ ਪੰਜਾਬ ਜੇ ਅੱਜ ਦੀ ਗੱਲ ਕਰਨੀ ਹੋਵੇ ਦੇਖੋ ਵਾਕਈ ਪੰਜਾਬ ਵੋਟਾਂ ਦੇ ਬੂਹੇ ਤੇ ਖੜਾ ਗਾ ਵੋਟਾਂ ਦਾ ਬਿਲਕੁਲ ਰੱਖਣ ਵਾਲਾ ਉਦੋਂ ਪਹਿਲਾਂ ਚੋਣ ਜਾਬਤਾ ਲੱਗ ਜਾਣਾ ਗਾ ਤਾਂ ਇਹ ਅੱਜ ਪੰਜਾਬ ਅਜਿਹੀ ਸਥਿਤੀ ਦੇ ਵਿੱਚ ਖੜਾ ਗਾ ਕਿ ਜਿਸ ਸਥਿਤੀ ਦੇ ਵਿੱਚ ਪੰਜਾਬ 2017 ਦੇ ਵਿੱਚ ਖੜਾ ਸੀ ਪੰਜਾਬ ਦੇ ਵਿੱਚ ਕੋਈ ਵੀ ਰਾਜਸੀ ਪਾਰਟੀ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਨੂੰ ਟੱਕਦਾ ਨੀ ਕਿ ਸਾਡੀ ਪਾਰਟੀ ਆ ਘੱਟ ਗਿੱਲ ਸਾਹਿਬ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਉਹ ਗੁਣ ਹੋਣੀ ਚਾਹੀਦੀਆਂ ਇੱਕ ਤਾਂ ਇਹ ਰਿਹਾ ਕਰਨਾ ਕਰਾਉਣ ਤੋਂ ਬਿਨਾਂ ਫੜਕ ਵੀ ਮਾਰਨੀ ਚਾਹੀਦੀ ਮਮਤਾ ਬੈਨਰਜੀ ਨੇ ਮਾਰੀ ਫੜਕ ਸੀਪੀਆਈ ਪਾਰਟੀ ਪੱਛਮੀ ਬੰਗਾਲ ਦੇ ਵਿੱਚ ਔਰ ਮਮਤਾ ਬੈਨਰਜੀ ਨੇ ਫੜਕੇ ਉੱਤੇ ਕਹਿੰਦੇ ਉਹਦੀ ਹਿੰਮਤ ਕਿਵੇਂ ਹੋਈ ਪੱਛਮੀ ਬੰਗਾਲ ਆਉਣ ਦੀ ਔਰ ਇੱਧਰ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਖਹਿਰੇ ਦੇ ਘਰੇ ਛਾਪਾ ਪੈ ਰਿਹਾ ਗਾ ਕੇਂਦਰੀ ਏਜੰਸੀ ਦਾ ਕੈਪਟਨ ਅਮਰਿੰਦਰ ਚੁੱਪ ਪੰਜਾਬ ਦਾ ਸਪੀਕਰ ਚੁੱਪ ਹੈ ਸਪੀਕਰ ਕਹਿ ਸਕਦਾ ਮੇਰੀ ਇਜਾਜ਼ਤ ਤੋਂ ਬਿਨਾਂ ਤੁਸੀਂ ਕਿਵੇਂ ਆਏ ਮੁੱਖ ਮੰਤਰੀ ਕਹਿ ਸਕਦਾ ਲੇਕਿਨ ਇਹ ਚੁੱਪ ਨੇ ਪੰਜਾਬ ਇੱਕ ਅਜਿਹਾ ਸੂਬਾ ਗਾ ਜਿਹੜਾ ਪੱਛਮੀ ਬੰਗਾਲ ਦੀ ਤਰ੍ਹਾਂ ਵਾਗੀ ਗਿਆ ਸ਼ੁਰੂ ਹੋਏ ਇਸੇ ਕਰਕੇ ਜਦੋਂ 1947 ਦੀ ਵੰਡ ਹੋਈ ਪੰਜਾਬ ਤੇ ਬੰਗਾਲ ਵੰਡੇ ਗਏ ਪੰਜਾਬ ਦੇ ਵਿੱਚ ਵੱਧ ਅਧਿਕਾਰਾਂ ਦਾ ਮਸਲਾ ਜਿਹੜਾ 1947 ਤੋਂ ਪਹਿਲਾਂ ਦਾ ਤੁਰਿਆ ਆਉਂਦਾ ਹੈ ਦੋਨੇ ਧਿਰਾਂ ਵੱਧ ਅਧਿਕਾਰ ਮੰਗ ਗਿਆ ਸੀ ਮੁਸਲਮਾਨ ਭਾਈਚਾਰਾ ਵੀ ਮੰਗਦਾ ਸੀ ਸਿੱਖ ਵੀ ਮੰਗਦੇ ਸੀ ਔਰ ਪੰਜਾਬ ਕਰ ਦਿੱਤੇ ਗਏ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਮੰਗ 1947 ਤੋਂ ਚੱਲੀ ਆ ਰਹੀ ਹੈ ਉਸ ਤੋਂ ਬਾਅਦ ਰਾਜੀਵ ਲੰਗੋਵਾਲ ਸਮਝੌਤਾ ਉਸ ਤੋਂ ਬਾਅਦ ਪੰਜਾਬ ਪਾਣੀਆਂ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਪੰਜਾਬ ਨੂੰ ਵੱਧ ਅਧਿਕਾਰਾਂ ਦਾ ਮਸਲਾ ਉਹਦੇ ਚੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਖੇਤਰੀ ਪਾਰਟੀ ਦਾ ਜਨਮ ਹੋਣਾ ਲੇਕਿਨ ਉਸ ਤੋਂ ਬਾਅਦ ਜਦੋਂ ਜੰਮੂ ਕਸ਼ਮੀਰ ਦੇ ਵੱਧ ਅਧਿਕਾਰ ਕੋਹੇ ਜਾ ਰਹੇ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਪੱਖ ਚ ਖੜਨਾ ਉਸ ਦਿਨ ਉਹਨਾਂ ਨੇ ਕਤਲ ਕਰਤਾ ਸੀ ਪੰਜਾਬ ਦੇ ਹਿੱਤਾਂ ਦਾ ਪੰਜਾਬ ਦੇ ਅਰਮਾਨਾਂ ਦਾ ਔਰ ਉਹ ਲੈ ਕੇ ਉੱਠੇ ਸੀ ਆਮ ਆਦਮੀ ਪਾਰਟੀ ਉੱਠੀ ਆਮ ਆਦਮੀ ਪਾਰਟੀ ਵੀ ਉਸ ਦਿਨ ਜਦੋਂ ਦਿੱਲੀ ਦੇ ਲਈ ਵੱਧ ਅਧਿਕਾਰ ਮੰਗ ਰਹੀ ਸੀ ਪੰਜਾਬ ਆਲਰੇਡੀ ਵੱਧ ਅਧਿਕਾਰ ਮੰਗ ਰਿਹਾ ਉਹ ਭਾਰਤੀ ਜਨਤਾ ਪਾਰਟੀ ਦੇ ਪੱਖ ਤੇ ਜਾ ਕੇ ਕਸ਼ਮੀਰ ਵਾਲੇ ਮਸਲੇ ਤੇ ਅਜਿਹੀ ਸਥਿਤੀ ਦੇ ਵਿੱਚ ਰਹੀ ਕਾਂਗਰਸ ਕਾਂਗਰਸ ਦੀ ਹਾਲਤ ਇਹ ਹੈ ਗਿੱਲ ਸਾਹਿਬ ਕਿ ਉਹ ਕਹਿਣ ਨੂੰ ਕੌਮੀ ਪਾਰਟੀ ਹੈ ਪੱਛਮੀ ਬੰਗਾਲ ਚ ਉਹਦਾ ਖਾਤਾ ਨੀ ਖੁੱਲਿਆ ਆਸਾਮ ਚ ਉਹਨਾਂ ਦੇ ਪੇਸ਼ ਡਾਊਨ ਹੈ ਕੇਰਲਾ ਚ ਉਹਨਾਂ ਤੋਂ ਨੀ ਗੱਲ ਬਣੀ ਪਾਂਡੂਚੇਰੀ ਚ ਉਹਨਾਂ ਤੋਂ ਨੀ ਗੱਲ ਬਣੀ ਅਜਿਹੀ ਸਥਿਤੀ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਕੇਂਦਰੀ ਲੀਡਰਸ਼ਿਪ ਬਦਲਣ ਦੀ ਗੱਲ ਉੱਠ ਰਹੀ ਹੈ ਰਾਹੁਲ ਗਾਂਧੀ ਦੀ ਯੋਗਤਾ ਸਮਰੱਥਾ ਨਹੀਂ ਹੈ ਪੰਜਾਬ ਚ ਜੋ ਹੋ ਰਿਹਾ ਕੋਈ ਕੇਂਦਰ ਉਹਨਾਂ ਦੀ ਲੀਡਰਸ਼ਿਪ ਹੈ ਕਾਂਗਰਸ ਦੀ ਉਹ ਕੋਈ ਮਸਲਾ ਹੱਲ ਨਹੀਂ ਕਰ ਪਾ ਰਹੀ ਕੈਪਟਨ ਅਮਰਿੰਦਰ ਸਿੰਘ ਨੂੰ ਅੱਜ ਤੋਂ 2 ਮਹੀਨੇ ਪਹਿਲਾਂ ਲੱਗਦਾ ਸੀ ਕਿ ਅਗਲੀ ਵਾਰ ਦੁਬਾਰੇ ਜਿੱਤੇ ਲੈ ਕੋਈ ਪੂਰਾ ਨਹੀਂ ਕੀਤਾ ਪੰਜਾਬ ਦਾ ਨਾ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਨਾ ਕਰਕਟ ਨੌਕਰੀ ਦਿੱਤੀ ਨਾ ਪੰਜਾਬ ਚੋਂ ਨਸ਼ੇ ਖਤਮ ਹੋਏ ਨਾ ਨੌਜਵਾਨਾਂ ਨੂੰ ਰੁਜ਼ਗਾਰ ਤੇ ਸਿਹਤ ਦੇ ਸਿਸਟਮ ਚ ਕੁਛ ਕੀਤਾ ਨਾ ਮੁਹਿੰਮਾਂ ਦੀ ਆਮਦਨ ਦੁੱਗੀ ਹੋਈ ਨਾ ਕਰਜ਼ਾ ਕੁਰਕੀ ਖਤਮ ਫਸਲ ਦੀ ਪੂਰੀ ਰਕਮ ਮਿਲੀ ਅਜਿਹੇ ਵਿੱਚ ਦੁਬਾਰੇ ਆਏਗਾ ਲੇਕਿਨ ਹੁਣ ਜਦੋਂ ਨਵਜੋਤ ਸਿੰਘ ਸਿੱਧੂ ਬਾਗੀ ਤੇਵਰ ਆ ਰਿਹਾ ਹੁਣ ਜਦੋਂ ਚਰਨਜੀਤ ਚੰਨੀ ਬਾਗੀ ਤੇਵਰ ਦਿਖਾ ਰਿਹਾ ਬਾਗੀ ਤੇਵਰ ਦਿਖਾ ਰਿਹਾ ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਦੇਖੋ ਜਿਹੜੇ ਢੀਂਡਸਾ ਬ੍ਰਹਮਪੁਰਾ ਇੰਨਾ ਉਸਦੀ ਪੋਜੀਸ਼ਨ ਉਹ ਨੀ ਹੈ ਕਿ ਪੰਜਾਬ ਚ ਕੋਈ ਬਦਲ ਦੇ ਸਕਣ ਕਿਉਂਕਿ ਇਹ ਉਸੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਥੱਲੇ 35-40 ਸਾਲ ਲੱਗੇ ਰਹੇ ਉਹਨਾਂ ਦੇ ਮਸਲੇ ਹੋਣੇ ਜਾਗਰ ਕਰ ਰਹੇ ਲੋਕ ਕਹਿੰਦੇ ਤੁਸੀਂ ਉਦੋਂ ਕਿਉਂ ਨੀ ਕੀਤੇ ਸੋ ਪੰਜਾਬ ਇਸ ਵਕਤ ਇਸ ਸਥਿਤੀ ਦੇ ਵਿੱਚ ਆ ਕਿ ਪੰਜਾਬ ਚ ਇੱਕ ਬਦਲਦੀ ਮੂਵਮੈਂਟ ਮੋਦੀ ਹਕੂਮਤ ਦਾ ਜਿਹੜਾ ਪਾਸ਼ੀ ਜਿਹੜਾ ਹੈਗਾ ਉਹਦੇ ਖਿਲਾਫ਼ ਪਾਸ਼ੀਵਾਦ ਦੇ ਖਿਲਾਫ਼ ਇੱਕ ਕਿਸਾਨ ਅੰਦੋਲਨ ਨੇ ਪੂਰੇ ਦੇਸ਼ ਨੂੰ ਜਾਗ ਲਾਇਆ ਅੱਜ ਪੱਛਮੀ ਬੰਗਾਲ ਵੀ ਬੋਲ ਰਿਹਾ ਅੱਜ ਬਾਕੀ ਸੂਬੇ ਬੋਲ ਰਹੇ ਨੇ ਤਾਂ ਉਹ ਜਾਗ ਲਾਉਣ ਵਾਲੇ ਪੰਜਾਬੀ ਦਿੱਲੀ ਗਈ ਅੱਜ ਉਹਦਾ ਕੰਸੈਪਟ ਦੇ ਵਿੱਚ ਹੈ ਉਹ ਬਦਲ ਨਹੀਂ ਦੇਣ ਦੀ ਹਾਲਤ ਦੇ ਵਿੱਚ ਨਜ਼ਰ ਆ ਰਹੀ ਅਜਿਹੇ ਦੇ ਵਿੱਚ ਕੋਈ ਚਿਹਰਾ ਨਹੀਂ ਇਸ ਤਰ੍ਹਾਂ ਦਾ ਦੇ ਰਿਹਾ ਦੇਖੋ ਕਾਂਗਰਸ ਆਪਣੇ ਬਲਬੂਤੇ ਚੋਣ ਲੜ ਰਹੀ ਹੈ ਅਕਾਲੀ ਦਲ ਬਸਪਾ ਨਾਲ ਤੈਅ ਕਰਦਾ ਬਸਪਾ ਨਾਲ ਸਾਡੀ ਜੋਤੀ ਪੈਂਦੀ ਸੁਖਬੀਰ ਬਾਦਲ ਦਾ ਇਹ ਕਹਿਣਾ ਵੀ ਦੁਆਬੇ ਚ ਹੋਊ ਉਪ ਮੁੱਖ ਮੰਤਰੀ ਦਾ ਚਿਹਰਾ ਲਿਆਵਾਂਗੇ ਉਪ ਮੁੱਖ ਮੰਤਰੀ ਦਲਿਤ ਹੋਊ ਉਹਦਾ ਸਾਫ਼ ਮਤਲਬ ਆ ਕਿ ਬਸਪਾ ਨੂੰ ਅਸੀਂ ਉਪ ਮੁੱਖ ਮੰਤਰੀ ਦਾ ਕੈਂਡੀਡੇਟ ਆ ਜਿਹੜਾ ਉਹ ਅਨਾਊਂਸ ਕਰਨ ਦੀ ਇਜਾਜ਼ਤ ਦੇਵਾਂਗੇ ਬਸਪਾ ਨਾਲ ਅਸੀਂ ਅਲਾਈਂਸ ਕਰਨ ਦੀ ਕੋਸ਼ਿਸ਼ ਕਰਾਂਗੇ
ਉਹਦੇ ਵਿੱਚੋਂ ਹੁਣ ਭਾਜਪਾ ਟੱਪੀ ਫਿਰਦੀ ਆ ਤਾਂ ਅਜਿਹੇ ਵਿੱਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਉਹਨਾਂ ਦਾ ਗਰੂਰ ਉਹੀ ਆ ਪੁਰਾਣਾ ਵੀ ਆਉਣਾ ਜੀ ਨੇ ਸਾਡੇ ਦਲ ਜੀ ਪੁੱਟ ਕੇ ਅਸੀਂ ਗੱਠਜੋੜ ਕਿਸੇ ਨਾਲ ਨਹੀਂ ਕਰਨਾ ਹੁਣ ਜਿਹੜੇ ਗੱਠਜੋੜ ਕਰਨ ਵਾਲੇ ਨੇ ਉਹ ਝਾੜਕ ਲੱਗਾ ਫਿਲਹਾਲ ਨਵਜੋਤ ਉਹਦੇ ਮੁੰਡੇ ਤੇ ਪ੍ਰਗਟ ਸਿੰਘ ਥੋੜੀ ਸਾਫ਼ ਸਪਸ਼ਟ ਗੱਲ ਕਰਦਾ ਬਾਕੀ ਨਾਲ ਗੱਲ ਕਰਦਾ ਹੁਣ ਸੁਖਪਾਲ ਸਿੰਘ ਖਹਿਰਾ ਰਮਿੰਦਰ ਢੀਂਡਸਾ ਹੈ ਵੀਰ ਦਵਿੰਦਰ ਹੈ ਇਹ ਸਭ ਹੋਰ ਬਹੁਤ ਸਾਰੇ ਈਵਨ ਬੈਂਸ ਭਰਾ ਵੀ ਇਹਨਾਂ ਦੇ ਨਾਲ ਢੀਂਡਸਾ ਤੇ ਬ੍ਰਹਮ ਭਰਾ ਵੀ ਕਹਿੰਦੇ ਨੇ ਵੀ ਠੀਕ ਹੈ ਅਸੀਂ ਵੀ ਜਿਸ ਤਰੀਕੇ ਦੀ ਤੁਸੀਂ ਗੱਲ ਕਰੋਗੇ ਉਸ ਤਰੀਕੇ ਨੂੰ ਪਰਵਾਂਗੇ ਹੁਣ ਨਵਜੋਤ ਸਿੰਘ ਸਿੱਧੂ ਗਣੀਏ ਝਾਕਦੇ ਨੇ ਵੀ ਭਾਈ ਆ ਜਾ ਤੂੰ ਸਾਡੀ ਅਗਵਾਈ ਕਰ ਲਾ ਤੂੰ ਮੁੱਖ ਮੰਤਰੀ ਦਾ ਕੈਂਡੀਡੇਟ ਆ ਆਪਾਂ ਫਰੰਟ ਬਣਾ ਕੇ ਚੱਲਦੇ ਹਾਂ ਇਹਨਾਂ ਦੀ ਅੰਦਰ ਕੱਟ ਗੱਲ ਚੱਲ ਰਹੀ ਆ ਉਧਰੋਂ ਆਮ ਆਦਮੀ ਪਾਰਟੀ ਨਵਜੋਤ ਸਿੱਧੂ ਨੂੰ ਕਹਿੰਦੀ ਹੈ ਕਿ ਤੂੰ ਚੁੱਕਿਆ ਦੋ ਕੀ ਲੈਣਾ ਤੂੰ ਤੀਜਿਆਂ ਚ ਆ ਤੂੰ ਸਾਡੇ ਚ ਆ ਜਾ ਨਵਾਂ ਫਰੰਟ ਬਣਾ ਕੇ ਚੱਲ ਰਹੇ ਉਧਰੋਂ ਮੈਨੂੰ ਇਹ ਵੀ ਲੱਗ ਰਿਹਾ ਕਿ ਨਵਜੋਤ ਸਿੰਘ ਸਿੱਧੂ ਫਿਲਹਾਲ ਨਾ ਤੀਜੇ ਨਾ ਚੌਥੇ ਚ ਉਹ ਝਾਕਦਾ ਗਾਂਧੀ ਪਰਿਵਾਰ ਕਨੀ ਪ੍ਰਿਅੰਕਾ ਗਾਂਧੀ ਕੈਪਟਨ ਅਮਰਿੰਦਰ ਨੂੰ ਮਾਰੂ ਦਵਕਾ ਉਹ ਹਜੇ ਭਲਵਾਨੀ ਗੇੜੇ ਦੇਣ ਦੀ ਪੋਜੀਸ਼ਨ ਚ ਹੈ ਉਹ ਪੰਜਾਬ ਦੀ ਸਿਆਸਤ ਅੱਜ ਇਸ ਪੋਜੀਸ਼ਨ ਚ ਹੈ ਗਿੱਲ ਸਾਹਿਬ ਤੇ ਮੇਰੀ ਗੱਲ ਮੈਂ ਕਹਿਣੀ ਚਾਹੁੰਦਾ ਪੰਜਾਬ ਦੀ ਸਿਆਸਤ ਚਿਹਰਿਆਂ ਦੇ ਸਿਰ ਤੇ ਚੱਲ ਰਹੀ ਹੈ ਚਿਹਰਿਆਂ ਨਾਲ ਕਦੇ ਰਾਜ ਨਹੀਂ ਬਦਲੇ ਜਾਂਦੇ ਪੰਜਾਬ ਦੇ ਪਾਣੀਆਂ ਦਾ ਮੁੱਦਾ ਕੋਈ ਮੁੱਦਾ ਨਹੀਂ ਹੈ ਕਿਸੇ ਕਿਸੇ ਰਾਜਨੀਤਿਕ ਪਾਰਟੀ ਲਈ ਮੁੱਦਾ ਨਹੀਂ ਨਾ ਖਹਿਰੇ ਲਈ ਮੁੱਦਾ ਨਾ ਨਵਜੋਤ ਸਿੱਧੂ ਲਈ ਮੁੱਦਾ ਅਕਾਲੀਆਂ ਕਾਂਗਰਸ ਪੰਜਾਬ ਨੂੰ ਵੱਧ ਅਧਿਕਾਰਾਂ ਦਾ ਮੁੱਦਾ ਕਿਸੇ ਲਈ ਮੁੱਦਾ ਨਹੀਂ ਹੈ ਪੰਜਾਬ ਦੀ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੀ ਕਿਸਾਨੀ ਕਿਸੇ ਲਈ ਮੁੱਦਾ ਨਹੀਂ ਹੈ ਔਰ ਜਦੋਂ ਅਜਿਹੇ ਮੁੱਦੇ ਨਹੀਂ ਹਨ ਤਾਂ ਚਿਹਰਿਆਂ ਤੇ ਸਿਆਸਤ ਹੈ ਜਿਹੜੀ ਉਹ ਸਿਆਸਤ ਕਦੇ ਰੰਗ ਚਿਹਰਿਆਂ ਤੇ ਸਿਆਸਤ ਉਹੀ ਹੈ ਜਿਹੜੀ ਕਦੇ ਨਰਿੰਦਰ ਮੋਦੀ ਦਾ ਬਦਲ ਕੋਈ ਹੋ ਸਕਦਾ ਜੋ ਵੀ ਦਿੱਤੇ ਨਾ ਹੋ ਸਕਦਾ ਭਾਜਪਾ ਦੇ ਲਈ ਕਿ ਕਾਂਗਰਸ ਲਈ ਗਾਂਧੀ ਪੰਜਾਬ ਦੀ ਰਾਜਨੀਤੀ ਵਿੱਚ ਜੇ ਮੁੱਦਿਆਂ ਦੀ ਗੱਲ ਹੋਵੇ ਪੰਜਾਬ ਦਾ ਪੈਸਾ ਪੰਜਾਬ ਦੀ ਜਵਾਨੀ ਬ੍ਰੇਨ ਡਰੇਨ ਹੋ ਰਿਹਾ ਵਿਦੇਸ਼ਾਂ ਚ ਜਾ ਰਹੀ ਹੈ ਪਨਾਮਾ ਦੇ ਜੰਗਲਾਂ ਚ ਰੁਲ ਰਹੀ ਆ ਆਈਲੈਟ ਦੇ ਸੈਂਟਰਾਂ ਮੂਹਰੇ ਕਤਾਰਾਂ ਲੱਗੀਆਂ ਹੋਈਆਂ ਨੇ ਨਸ਼ਿਆਂ ਚ ਪੰਜਾਬ ਵਿਗੜ ਰਿਹਾ ਅਜਿਹੇ ਚ ਇਹ ਮੁੱਦੇ ਨੇ ਜਿਹੜੇ ਜਦੋਂ ਤੱਕ ਚੋਣ ਮੁੱਦੇ ਨਹੀਂ ਬਣਦੇ ਉਦੋਂ ਤੱਕ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਔਰ ਅੱਜ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਜ਼ੋਰ ਜਮਾਈ ਕਰ ਰਹੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਦੇ ਮੁੱਦਿਆਂ ਤੋਂ ਮਨਫੀ ਹੋ ਕੇ ਸਿਰਫ ਚਿਹਰਿਆਂ ਕਰੀ ਕੈਪਟਨ ਅਮਰਿੰਦਰ ਕਾਂਗਰਸ ਦੇ ਲਈ ਇਹ ਹੈ ਵੀ ਕੈਪਟਨ ਅਮਰਿੰਦਰ ਹੋਊਗਾ ਨਵਜੋਤ ਸਿੱਧੂ ਹੋਊ ਇਹ ਥੋੜ੍ਹੀ ਹੈਗਾ ਕਿ ਘਰ ਘਰ ਰੁਜ਼ਗਾਰ ਹੋਊਗਾ ਇਹ ਥੋੜ੍ਹੀ ਹੈ ਕਿ ਪੰਜਾਬ ਨੂੰ ਵੱਧ ਅਧਿਕਾਰਾਂ ਦਾ ਮਸਲਾ ਹੋਊਗਾ ਤੋ ਇਹ ਜਿਹੜੀ ਰਾਜਨੀਤੀ ਹੋ ਰਹੀ ਹੈ ਚਿਹਰਿਆਂ ਦੀ ਹੋ ਰਹੀ ਹੈ ਕੋਈ ਹੋਰ ਖਬਰ ਜਿਹੜੀ ਅਖੀਰ 'ਚ ਸਾਂਝੀ ਕਰਨੀ ਚਾਹੋ ਕਹਿੰਦੇ ਵਿਆਹ ਤੋਂ ਕੁੜੀ ਮੁੱਕਰ ਗਈ ਜਾਂ ਦੋ ਦੂਣੀ ਦੋ ਵਾਲਾ ਜਿਹੜਾ ਪਹਾੜਾ ਨਾ ਆਇਆ ਮੁੰਡੇ ਨੂੰ ਬੜੀ ਕਮਾਲ ਦੀ ਖਬਰ ਆ ਜਿਹੜੀ ਖਬਰ ਆ ਉੱਤਰ ਪ੍ਰਦੇਸ਼ ਦੀ ਆ ਉੱਤਰ ਪ੍ਰਦੇਸ਼ ਦੀ ਖਬਰ ਆ ਮੁੰਡਿਆਂ ਨੇ ਮਾਰ ਕੇ ਇੱਕ ਮੁੰਡਾ ਦਾ ਸਾਡਾ ਪੜਿਆ ਰਿਹਾ ਕਿਆ ਰੱਖ ਲਿਆ ਦੋਨੇ ਧਿਰਾਂ ਪਹੁੰਚ ਗਈਆਂ ਸਾਰਾ ਘਟਨਾਕ੍ਰਮ ਹੋ ਗਿਆ ਦੇਣ ਲੈਣ ਹੋ ਗਿਆ ਗਿਫਟ ਵੀ ਵਿਹਾਰ ਵੀ ਰੋਕ ਲਿਆ ਸਾਰੀਆਂ ਨੇ ਮੁੰਡਾ ਵੀ ਜਾ ਵੜਿਆ ਮੌਕੇ ਤੇ ਕੁੜੀ ਨੇ ਕਿਸੇ ਨੇ ਕੰਨ ਚ ਫੂਕ ਮਾਰਤੀ ਵੀ ਮੁੰਡਾ ਦਾ ਪੜਿਆ ਵੀ ਨੀ ਤੁਹਾਨੂੰ ਜਮਾ ਖੋਰਾ ਗਾ ਦਾ ਧੱਕਾ ਹੋ ਰਿਹਾ ਕੁੜੀ ਜਾ ਕੇ ਕਹਿੰਦੀ ਵੀ ਫੇਰੇ ਤਾਂ ਕਰਾਉ ਪਹਿਲਾਂ ਦੋਸਤਾਂ ਦਾ ਜੇਲ ਜਾ ਕੇ ਦੋ ਇੱਕ ਦੋ ਸੀ ਉਦੋਂ ਬਾਅਦ ਉਹਨੂੰ ਕੁੜੀ ਨੇ ਫੱਟ ਲਏ ਜਵਾਬ ਦਿੱਤਾ ਮੈਂ ਨੀ ਵਿਆਹ ਕਰਾਉਣਾ ਹਜੇ ਮੁੰਡਾ ਜਿਹੜਾ ਗੱਪ ਮਾਰਦਾ ਦੋਸਤਾਂ ਦਾ ਮਸਲਾ ਖਾਣੇ ਵੱਟ ਹੈ ਇੱਥੇ ਨੀ ਰੋਕਿਆ ਮਸਲਾ ਪੁਲਿਸ ਇਨਵੋਲਵ ਹੋਈ ਪੁਲਿਸ ਆ ਕਹਿੰਦੀ ਵੀ ਜੀ ਗੱਲ ਕੀ ਆ ਮੁੰਡੇ ਵਾਲੇ ਕਹਿਣ ਜੀ ਸਾਡਾ ਇੱਕੋ ਜੀ ਬਰਾਬਰੀ ਨੇ ਕਿਹਾ ਸੀ ਇੰਨਾ ਖਰਚਾ ਕਰਤਾ ਤੇ ਕੁੜੀ ਵਾਲੇ ਨੇ ਸਾਡੇ ਨਾਲ ਧੱਕਾ ਕੀਤਾ ਕੁੜੀ ਵਾਲੇ ਕਹਿੰਦੇ ਜੀ ਮੁੰਡੇ ਵਾਲੇ ਨੇ ਧੱਕਾ ਕੀਤਾ ਕੁੜੀ ਨੇ ਪੁਲਿਸ ਵਾਲੇ ਨੂੰ ਵੀ ਕਹਿਤਾ ਜੀ ਮੈਨੂੰ ਕਿਹਾ ਸੀ ਮੁੰਡਾ ਪੜ੍ਹਿਆ ਲਿਖਿਆ ਤੇ ਉਹ ਪਹਾੜਾ ਸੀ ਉਹਦਾ ਪਹਾੜਾ ਉਹਨੂੰ ਪੁਲਿਸ ਵਾਲੇ ਮੂਹਰੇ ਨੀ ਆਇਆ ਪੁਲਿਸ ਵਾਲੇ ਕਹਿੰਦੇ ਵੀ ਚੱਲ ਮੁੰਡਿਆ ਤੂੰ ਚੱਲ ਬੀਬਾ ਤੂੰ ਆਪ ਨਿਕਲੇ ਔਰ ਉਹਨਾਂ ਦਾ ਸਮਾਨ ਆ ਜਿਹੜਾ ਦੇਣ ਲੈਣ ਦਾ ਸੀ ਉਹ ਸਾਰਾ ਵਾਪਸ ਕਰਤਾ ਮੁੰਡਿਆਂ ਦਾ ਕੁੜੀ ਆ ਗਿਆ ਮੈਨੂੰ ਲੱਗਦਾ ਗਾ ਕਿ ਦੋ ਦਾ ਪਹਾੜਾ ਹੈਗਾ ਜਿਹੜਾ ਕਾਫੀ ਵੱਡੀ ਗੱਲ ਬਣ ਗਿਆ ਇਹਨਾਂ ਲਈ ਧੰਨਵਾਦ ਬਹੁਤ ਬਹੁਤ ਜੀ ਕੱਲ ਨੂੰ ਫੇਰ ਇਸੇ ਸਮੇਂ ਗੱਲਬਾਤ ਆਪਾਂ ਕਰਾਂਗੇ ਸ਼ੁਭ ਸ਼ਾਮਾ ਥੈਂਕ ਯੂ ਸ਼ੁਕਰੀਆ ਗਿੱਲ ਸਾਹਿਬ ਦੇ ਸਾਰੇ ਖਬਰਾਂ ਜਿਹੜੀਆਂ ਕੁਝ ਖਾਸ ਅੱਜ ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਖਬਰਾਂ ਤੋਂ ਬਾਅਦ ਸਾਢੇ 9 ਵਾਲੀਆਂ ਤੋਂ ਆਪਾਂ ਗੱਲਬਾਤ ਕਰਨੀ ਹੈ ਸੈਟਰਡੇ ਨੂੰ
ਹੋਏ ਇੱਕ ਕਤਲ ਦੀ ਜਿਹਦੇ ਵਿੱਚ ਜੇਲ੍ਹ ਦੇ ਵਿੱਚ ਕੰਮ ਕਰਨ ਵਾਲਾ ਕਰੈਕਸ਼ਨਲ ਆਫੀਸਰ ਰੰਧਾਵਾ ਜਿਹੜਾ 14 ਸਾਲਾਂ ਦੀ ਉਮਰ ਦੇ ਵਿੱਚ ਮਾਝੇ ਤੋਂ ਮੁੰਡਾ ਇੱਥੇ ਆਇਆ ਸੀ ਉਸ ਦੇ ਬਾਰੇ ਇਸ ਨੇ ਇੱਕ ਨਵੀਂ ਬਹਿਸ ਛੇੜੀ ਹੈ ਅਤੇ ਪਿਛਲੇ ਜਦ ਤੋਂ ਧਾਲੀਵਾਲ ਬ੍ਰਦਰਸ ਦਾ ਹਰਬ ਧਾਲੀਵਾਲ ਦਾ ਕਤਲ ਹੋਇਆ ਉਸ ਤੋਂ ਬਾਅਦ ਕੀ ਕੁਛ ਹੋ ਰਿਹਾ ਡੈਲਟਾ ਪੁਲਿਸ ਨੇ ਦਿਨ ਦਿਹਾੜੇ ਇਸ ਕਤਲ ਦੇ ਵਿੱਚ ਕੀ ਕਿਹਾ ਅਤੇ ਜਦ ਗੋਲੀ ਮਾਰਨ ਤੋਂ ਬਾਅਦ ਮੁੰਡਾ ਭੱਜਣ ਵਾਲਾ ਜਿਹਦੇ ਕਾਲੇ ਕੱਪੜੇ ਪਾਏ ਸੀ ਆਪਣੀ ਗੱਡੀ ਲੱਭਦਾ ਫਿਰਦਾ ਸੀ ਵਾਲਮਾਰਟ ਦੀ ਪਾਰਕਿੰਗ 'ਚ ਛਾਲਾ ਮਾਰਦਾ ਅਤੇ ਮਾਜ਼ਦਾ ਗੱਡੀ 'ਚ ਬੈਠਿਆ ਆਊਟ ਐਸ ਯੂ ਵੀ 'ਚ ਮੁੜ ਕੇ ਮਾਜ਼ਦਾ ਐਸ ਯੂ ਵੀ ਨੂੰ ਅੱਗ ਲੱਗੀ ਪਾਈ ਗਈ ਪਿਛਲੇ ਦਿਨੀ ਜਿਹੜੀ ਕੰਬਾਈਨਡ ਫੋਰਸ ਸਪੈਸ਼ਲ ਇਨਫੋਰਸਮੈਂਟ ਯੂਨਿਟ ਦੇ ਇੰਚਾਰਜ ਮੈਨੀ ਮਾਨ ਹੋਣੀ ਆਪਣੇ ਭਾਈਚਾਰੇ 'ਚੋਂ ਜਿਨ੍ਹਾਂ ਨੇ 30 ਸਾਲ ਹੋ ਗਏ ਆਰ ਸੀ ਐੱਮ ਪੀ 'ਚ ਕੰਮ ਕਰਦਿਆਂ ਨੂੰ ਕੋਸ਼ਿਸ਼ ਕਰਾਂਗੇ ਮੈਨੀ ਮਾਨ ਉਹਨਾਂ ਨੂੰ ਛੇਤੀ ਲਿਆ ਕੇ ਗੱਲਬਾਤ ਕਰਨ ਦੀ ਉਹਨਾਂ ਨੇ ਜਿਹੜਾ ਦੱਸਿਆ ਕਿ ਆਊਟ ਆਫ ਪ੍ਰੋਵਿੰਸ ਹਿੱਟਮੈਨ ਜਿਹੜੇ ਆ ਰਹੇ ਨੇ ਜਿਹੜਾ ਹਰਬ ਧਾਲੀਵਾਲ ਦੇ ਕਤਲ ਤੋਂ ਬਾਅਦ ਉਸੇ ਦਿਨ ਜਿਸਦੇ ਮੂੰਹ 'ਤੇ ਚਾਕੂ ਨਾਲ ਵਾਰ ਹੋਇਆ ਉਹ ਵੀ ਫਰੈਂਚ ਜਿਹੜਾ ਮੁੰਡਾ ਮਤਲਬ ਜੇ ਤੁਸੀਂ ਕਹੋ ਵੀ ਈਸਟ ਦਾ ਮੌਂਟਰੀਅਲ ਦਾ ਹੋ ਸਕਦਾ ਉਸ ਏਰੀ ਦਾ ਕੁਬੈਕ ਦਾ ਹੋ ਸਕਦਾ ਉਹਨੂੰ ਜਿਹੜਾ ਉਹਦੇ 'ਤੇ ਚਾਰਜਸ ਵੀ ਹਰਬ ਧਾਲੀਵਾਲ ਦੇ ਕਤਲ ਦੇ ਲਾਏ ਨੇ ਧਾਲੀਵਾਲ ਭਰਾਵਾਂ ਦੇ ਵਿੱਚੋਂ ਸ਼ਰੈਕ ਜਿਹੜਾ ਸਭ ਤੋਂ ਵੱਡਾ ਐਬਸਫੋਰਡ ਦਾ ਇਹ ਪਰਿਵਾਰ ਜਿਹੜਾ ਤਿੰਨੇ ਭਾਈਆਂ ਦੇ ਵਿੱਚ ਜਿਹੜੇ ਬੇਕਨ ਬ੍ਰਦਰਸ ਦੇ ਨਾਲ ਪਹਿਲਾਂ ਸੀ ਹੁਣ ਬੇਕਨ ਤੋਂ ਰਾਈਵਲੀ ਹੈ ਜਿਹੜੇ ਕੰਗ ਬ੍ਰਦਰਸ ਅਤੇ ਬੇਕਨ ਅਲੱਗ ਨੇ ਅਤੇ ਬ੍ਰਦਰ ਕੀਪਰ ਜਿਹੜੇ ਗਰੇਵਾਲ ਨੇ ਉਹ ਅਤੇ ਧਾਲੀਵਾਲ ਅਤੇ ਇਹ ਜਿਹੜੇ ਅਲੱਗ ਨੇ ਐਲੀ ਗਰੇਵਾਲ ਵੀ ਜਿਹੜਾ ਹੈਲਜ ਏਂਜਲ ਦਾ ਗਰੁੱਪ ਸੀ ਉਹ ਵੀ ਇਹਦੇ ਨਾਲ ਸ਼ਮਿੰਦਰ ਅਲੀਵਾ ਜਿਹੜਾ ਅਲੀ ਧਾਲੀ ਆਪਣੇ ਗਰੇਵਾਲ ਦਾ ਵੀ ਕਤਲ ਪਿਛਲੇ ਸਾਲ ਹੋਇਆ ਸੋ ਇਹ ਇਸ ਦੇ ਬਾਰੇ ਕੁਛ ਗੱਲਬਾਤ ਕਰਾਂਗੇ ਤੁਸੀਂ ਵੀ ਸ਼ਾਮਿਲ ਹੋਣਾ ਭਾਈਚਾਰਾ ਦੇ ਵਿੱਚ ਭਾਈਚਾਰੇ 'ਚ ਗੱਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਵੀ ਯਾਰ ਸਰੀ ਨੂੰ ਛੱਡੀਏ ਹੁਣ ਸਰੀ ਤੋਂ ਮੂਵ ਹੋਈ ਪਰ ਕੀ ਸਰੀ ਤੋਂ ਮੂਵ ਹੋਣਾ ਜਿਹੜਾ ਇਸ ਚੀਜ਼ ਦਾ ਹੱਲ ਹੈ ਇਸ 'ਤੇ ਆਪਾਂ ਪਹਿਲੇ ਹਿੱਸੇ 'ਚ ਗੱਲਬਾਤ ਕਰਾਂਗੇ ਸ਼ੁਰੂਆਤ ਖਬਰਾਂ ਤੋਂ ਬਾਅਦ ਇਹ ਵੱਡੀ ਖਬਰ ਹੈ ਅਤੇ ਤੁਸੀਂ ਸ਼ਾਮਿਲ ਹੋਣਾ ਖਬਰਾਂ ਤੋਂ ਬਾਅਦ ਫਿਰ ਅਸੈਂਸ਼ੀਅਲ ਵਰਕਰਸ ਦੇ ਸੇਫਟੀ ਦੇ ਬਾਰੇ ਕੁਛ ਗੱਲਾਂ ਬਾਤਾਂ ਕਰਾਂਗੇ ਅਤੇ ਜੱਸਾ ਸਿੰਘ ਆਲੂਵਾਲੀਆ ਜੀ ਦੇ ਬਾਰੇ ਅੱਜ ਉਹਨਾਂ ਦਾ ਜਨਮ ਦਿਨ ਹੈ ਉਹਨਾਂ ਦੇ ਬਾਰੇ ਵੀ ਅੱਜ ਤੁਹਾਡੇ ਨਾਲ ਗੱਲਬਾਤ ਹੋਏਗੀ ਜਿਉਂ ਹੀ ਸ਼ਨਿਚਰਵਾਰ ਨੂੰ ਗੋਲੀ ਚੱਲਣ ਦੀ ਗੱਲ ਹੋਈ ਵਿਦਇਨ 5 ਮਿੰਟਸ ਵੀਡੀਓ ਵਾਇਰਲ ਹੋ ਗਈ ਸਾਰੇ ਸੋਸ਼ਲ ਮੀਡੀਆ 5 ਤੋਂ 7 ਮਿੰਟ ਦੇ ਵਿੱਚ ਕਿੱਡੀ ਤੇਜ਼ੀ ਆ ਮੇਨ ਜਿਹੜੇ ਖਬਰਾਂ ਵਾਲੇ ਤਾਂ ਆ ਕੇ ਹਲੇ ਆਪਣੇ ਫੋਨ 'ਤੇ ਕੈਮਰੇ ਚੱਕੀ ਫਿਰਦੇ ਸੀ ਖੈਰ ਉਹਨਾਂ ਨੇ ਪੁਸ਼ਟੀ ਤੋਂ ਬਿਨਾਂ ਗੱਲ ਨਹੀਂ ਕਰਨੀ ਸੋਸ਼ਲ ਮੀਡੀਆ 'ਤੇ ਕਹਾਣੀ ਦਾ ਜਿਹੜਾ ਉਹ ਕੋਈ ਵੀ ਪਾ ਸਕਦਾ ਦੋ ਵੀਡੀਓ ਇੱਕ ਵੀਡੀਓ ਦੇ ਵਿੱਚ ਜਿਹੜਾ CPR ਦੇ ਰਹੇ ਨੇ ਮੁੰਡਾ ਪਿਆ ਸੁਨੱਖਾ ਦਿਖਦਾ ਬਿਲਕੁਲ ਜਿਹੜਾ ਗੱਡੀ ਹੈ ਬਿਲਕੁਲ ਜਾ ਕੇ ਸ਼ੈਲ ਵਾਲੇ ਕੋਰਨਰ ਦੇ ਵਿੱਚ 72 'ਤੇ ਸਕੋਟ 'ਤੇ ਵਾਕਵੇ 'ਤੇ ਚੜ੍ਹੀ ਹੋਈ ਹੈ ਡੈਲਟਾ ਪੁਲਿਸ ਦੀਆਂ ਗੱਡੀਆਂ RCMP ਦੀਆਂ ਗੱਡੀਆਂ ਫਿਰਦੀਆਂ ਨੇ ਦੂਸਰੀ ਵੀਡੀਓ ਆਈ ਇੱਕ ਮੁੰਡਾ ਕਾਲੇ ਕੱਪੜਿਆਂ 'ਚ ਕਾਲੇ ਸ਼ੂਜ਼ ਦੇ ਵਿੱਚ ਹੱਥ ਦੇ ਵਿੱਚ ਗਾਨਾ ਭੱਜਿਆ ਫਿਰਦਾ ਪਾਰਕਿੰਗ 'ਚ ਅਤੇ ਫਿਰ ਇੱਕ ਗੱਡੀ ਆਉਂਦੀ ਹੈ ਗੱਡੀ ਦੇ ਵਿੱਚ ਉਹ ਬਹਿੰਦਾ ਅਤੇ ਉੱਥੋਂ ਚਲੇ ਜਾਂਦਾ ਫਿਰ ਉਸੇ ਸਮੇਂ ਕੌਣ ਹੈ ਕੋਈ ਦੋ ਜਣੇ ਕਹਿਤੇ ਕਿਸੇ ਨੇ ਇੱਕ ਜਣਾ ਕਹਿਤਾ ਅਖੀਰ ਬਿਕਰਮਦੀਪ ਰੰਧਾਵਾ ਮੁੰਡਾ ਜਿਹੜਾ ਜੇਲ੍ਹ ਦੇ ਵਿੱਚ ਗਾਰਡ ਜਿਹਨੂੰ ਕਰੈਕਸ਼ਨਲ ਆਫੀਸਰ ਕਿਹਾ ਜਾਂਦਾ ਜਿਹੜੇ ਫਰੇਜ਼ਰ ਰੀਜਨਲ ਕਰੈਕਸ਼ਨਲ ਸੈਂਟਰ ਦੇ ਵਿੱਚ ਗਾਰਡ ਦੇ ਤੌਰ 'ਤੇ ਜਾਂ ਕਰੈਕਸ਼ਨਲ ਆਫੀਸਰ ਸੋਰੀ ਗਾਰਡ ਨਾ ਕਹਾ ਮੈਂ ਪ੍ਰੋਪਰ ਸ਼ਬਦ ਵਰਤਾਂ ਉਹਦੇ 'ਤੇ ਕੰਮ ਕਰ ਰਿਹਾ ਹੁਣ ਇਹ ਹੋਇਆ ਕੁਬੈਕ ਦੇ ਵਿੱਚ ਇਹ ਜਿਹੜਾ ਗੈਂਗਿਜ਼ਮ ਜਿਹੜਾ ਰਜ਼ੂਟੋਜ਼ ਅਤੇ ਇਟਾਲੀਅਨ ਅਤੇ ਹੈਲਜ ਏਂਜਲ ਅਸਲ ਮੌਂਟਰੀਅਲ ਜਿਹੜਾ ਸ਼ੁਰੂ ਦੇ ਵਿੱਚ ਇਹ ਜਗ੍ਹਾ ਰਿਹਾ ਉੱਥੇ ਲਾਅ ਇਨਫੋਰਸਮੈਂਟ ਆਫੀਸਰਸ ਦੀ 90 ਮਿਆਂ ਦੇ ਵਿੱਚ ਕਈ ਕਤਲ ਹੋਏ ਇਹ 29 ਸਾਲ ਦਾ ਬਿਕਰਮਦੀਪ ਸਿੰਘ ਰੰਧਾਵਾ ਹੁਣ ਸਾਰਾ ਜਿਹੜਾ ਇਸ 'ਤੇ ਕੇਂਦਰਿਤ ਹੈ ਗੱਲ ਕੇਂਦਰਿਤ ਕੀ ਹੈ ਵੀ ਕੀ ਮਿਸਟੇਕਨ ਆਈਡੈਂਟੀ ਹੈ ਗਲਤ ਪਛਾਣ ਦੇ ਨਾਲ ਮਾਰ ਦਿੱਤਾ ਜਾਂ ਇਹ ਹੋਇਆ ਕਿ ਅੰਦਰ ਕੋਈ ਨਾ ਕੋਈ ਘਟਨਾ ਹੋਈ ਹੈ ਕਿਉਂਕਿ ਇਹ ਗੈਂਗ ਯੂਨਿਟ ਦੇ ਵਿੱਚ ਇੱਕ ਕਰੈਕਸ਼ਨਲ ਆਫੀਸਰ ਸੀ
डेल्टा पुलिस कहती है, कहते असं हा सारे एस्पैक्ट इस देख रहे हैं, एवरी पोटेंशियल मोटिव ये थ्रू इस देखे मिसटेकन आइडेंटिटी है जो परसनल लाइफ का कोई इशू है तो जे कतल जड़ा वो कम करके होया। विक्रम दीप रंधावा दा जिहड़ा नेड़े दे मित्रां दे विच्चों बहुत गां साडे क्लोज दोस्त ने, उन्होंने दस्या कि बहुत साऊ मुंडा, तो ईवन जदों ये नौकरी च गया जिसने रेफरेंस ते साइन किए उन्हां नाल भी मेरी गल हुई, वो कहिंदे बई यार मतलब वो बिल्कुल टुटे हुए ने, वो कहिंदे यार बहुत ज़्यादा दुख की कहानी आ, बहुत साऊ मुंडा सी बई ये होया की। तो मिसटेकन आइडेंटिटी का जोड़ा इशू है गलत पहचान का, वो बहुत बहुत घट है, बहुत रेयर जोड़ा हों, जिमें लैंगली दे एक हॉकी डैड दी दा कतल होया सी, पुलिस जानी बाई स्टैंडर्ड दे जब गोली लगती है लॉ एनफोर्समेंट साड़िया एजेंसियां जड़िया ने, ये नहीं है भी गैंग वाले गैंग नूं मारी जाणो एक्सैप्ट करदे, नहीं ये नहीं है, पर जब कोई बेकसूर विच दी लंघिया जे आ गोलियां जिहड़ियां चलियां ने, तुहानूं पता है भी वालमार्ट किन्नी बिजी है पार्किंग, वह बचत रह गई। तो हुण उहदे कोलीग्स जिहड़े ने जिहड़े दस नहीं सकदे, वह कहिंदे भी इन्ना साऊ मुंडा कदे भी जिंदगी च मैं नहीं मिलिया। तो यूनिवर्सिटी के कोर्सेज नाल कर रहा जब वर्किंग फुल टाइम कर रहा, तो अच्छा हुण प्रोविंशियल जेल दे विच गैंगस्टरां दे नाल इह गल मिलदे ने। तो एक फॉर्मर ऑफिसर ने कहा, वो कहिंदा भी ये जिहड़े गैंग वाले ने ये बंदे ने जिहड़े ये क्रिमिनल ने इहनां दा जिंदगी दा कोई सत्कार नहीं है, सैल्फ द इंस्पैक्शन दे विच एक हिट जिहड़ा कोई धक्का है वह भी है जिहड़ा किसी करैक्शनल ऑफिसर की मौत का खो बन सकता। हुण ये गल जिहड़ी तुहानूं पता है कि इहदे नाल जिहड़ी है इनू किते भी नहीं हले जोड़ के वेख्या जा सकता, क्योंकि किसी नाल भी रिलेटड नहीं है। वह पिछले दो महीनों के विच जिहड़े कतल होए ने उस ढींडसा ब्रदर्स दोने, उहदे बाद ब्रदर कीपर गैंगस्टर जिहड़ा हरब धालीवाल है वह बिल्कुल कोल हार्बर ते अपने भरा दे नाल जांदिआं मारिया गया, ते उहदे च जिहड़ा आउट ऑफ प्रोविंस हिटमैन जिसनूं कहिंदे ने फ्रांसुआ जिहड़ा वह उत्थों जद भज्जिआ उहदे पिछे किसी ने फॉलो किया इस ग्रुप चों, तां उहदे ते निकोला स्ट्रीट ते जाके उहदे ते चाकू नाल हमला होया, पुलिस ने फड़ लिया उहनूं, पहली बार होया जिहड़ा मौके ते बंदा कोई फड़िया गया। हुण ये गोली मार के भज्जिआ जां नहीं हले पुलिस ने, पर चार्ज सॉरी हरब धालीवाल दे कतल दे च उसनूं कर दिता। फिर ये 17 अप्रैल की गल आ, 19 अप्रैल नूं 20 साल का बैली जिहड़ा बैली मकेनी कोकेटलम पार्क च मारिया गया, उहदे बाद 20-22 वरिया का गैंगस्टर की लाइफ जिउंदा टॉड गॉनबर्ग 46 साल का जिहड़ा लैंगली स्पोर्ट्स स्पोर्ट्सप्लैक्स मारिया गया। RCMP के असिस्टेंट कमिश्नर मैनी मान हुणी जिहड़े जिहड़े हुणे ही अपने मुखी बने ने एंटी गैंग टास्क फोर्स दे, वो कहिंदे वी असीं लोकल ग्रुप दे विच वेख रहे हां वी आउट ऑफ टाउन आउट ऑफ प्रोविंस जिहड़े हिटमैन वो हायर कर रहे ने। सो ये जिहड़ा हुण रंधावे उहनां दा कतल है, यह जिहड़ा कन्फलिक्ट चल रहा है ब्रदर्स कीपर दा ते कंग ब्रदर्स दा, कंगोनी बिक्रम ब्रदर्स दे नाल जिहड़े ने अलाइन ने, किसी समय धालीवाल ब्रदर्स भी जिहड़े ने रेड स्कॉर्पियन दे नेड़े सी, हुण ब्रदर्स कीपर दे नाल ने, ते कोई भी ने यह जवाक भाईचारे दे विच्चों साडे अपने यह जवाक ने, कोई भी कारण है किसी कारण यह इधर चले गए ये, पर जब 70 विसदिया 70 विसण का जड़ा विसण का दुख जड़ा है वह हर एक जड़ा सेम आ जड़ा मापे ने, चाहे वह गैंगस्टर दे रूप चाहे बाई स्टैंडर्ड दे रूप से जब कोई कतल हुंदा है वह बड़ा माड़ा है।
ਸੋ ਇਹ ਹੁਣ ਜੇ ਦੇਖਿਆ ਜਾਵੇ ਉਹ ਮਾਪਿਆਂ ਦਾ, ਜੇ ਚਾਹੇ ਰੈਂਡੀ ਭਰਾ ਆਪਣੇ ਕੰਗ ਭਰਾਵਾਂ ਦੀ ਗੱਲ ਕਰੀਏ ਜਿਨ੍ਹਾਂ ਦੋ ਦੇ ਕਤਲ ਹੋ ਚੁੱਕੇ ਨੇ, ਗਰੇਵਾਲ ਭਰਾਵਾਂ ਦੀ ਗੱਲ ਕਰੀਏ ਦੋ ਦੇ ਕਤਲ ਹੋ ਚੁੱਕੇ ਨੇ, ਉਸ ਤੋਂ ਬਾਅਦ ਇਹ ਤਿੰਨ ਭਰਾ ਧਾਲੀਵਾਲ ਭਰਾ ਨੇ ਜਿਹੜੇ ਅਮਰਿੰਦਰ, ਹਰਬ ਅਤੇ ਮਨਿੰਦਰ, ਉਹਦੇ 'ਚ ਹਰਬ ਦਾ ਕਤਲ ਹੋ ਚੁੱਕਿਆ, ਪਹਿਲਾਂ ਬੁੱਟਰ ਬ੍ਰਦਰ ਸੀ, ਦੁਸਾਂਝ ਬ੍ਰਦਰ ਸੀ, ਮਤਲਬ ਘਰਾਂ ਦੇ ਘਰ ਖਾਲੀ ਜਦ ਹੋ ਰਹੇ ਨੇ, ਉਹ ਵੀ ਮਾਪੇ ਆਮ ਆਪਣੇ ਮਾਪਿਆਂ ਵਾਂਗੂ, ਅਸੀਂ ਸਾਡੇ ਸਾਰਿਆਂ ਵਾਂਗੂ, ਅਸੀਂ ਸਾਰੇ ਇੱਥੇ ਆਏ ਹਾਂ ਚੰਗੀ ਜ਼ਿੰਦਗੀ ਦੇ ਲਈ, ਅਤੇ ਹੁਣ ਇਹ ਜਿਹੜੀ ਜਿਹੜਾ ਇਹ ਇਸ਼ੂ ਹੈ, ਇਹ ਹੁਣ ਕਿਵੇਂ ਲੋਕ ਕਿਸ ਤਰ੍ਹਾਂ ਇਹਦੇ ਬਾਰੇ ਸੋਚ ਰਹੇ ਨੇ। ਰਾਤ ਦੀ ਇੱਕ ਹੋਰ ਲੜਾਈ ਹੈ ਸਟਰਾਬਰੀ ਹਿੱਲ ਦੇ ਵਿੱਚ, ਵਿਦਿਆਰਥੀ ਸਾਡੇ ਲੜ ਰਹੇ ਨੇ, ਫਿਰ ਉਹ ਇੱਕ ਵੀਡੀਓ ਮਿਲੀ ਆ ਸ਼ਰਿਆਮ ਸਟਰਾਬਰੀ ਹਿੱਲ ਜਿਹੜੇ ਸਿਨੇਪਲੈਕਸ ਦੇ ਬਾਹਰ। ਤਾਂ ਮਤਲਬ ਇਸ ਨੂੰ ਹੁਣ ਆਪਾਂ ਕਿਵੇਂ, ਤੁਸੀਂ ਇਹ ਇਹ ਸੋਚਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹਦੇ ਵਿੱਚ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਇਹ ਹੋ ਰਹੀਆਂ, ਜਿਹੜੀਆਂ ਰਾਈਜ਼ ਹੋ ਰਹੀਆਂ ਨੇ, ਇੱਥੋਂ ਆਪਾਂ ਫਰਦਰ ਜਿਹੜਾ ਕਮਿਊਨਿਟੀ ਕਿੱਧਰ ਨੂੰ ਸੋਚ ਰਹੀ ਹੈ, ਕਿਹਦਾ ਰੋਲ ਹੈ, ਕਿਹਨੇ ਸਾਂਭਣਾ, ਰੀਹੈਬਿਲੀਟੇਸ਼ਨ ਕਿਵੇਂ ਹੋਏਗੀ, ਵਾਪਸੀ ਘਰਾਂ ਨੂੰ ਕਿਵੇਂ ਹੋਏਗੀ, ਜਾਂ ਇਹ ਗੈਂਗ ਵਾਰ ਕਦ ਖਤਮ ਹੋਏਗੀ, ਭਾਈਚਾਰਾ ਇਹਦੇ ਨਾਲ ਆਪਣੇ ਆਪ ਨੂੰ ਰਿਲੇਟਡ ਸਮਝਦਾ ਜਾਂ ਨਹੀਂ, ਜਾਂ ਉਹ ਇਹ ਆਪਣੇ ਆਪ ਨੂੰ ਬਾਹਰ ਸਮਝਦੇ ਵੀ ਨਹੀਂ, ਇਹ ਗੈਂਗਸਟਰ ਆਪਸ ਵਿੱਚ ਲੜਦੇ ਨੇ, ਮਰਦੇ, ਮਰੀ ਜਾਣਾ ਅਸੀਂ ਕੀ ਕਰਨਾ, ਇਹ ਸੌ ਸਵਾ ਸੌ ਜਵਾਕ ਆ, ਜਾਂ ਇਹ ਸੌ ਸਵਾ ਸੌ ਨੂੰ ਆਪਾਂ ਆਪਣੇ ਵਾਂਗੂ ਆਪਣੇ ਜਵਾਕਾਂ ਵਾਂਗੂ ਵੇਖਦੇ ਹਾਂ। ਕਮਿਊਨਿਟੀ ਦੇ ਵਿੱਚ ਔਰਗੇਨਾਈਜੇਸ਼ਨ, ਰਾਜਨੀਤਿਕ, ਸੋਸ਼ਲ ਜਿਹੜੀਆਂ ਸੈਟਅਪਸ, ਬਹੁਤ ਕੁਝ ਹੈ, ਅਤੇ ਕਮਿਊਨਿਟੀ ਇਹ ਜੇ ਕਹੀਏ ਵੀ ਕੰਮ ਨਹੀਂ ਕਰ ਰਹੀ, ਕਮਿਊਨਿਟੀ ਪੁਲਿਸ ਨਾਲ ਕੰਮ ਵੀ ਕਰਦੀ ਹੈ, ਸਾਰੀਆਂ ਟਾਊਨ ਹਾਲ ਮੀਟਿੰਗਸ ਦੇ ਵਿੱਚ ਸਾਰੇ ਆਪਾਂ ਇਕੱਠੇ ਹੁੰਦੇ ਹਾਂ, ਇਨਪੁੱਟ ਦਿੰਦੇ ਹਾਂ, ਪਰ ਕੋਈ ਨਾ ਕੋਈ ਹਲੇ ਜਿਹੜੀਆਂ ਇਹ ਜੰਜੀਰ ਦੀਆਂ ਖੋੜੀਆਂ ਨੇ ਨਾ, ਇਹ ਜੁੜੀਆਂ ਨਹੀਂ ਹੋਈਆਂ। ਕੁਝ ਨਾ ਕੁਝ ਇਸ਼ੂ ਹੈ ਜਿਹੜਾ ਕਿਤੇ ਨਾ ਕਿਤੇ ਕਨੈਕਸ਼ਨ ਜਿਹੜਾ ਟੁੱਟਿਆ ਹੋਇਆ, ਜਿਹਦੇ ਲਈ ਅਸੀਂ ਸੋਚ ਨਹੀਂ ਰਹੇ। ਨਿੱਤ ਖਬਰਾਂ, ਕਦੇ ਕੋਈ ਸੈਕਰਾਮੈਂਟੋ ਫੜ ਲਿਆ, ਕਦੇ ਕੋਈ ਇੱਕ ਟਨ ਫੀਮ ਉੱਤਰ ਗਈ ਸਰੀ ਦੇ ਵਿੱਚ, ਇੱਕ ਟਨ, ਉਸ ਤੋਂ ਬਾਅਦ ਇਹ 10 ਕੁਇੰਟਲ ਬਣਦੀ ਹੈ, ਅਤੇ ਉਸ ਤੋਂ ਬਾਅਦ 20-25 ਟੋਰਾਂਟੋ ਫੜ ਲਏ, ਉੱਥੇ ਕਤਲ, ਕੈਲਗਰੀ ਦੇ ਵਿੱਚ, ਹੁਣ ਇਹ ਅੱਗੇ ਅਲਬਰਟਾ 'ਚ ਬਹੁਤ ਗਰਮੈਸ਼ ਹੋ ਗਈ ਸੀ, ਹੁਣ ਟਿਕਿਆ ਹੋਇਆ 2 ਸਾਲ ਹੋ ਗਏ ਕਿਤੇ। ਪਰ ਸਾਡਾ ਜਿਹੜਾ ਲੋਅਰ ਮੇਨਲੈਂਡ ਹੈ, ਜਿੱਥੇ ਕਹਿੰਦੇ ਬੈਸਟ ਪਲੇਸ ਇਨ ਦਾ ਅਰਥ ਹੈ, ਜਿੱਥੇ ਹਜ਼ਾਰ ਹਜ਼ਾਰ % ਕੀਮਤਾਂ ਵੱਧ ਗਈਆਂ ਪ੍ਰੋਪਰਟੀ ਦੀਆਂ ਪਿਛਲੇ 15-16 ਸਾਲਾਂ 'ਚ, ਪ੍ਰੀ ਸੈੱਲ ਹੋ ਰਹੀਆਂ ਹਾਈ ਰਾਈਜ਼ 5-5, 4-4 ਸੌ ਯੂਨਿਟ 2-2 ਘੰਟੇ 'ਚ ਵਿਕ ਰਿਹਾ, ਪਰ ਸੇਮ ਟੋਕਨ 'ਤੇ ਜਿਹੜਾ ਆਹ ਮਾਰੋ ਮਾਰ ਹੋ ਰਹੀ ਹੈ, ਇਹਦੀ ਜ਼ਿੰਮੇਵਾਰੀ ਕਿਹਦੀ ਹੈ? 604-204-0600 ਸੁਖੀ, ਤੁਸੀਂ ਏਅਰ 'ਤੇ ਹੋ ਜੀ। ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ। ਦੇਖੋ ਇਹਦੇ ਵਿੱਚ ਤਾਂ ਆਪਾਂ ਮਤਲਬ ਹੈ ਨਾ, ਦੇਖੋ ਦੋਸਤ ਆਪਾਂ ਕਿਸੇ ਨੂੰ ਕੀ ਦੇ ਸਕਦੇ, ਕਿਉਂਕਿ ਜੇ ਆਪਾਂ ਘਰ ਤੋਂ ਹੀ ਸ਼ੁਰੂ ਕਰਾਂਗੇ ਰਹੂਗੇ ਬੱਚੇ, ਹੁਣ ਆਪਾਂ ਆਪਣੇ ਉਹਨਾਂ ਨਾਲ ਕਮਿਊਨੀਕੇਸ਼ਨ ਨਹੀਂ ਕਰਾਂਗੇ, ਜਿੱਦਾਂ ਆਪਾਂ ਸਾਡੇ ਪੇਰੈਂਟਸ ਸਾਡੇ ਨਾਲ ਕਰਦੇ ਹੁੰਦੇ ਜੋ ਅਸੀਂ ਛੋਟੇ ਹੁੰਦੇ ਸੀਗੇ, ਤੇ ਚਾਹੇ ਉੱਥੋਂ ਹੀ ਸ਼ੁਰੂ ਹੋਣਾ ਜੀ ਆਪਾਂ ਸਾਰਾ ਕੁਝ। ਜੇ ਆਪਾਂ ਤੁਸੀਂ ਅੱਗੇ ਗੱਲ ਕੀਤੀ ਸੀ ਜੇ ਆਪਾਂ ਸਰੀ ਤੋਂ ਨਿਕਲ ਕੇ ਹੋਰ ਕਿੱਥੇ ਜਾਵਾਂਗੇ, ਉੱਥੇ ਵੀ ਜੇ ਆਪਾਂ ਹੋਰ ਕਿਸੇ ਕਮਿਊਨਿਟੀ ਜਾਵਾਂਗੇ ਤਾਂ ਉੱਥੇ ਵੀ ਲੋਕੀ ਇਹ ਕਹਿਣਗੇ ਵੀ ਇਹ ਲੋਕੀ ਤਾਂ ਸਰੀ 'ਚ ਰਹਿੰਦੇ ਸੀਗੇ, ਇਹਨਾਂ ਦੀ ਕਮਿਊਨਿਟੀ ਦਾ ਇੱਦਾਂ ਦੇ ਸੀ, ਉੱਥੇ ਆਪਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਆਪਣੀ ਕਮਿਊਨਿਟੀ ਸਾਰੇ ਪਾਸੇ ਜਾਣੀ ਜਾਂਦੀ ਆ, ਸੋ ਇਹ ਆਪਾਂ ਨੂੰ ਆਪਣੇ ਅੰਦਰ ਹੀ ਝਾਕਣਾ ਪੈਣਾ ਜੀ ਵੀ ਆਪਾਂ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਸਕੂਲਾਂ ਦੇ ਵਿੱਚ ਇੱਦਾਂ ਦੀਆਂ ਕਾਨਫਰੰਸਾਂ ਜਾਂ ਕੁਛ ਵੀ ਹੋਵੇ, ਤੇ ਪਹਿਲੀ ਗੱਲ ਤਾਂ ਇਹ ਆਪਣੇ ਸਟਾਰਟ ਆਪਣੇ ਘਰੋਂ ਹੁੰਦਾ ਜੀ। ਆਪਾਂ ਆਪਦੇ ਬੱਚੇ ਦੇ ਨਾਲ ਜਦੋਂ ਆਪਣੇ ਬੱਚੇ ਨੂੰ ਪਿਓ ਦੀ ਜੁੱਤੀ ਆਉਣ ਲੱਗ ਪੈਂਦੀ ਆ, ਫਿਰ ਆਪਾਂ ਉਹਨੂੰ ਬੱਚਾ ਨਹੀਂ ਸਮਝਦੇ, ਆਪਾਂ ਉਹਨੂੰ ਫਰੈਂਡ ਬਣਾਉਂਦੇ ਹਾਂ। ਇਸ ਕਰਕੇ ਆਪਾਂ ਉਹਦੇ ਨਾਲ ਬਹਿ ਕੇ ਐਵਰੀਡੇ ਆਪਣੀ ਕਨਵਰਸੇਸ਼ਨ ਹੋਣੀ ਚਾਹੀਦੀ, ਬੱਚੇ ਕੀ ਹੋਇਆ ਸਕੂਲ ਦੇ ਵਿੱਚ, ਕਿੱਦਾਂ ਤੇਰੀ ਪੜ੍ਹਾਈ ਹੈ। ਸੋ ਜੇ ਇੱਦਾਂ ਦੀਆਂ ਆਪਾਂ ਕਮਿਊਨੀਕੇਸ਼ਨ ਕਰਾਂਗੇ, ਸੋ ਬੱਚੇ ਨੂੰ ਵੀ ਹੋਏਗਾ ਕਿ ਮੇਰੇ ਉੱਤੇ ਕੋਈ ਨਾ ਕੋਈ ਆਪਣੇ ਤਾਰ ਰੱਖ ਰਿਹਾ। ਸੋ ਇਹ ਆਪਣੇ ਆਪਣੇ ਘਰ 'ਚੋਂ ਹੀ ਸ਼ੁਰੂ ਹੋਣਾ ਜੀ। ਥੈਂਕ ਯੂ, ਧੰਨਵਾਦ ਜੀ। ਸੋ ਇਹ ਜਿਹੜਾ ਇਸ਼ੂ ਹੈ, ਇਹਦੀਆਂ ਲੇਅਰਸ ਜਿਵੇਂ ਸੁੱਖੀ ਹੁਣੀ ਦੱਸ ਕੇ ਗਿਆ ਵੀ ਘਰ ਤੋਂ ਗੱਲ ਸਟਾਰਟ ਹੋਣੀ ਹੈ। ਮਾਪੇ ਜੇ ਮੈਂ ਵੇਖਾਂ, ਹੁਣ ਪਤਾ ਨਹੀਂ ਵੀ ਇਹਨੂੰ ਕਿੱਥੋਂ ਸ਼ੁਰੂ ਕਰੀਏ। ਮਾਪੇ ਬਹੁਤ ਕੋਸ਼ਿਸ਼ ਕਰਦੇ ਆ ਜੀ ਆਪਣੇ ਜਵਾਕ ਨੂੰ, ਕੌਣ ਚਾਹੁੰਦਾ ਮੇਰਾ ਜਵਾਕ ਗੈਂਗਸਟਰ ਬਣੇ,
ਕੰਮ ਜਿਹੜਾ ਉਹ ਕਰਦੇ ਆ ਜੇ ਦੋਨੇ ਜੀ ਕਰਦੇ ਆ ਤਾਂ ਗ੍ਰੈਂਡ ਪੇਰੈਂਟਸ ਘਰੇ ਨੇ, ਪਰ ਜੇ ਫੇਰ ਵੀ ਜਿਹੜਾ ਲੋਕਲ ਸੈਟਅਪ ਹੈ ਰਹਿਣ ਦੀ ਜ਼ਿੰਦਗੀ ਰਹਿਣ ਦਾ ਖਰਚਾ ਇਸ ਦੇਸ਼ ਦੇ ਵਿੱਚ ਉਹਨੂੰ ਕਿਵੇਂ ਅਸੀਂ ਕੰਟਰੋਲ ਕਰੀਏ ਜੀ? ਉਹ ਤਾਂ ਸਾਡੇ ਹੱਥ 'ਚ ਨਹੀਂ ਹੈ ਹੁਣ, ਸਾਡੇ ਹੱਥ 'ਚ ਨਾ ਗਰੋਸਰੀ ਅਸੀਂ ਕੀਮਤ ਕੰਟਰੋਲ ਕਰਦੇ ਹਾਂ, ਨਾ ਘਰਾਂ ਦੀਆਂ ਕੀਮਤਾਂ ਕੰਟਰੋਲ ਕਰਦੇ ਹਾਂ, ਇਹ ਨਹੀਂ। ਹੁਣ ਸਾਡੇ ਕੋਲ ਕੀ ਰਹਿ ਗਿਆ? ਸਾਡੇ ਕੋਲ ਇਹ ਰਹਿ ਗਿਆ ਵੀ ਹੁਣ ਪੀੜ੍ਹੀ ਜਿਹੜੀ ਹੈ, ਖੈਰ ਇਹ ਜਿਹੜੇ ਮੁੰਡੇ ਨੇ ਇਹ ਸਾਡੇ 30 ਸਾਲ ਪਲੱਸ ਦੇ ਨੇ, ਇਹ ਮਤਲਬ ਜਵਾਨ ਹੋਏ 2000 ਦੇ ਵਿੱਚ। ਉਦੋਂ ਪਹਿਲਾਂ ਜਿਹੜਾ ਪਹਿਲਿਆਂ ਦਾ ਗੇਟ ਸੀ, ਜੇ ਤੁਸੀਂ ਦੇਖੋ 1990 ਤੋਂ ਲੈ ਕੇ 2000 ਤੱਕ 10 ਸਾਲਾਂ ਦੇ ਵਿੱਚ ਕਮਿਊਨਿਟੀ, ਜਦ ਪਹਿਲਾਂ ਜਿਹੜੇ ਕਤਲ ਵੱਡਿਆਂ ਦੇ ਗੈਂਗਸਟਰਾਂ ਦੇ ਹੋਏ, ਉਹਦੇ ਬਾਅਦ ਕਮਿਊਨਿਟੀ ਨੇ ਬਹੁਤ ਖਿਆਲ ਰੱਖਿਆ ਜਵਾਕਾਂ ਦਾ, ਹੁਣ ਵੀ ਰੱਖਦੀ ਹੈ, ਮੈਂ ਨਹੀਂ ਕਹਿੰਦਾ ਨਹੀਂ ਰੱਖਦੀ, ਪਰ ਮੇਰੇ ਖਿਆਲ ਕਿਤੇ ਨਾ ਕਿਤੇ ਇਹ ਮਜਬੂਰੀ ਹੋ ਗਈ ਕਿ ਹੁਣ ਜਵਾਕਾਂ ਨੂੰ ਛੱਡ ਕੇ ਦੋਨੇ ਜੀਆਂ ਨੂੰ ਕੰਮ ਕਰਨਾ ਪੈਣਾ ਰੋਟੀ ਖਾਤਰ। ਵੀ ਜਵਾਕ ਜਿਹੜਾ ਅਨਅਟੈਂਡਡ ਹੈ, ਉਹ ਜਿਹੜਾ ਇਜ਼ੀ ਟਾਰਗੇਟ ਹੋ ਸਕਦਾ, ਇਹ ਪੋਸੀਬਲ ਹੈ। ਬਹੁਤ ਇੱਕ ਦੋ ਕੇਸ ਇਹ ਵੀ ਨੇ ਜਿੱਥੇ ਮਾਵਾਂ ਨੇ ਕੰਮ ਨਹੀਂ ਕੀਤਾ, ਉਹ ਜਵਾਕ ਦੇ ਆਲੇ ਦੁਆਲੇ ਰਹੀਆਂ ਹਰ ਵਕਤ। ਨੰਬਰ 2, ਉਹ ਪਰਿਵਾਰਾਂ ਨੂੰ ਮੈਂ ਜਾਣਦਾ ਜਿਹੜੇ ਬਿਲਕੁਲ ਧਰਮ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ, ਪਰ ਕੀ ਛੋਟੀ ਉਮਰੇ ਧੱਕੇ ਨਾਲ ਜਿਹੜਾ ਪਟਕੇ ਬੰਨ ਕੇ ਇਕੱਠ 'ਚ ਬਿਠਾ ਕੇ ਵਾਹਿਗੁਰੂ ਵਾਹਿਗੁਰੂ ਕਰਾ ਕਰਕੇ ਇਸ ਸਿਚੁਏਸ਼ਨ ਤੋਂ ਉਹਨਾਂ ਨੂੰ ਬਚਾ ਦੇਣਗੇ? ਇਹ ਇੱਕ ਸਵਾਲ ਆ। ਦੂਜਾ ਸਵਾਲ ਜਿਹੜਾ ਅਖੀਰ ਭਾਈਚਾਰਾ ਕਰਦਾ ਵੀ ਇਹ ਤਾਂ ਦਾਤੇ ਦੇ ਹੱਥ ਹੈ, ਕਿਸੇ ਦਾ ਗੁਣੀਆਂ ਸਿੱਧਾ ਪੈ ਗਿਆ, ਕਿਸੇ ਦਾ ਨਹੀਂ, ਇਹ ਤਾਂ ਰੱਬ ਜਾਣਦਾ। ਪਰ ਕੁਝ ਨਾ ਕੁਝ ਜਿਹੜਾ ਫੇਰ ਵੀ ਕਮਿਊਨਿਟੀ ਦੇ ਤੌਰ 'ਤੇ ਕੁਝ ਨਾ ਕੁਝ ਔਰਗੇਨਾਈਜ਼ ਹੋਣਾ ਚਾਹੀਦਾ। 604-204-0600 ਔਨ ਏਅਰ ਨੰਬਰ ਹੈ ਜੀ। ਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਲਾਈਨ ਨੰਬਰ 1? ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਅ ਜੀ, ਮੈਂ ਕਹਿੰਦਾ ਜਿਹੜੀ ਆਪਣੀ ਮੈਂ ਕਮਿਊਨਿਟੀ ਸਾਰਿਆਂ ਨਾਲ ਇਹ ਅੱਗੇ ਸੀਗੀ, ਆਪਣੇ ਬੱਚੇ ਚੰਗੇ ਪਾਲਣ ਵਾਸਤੇ ਰਹੇ, ਵੀ ਉਹੀ ਆਪਣੇ ਆਪਣੇ ਸੋਸ਼ਲ ਸਟਰਕਚਰ ਨੂੰ ਆਪਾਂ 24 ਘੰਟੇ ਆਪਾਂ ਉਹਨੂੰ ਡਿਗੇ ਤੇ ਡਿਸਮੈਂਟਲ ਕਰ ਰਹੇ। ਹੁਣ ਆਪਾਂ ਕਹਿੰਦੇ ਜੀ ਬੱਚੇ ਘਰੇ ਆਉਣ, ਘਰ ਕਿੱਥੇ ਆਉਣ, ਘਰ ਤੋਂ ਆਪਾਂ ਡਿਸਟਰੋਏ ਕਰੀ ਜਾਂਦੇ ਜੀ ਇਹ ਆਪਣੀਆਂ ਜਿਹੜਾ ਸਪੈਸ਼ਲੀ ਆਪਣੇ ਕਮਿਊਨਿਟੀ ਵਾਸਤੇ ਰਹੇ। ਹੁਣ ਜੇ ਆਪਣੇ ਬੱਚੇ ਹੋਰਾਂ ਕਮਿਊਨਿਟੀਆਂ ਦੇ ਵਿੱਚ ਜਾਂਦੇ ਆ, ਵੀ ਮੈਰਜਾਂ ਮੁਰਜਾਂ ਕਰਾਉਂਦੇ, ਆਪਾਂ ਨਹੀਂ ਐਕਸੈਪਟ ਕਰਦੇ ਰਹੇ, ਆਪਦੀ ਕਮਿਊਨਿਟੀ ਦੀ ਆਪਾਂ ਨਹੀਂ ਆਪਾਂ ਵੀ ਉਹ ਵੀ ਖਤਮ ਕਰ ਰਹੇ, ਫਿਰ ਬੱਚੇ ਕਿੱਥੇ ਜਾਣਗੇ? ਉਹ ਹੁਣ ਆਪਣੇ ਮੈਂ ਦੇਖਿਆ ਸੁਣਿਆ ਵੀ ਆਪਣੀਆਂ ਬੱਚੀਆਂ ਵੀ ਡਰੱਗਾਂ ਵਿੱਚ ਜਾ ਰਹੀਆਂ, ਖਾ ਰਹੀਆਂ ਜਾਂ ਕਿੱਦਾਂ ਕੀ ਕੁਛ ਹੋ ਰਿਹਾ। ਵੀ ਮੇਰਾ ਖਿਆਲ ਆਪਾਂ ਵੀ ਜ਼ਿਆਦਾ ਆਪਾਂ ਬੱਚਿਆਂ ਨੂੰ ਕੋਈ ਦੱਸੀਏ ਵੀ ਤੁਸੀਂ ਘਰ ਕਿਹੜਾ ਤੁਸੀਂ ਕਹਿੰਦੇ ਹੋ, ਵੀ ਕਿੱਥੇ ਜਾਓ, ਵੀ ਮੁਸਲਮਾਨਾਂ ਦੇ ਜਾਓ, ਕ੍ਰਿਸਚਨਾਂ ਦੇ ਜਾਓ, ਜਾਂ ਜਿਹੜੇ ਕਿਸੇ ਨੂੰ ਨਹੀਂ ਮੰਨਦੇ ਉੱਥੇ ਜਾਓ, ਜਾਂ ਆਪਾਂ ਆਪਦਾ ਜਿਹੜਾ ਜੇ ਆਪਾਂ ਕਿਸੇ ਗੁਰਦੁਆਰੇ ਨਾਲ ਗੱਲ ਕਰੀਏ ਉਹ ਕਹਿੰਦੇ ਜੀ ਤੁਸੀਂ ਕਦੋਂ ਆਏ ਸੀ ਇੱਥੇ, ਤੁਸੀਂ ਕਿਹੜੀ ਕਾਸਟ ਨੂੰ ਬਿਲੀਵ ਕਰਦੇ ਹੈ, ਤੁਸੀਂ ਇੱਥੋਂ ਦੇ ਪੱਕੇ ਹੋ ਜਾਂ ਤੁਸੀਂ ਇਮੀਗ੍ਰੈਂਟ ਹੋ ਜਾਂ ਤੁਸੀਂ ਕਿਉਂ ਕੀ? ਚਲੋ ਇਹ ਚੀਜ਼ਾਂ ਤਾਂ ਰਹਿਣੀਆਂ ਜੀ, ਪਰ ਨਾਲ ਪ੍ਰਾਇਓਰਿਟੀ ਇਹ ਵੀ ਰੱਖਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਜਵਾਕਾਂ ਦੇ ਲਈ ਸੋਚੀਏ, ਇਉਂ ਨਾ ਸੋਚੀਏ ਉਹ ਕਿਸੇ ਦੇ ਧੀ ਪੁੱਤ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ। ਸੁਖਵਿੰਦਰ ਸਿੰਘ ਹੋਠੀ ਜੀ, ਲਾਈਨ ਨੰਬਰ 2। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਚਰਨਪਾਲ ਸਿੰਘ ਤੋਂ ਗੱਲ ਸ਼ੁਰੂ ਕਰੂੰਗਾ। ਉਹ ਵੀ ਰੇਸਿਸ ਦੇ ਖਿਲਾਫ ਲੜੇ ਸੀਗੇ, 25 ਸਾਲਾਂ ਬਾਅਦ ਉਹਦਾ ਬਦਲ ਆਇਆ, ਜੋ ਕੁਛ ਵੀ ਹੋਇਆ, ਬੁੱਟਰ ਬ੍ਰਦਰ ਆਏ ਜਾਂ ਦੂਜੇ ਆਏ, ਉਹਨਾਂ ਨੇ ਹੋਰ ਢੰਗ ਨਾਲ ਕੰਮ ਸ਼ੁਰੂ ਕੀਤਾ ਸੀਗਾ। ਉਹੀ ਨੈਕਸਟ 25 ਸਾਲਾਂ ਦੇ ਅੰਦਰ ਅੰਦਰ ਜਿਹੜੇ ਆਪਣੇ ਜਵਾਕ ਆ ਉਹਨਾਂ ਦੇ ਗੁੜਤੀ ਲੈਂਦੇ ਹੋਏ ਕਹਿ ਲਓ ਇਹ ਕੰਮ ਚ ਪੈ ਗਏ। ਔਰਟ, ਹੁਣ ਗੱਲ ਰਹੀ ਮਾਪੇ ਕੀ ਕਰਨ, ਮਾਪੇ ਬਹੁਤ ਕੁਛ ਕਰਦੇ ਆ, ਮਾਪਿਆਂ ਦਾ ਕੋਈ ਕਸੂਰ ਨਹੀਂ ਆ, ਹਰ ਕੋਈ ਜਿਹੜਾ ਵੀ ਫੋਨ ਕਾਲ ਹੁੰਦੀ ਆ ਮਾਪੇ ਉਹ ਮਾਪੇ ਨੀ ਕੁਛ ਵੀ ਕਰ ਸਕਦੇ ਇੱਥੇ, ਮਾਪਿਆਂ ਨੇ ਆਪਣਾ ਉਹਨਾਂ ਨੂੰ ਰੋਟੀ ਪਾਣੀ ਖਿਲਾਉਣਾ ਆ ਤਾਂ ਸਕੂਲੇ ਭੇਜ ਦੇਣਾ ਆ, ਜੋ ਕੁਛ ਸਿੱਖਣਾ ਉਹਨਾਂ ਨੇ ਬਾਹਰ ਸਿੱਖਣਾ ਆ। ਔਰਟ, ਚਲੋ ਇਹ ਗੱਲ ਹੋ ਗਈ। ਦੂਜੀ ਗੱਲ ਰਹੀ ਪੁਲਿਸ ਦੀ, ਪ੍ਰਸ਼ਾਸਨ ਦੀ, ਮਿਲਟਰੀ ਬਾਰਡਰ ਤੇ ਕਰਦੀ ਆ ਕੰਟਰੋਲ, ਪੁਲਿਸ ਸਿਟੀ ਦੇ ਵਿੱਚ ਕਰਦੀ ਆ, ਰਾਈਟ? ਓਕੇ, ਮੈਂ ਤਕਰੀਬਨ ਦੂਏ ਤੀਏ ਦਿਨ ਸ਼ਰਾਬ ਦੀ ਬੋਤਲ ਚੱਕ ਲੈਂਦਾ ਆ ਜੀ,
ਜਿੱਥੇ ਵੀ ਜਾਣਾ ਆ ਮੈਂ ਉੱਥੇ ਪੁਲਿਸ ਵਾਲਾ ਦੇਖਦਾ ਮੈਂ ਉੱਥੇ ਖੜਾ ਆ। ਜਿਹੜਾ ਉਹ ਲੀਕਰ ਸਟੋਰ ਆ ਉੱਥੇ ਸਿਰਫ 2 ਜਾਂ 3 ਬੰਦੇ ਅੰਦਰ ਜਾਂਦੇ ਆ ਤਾਂ ਆਪਣਾ ਬੋਤਲ ਚੱਕ ਕੇ ਬਾਹਰ ਆ ਜਾਂਦੇ ਆ ਜੀ। ਫਿਰ ਉਹਨਾਂ ਨੂੰ ਉਹ ਚੈੱਕ ਕਰਦੇ ਆ, ਮੈਨੂੰ 4 ਵਾਰੀ ਚੈੱਕ ਕਰ ਚੁੱਕੇ ਆ 2 ਮਹੀਨਿਆਂ ਚ। ਓਕੇ, ਮੇਰੇ ਪਾਏ ਹੁੰਦੇ ਆ ਗਮ ਸ਼ੂ ਪਾਏ, ਦੂਸਰੇ ਵੀ ਪਾਏ ਹੁੰਦੇ ਆ, ਆਪਣਾ ਟੋ ਸਟੀਲ ਟੋ ਵੀ ਪਾਇਆ ਹੁੰਦਾ ਆ, ਉਹਨੂੰ ਜਜਮੈਂਟ ਨੀ ਕਰਦੇ ਕਿ ਬੰਦਾ ਕੰਮ ਤੋਂ ਆਇਆ। ਨੰਬਰ 1 2 ਜਿੱਥੇ ਵਾਲਮਾਰਟ ਆ ਜਾਂ ਹੋਰ ਮੈਕਡੋਨਲਡ ਏਡੇ ਬੜੇ ਬੜੇ ਜਿੱਥੇ ਕਿ ਤਕਰੀਬਨ 100 ਤੋਂ ਵੱਧ ਆਪਣੇ ਸਿਟੀਜ਼ਨ ਜਾਂਦੇ ਆ, ਉੱਥੇ ਕੋਈ ਪੁਲਿਸ ਵਾਲਾ ਨੀ ਹੁੰਦਾ। ਇਹ ਗੱਲਾਂ ਵੀ ਦੇਖਣੀਆਂ ਪੈਣੀਆਂ ਕਿ ਇਹ ਕੰਮ ਕਰਵਾ ਰਹੇ ਆ ਕਿ ਜਾਂ ਕਰਵਾਉਣ ਦੇ ਵਿੱਚ ਇਹਨਾਂ ਦਾ ਇਹਨਾਂ ਲੋਕਾਂ ਦਾ ਹੀ ਹੱਥ ਆ। ਠੀਕ ਹੈ ਜੀ ਹੋਟੀ ਸਾਹਿਬ, ਮੈਂ ਖਬਰਾਂ ਤੋਂ ਪਹਿਲਾਂ ਇੱਕ ਕਾਲਰ ਹੋਰ ਲੈ ਲਵਾਂ। ਨਿਰਮਲ ਕੌਰ ਜੀ, ਲਾਈਨ ਨੰਬਰ 1। ਹਾਂਜੀ, ਮੈਂ ਨਾ ਇਹ ਕਹਿਣਾ ਚਾਹੁੰਦੀ ਹਾਂ ਵੀ ਜਿੱਦਾਂ ਨਾ ਸਾਰੇ ਕਹਿ ਦਿੰਦੇ ਆ ਜੀ ਮਾਪਿਆਂ ਦਾ ਕਸੂਰ ਵਾ, ਜਿੱਦਾਂ ਨਾ ਮਾਪੇ ਉਹਨਾਂ ਨੂੰ ਜਿੱਦਾਂ ਵੀ ਚੰਗੀ ਤਰ੍ਹਾਂ ਪਾਲਦੇ ਨੀ ਜਾਂ ਉਹ ਘਰ ਨੀ ਹੁੰਦੇ ਜੀ, ਬੱਚੇ ਇਕੱਲੇ ਘਰ ਹੁੰਦੇ ਆ ਜੀ। ਮੇਰੇ ਜਿੱਦਾਂ ਬਹੁਤ ਨੇੜਿਓ ਜਿੱਦਾਂ ਨਾ ਉਹ ਮੁੰਡਾ 1998 ਚ ਮਾਰਿਆ ਗਿਆ ਸੀਗਾ। ਅੱਛਾ ਜੀ। ਅਜੇ 22 ਸਾਲ ਹੋਣ ਚ ਥੋੜੇ ਦਿਨ ਰਹਿੰਦੇ ਸੀਗੇ। ਅੱਛਾ ਜੀ। ਤੇ ਉਹ 5 ਭੈਣ ਭਰਾ ਸੀਗੇ, ਸਾਰਿਆਂ ਤੋਂ ਵੱਡਾ ਭਰਾ, ਉਤੋਂ ਛੋਟੀਆਂ 3 ਭੈਣਾਂ, ਇਹ 5ਵਾਂ ਸੀ ਛੋਟਾ। ਅੱਛਾ ਜੀ। ਤੇ ਉਹ ਵੱਡੇ ਭੈਣ ਭਰਾ ਪਤਾ ਨੀ ਲੱਗਾ ਕਦੋਂ ਉਹ ਪੜ ਗਏ, ਚੰਗੀਆਂ ਨੌਕਰੀਆਂ ਤੇ ਲੱਗ ਗਏ। ਇਹੜਾ ਛੋਟਾ ਸੀ ਇਹ ਜਿੱਦਾਂ 11ਵੀਂ ਚ ਮੇਰਾ ਖਿਆਲ ਪੜਦਾ ਸੀਗਾ। ਅੱਛਾ ਜੀ। ਤੇ ਉਹ ਜਿੱਦਾਂ ਇਹ ਉੱਥੇ ਸਕੂਲਾਂ ਜਿੱਦਾਂ ਵੀ ਹੁੰਦੇ ਕਿ ਨਹੀਂ, ਅਸੀਂ ਆਪ ਫਰੈਂਡ ਸਾਡੇ ਵੱਖਰੇ ਆ, ਹੋਰ ਫਰੈਂਡ ਵੱਖਰੇ ਹੁੰਦੇ ਨਾ, ਜਿੱਦਾਂ ਵੀ ਪਾਰਟੀਆਂ ਨੀ ਜਿੱਦਾਂ ਡਰੱਗ ਨੀ ਓਦਾਂ ਹੀ ਹੁੰਦੇ, ਇਹ ਸਾਡਾ ਗਰੁੱਪ ਆ ਤੁਹਾਡਾ ਗਰੁੱਪ ਆ ਜੀ। ਉਹ ਇਸ ਮੁੰਡੇ ਦੇ ਫਰੈਂਡ ਨੂੰ ਉਹ ਦੂਸਰੇ ਗਰੁੱਪ ਦੇ ਨੇ ਨਾ ਕੁੱਟ ਸਿੱਟਿਆ। ਅੱਛਾ ਜੀ। ਤਾਂ ਇਹ ਤਕੜਾ ਸੀਗਾ, ਇਹਨੇ ਜਿਹੜੇ ਇਹਦੇ ਫਰੈਂਡ ਨੂੰ ਕੁੱਟਿਆ ਸੀਗਾ ਇਹਨੇ ਉਹਨੂੰ ਕੁੱਟ ਦਿੱਤਾ। ਅੱਛਾ ਜੀ। ਤੇ ਉਹ ਸਕੂਲ ਵਾਲਿਆਂ ਨੇ ਇਹਨੂੰ ਸਕੂਲ ਚੋਂ ਬਾਹਰ ਕੱਢ ਦਿੱਤਾ। ਅੱਛਾ ਜੀ। ਤੇ ਇਹ ਜਿੱਦਾਂ ਵੀ ਹੋਰ ਸਕੂਲ ਚ ਫੇਰ ਖਰੇ ਪਤਾ ਨੀ ਵੀ ਜਾ ਸਕਦਾ ਸੀਗਾ, ਪਰ ਜਿੱਦਾਂ ਹੁਣ ਬੱਚਿਆਂ ਦੀ ਨਾ ਜੇਦ ਹੁੰਦੀ ਆ ਵੀ ਮੇਰਾ ਜਦ ਉਹਨੇ ਕੁੱਟਿਆ ਮੇਰਾ ਫਰੈਂਡ, ਮੈਂ ਉਹਨੂੰ ਕੁੱਟ ਦਿੱਤਾ, ਵੀ ਉਹਨੂੰ ਕਿਉਂ ਨੀ ਕੱਢਿਆ ਮੈਨੂੰ ਕੱਢਿਆ। ਤੇ ਉਹ ਕਵੇ ਮੈਂ ਉਸੇ ਸਕੂਲ ਚ ਜਾਣਾ, ਘਰਦਿਆਂ ਨੇ ਉਹਦੀ ਬਹੁਤ ਹੀ ਦਾਹ ਨਾ ਕੀਤਾ ਵੀ ਸਕੂਲ ਹੀ ਉਹਦੀ ਭੈਣਾਂ ਨੇ ਛੋਟੀਆਂ ਭੈਣਾਂ ਉਹਨਾਂ ਬਹੁਤ 3 ਭੈਣਾਂ ਬਹੁਤ ਪਿਆਰ ਕਰਦੀਆਂ ਸੀ, ਭਰਾ ਵੀ ਬਹੁਤ ਪਿਆਰ ਕਰਦਾ ਸੀਗਾ, ਮਾਂ ਪਿਓ ਜਿੱਦਾਂ ਬਹੁਤ ਜ਼ੋਰ ਲਾਇਆ, ਕਹਿੰਦਾ ਨਹੀਂ ਮੈਂ ਹੋਰ ਸਕੂਲ ਨੀ ਜਾਣਾ, ਵੀ ਜਦ ਉਹ ਨੀ ਅਕਸੈਪਟ ਕਰਦੇ ਵੀ ਕਿੱਦਾਂ ਸਕੂਲ ਜਾ ਸਕੇ। ਮੁੜ ਕੇ ਜਿੱਦਾਂ ਹੁਣ ਮਾਂ ਨੇ ਸ਼ਾਮ ਨੂੰ ਕੰਮ ਤੇ ਜਾਂਦੀ ਸੀਗੀ, ਭੈਣਾਂ ਘਰ ਹੁੰਦੀਆਂ ਸੀਗੀਆਂ, ਤੇ ਉਹ ਜਿੱਦਾਂ ਜਦੋਂ ਹੁਣ ਵਿਹਲਾ ਨਿਆਣਾ ਆ ਉਹਨੇ ਫਰੈਂਡਾਂ ਨਾਲ ਫਿਰਨਾ, ਜਿੱਦਾਂ ਫਰੈਂਡ ਵੀ ਉਹੀ ਜਿਹੜੇ ਨਹੀਂ ਸਕੂਲੇ ਜਾਂਦੇ ਹੈਗੇ, ਤੇ ਸ਼ਾਇਦ ਸੁਣਿਆ ਹੋਊਗਾ ਬਿੰਦੀ ਜੋਹਲ, ਉਸ ਟਾਈਮ ਜਿੱਦਾਂ ਕਿਸੇ ਨੇ ਉਸ ਮੁੰਡੇ ਨੂੰ ਜਿੱਦਾਂ ਮੇਰੇ ਡਿਸਟੈਂਸ ਕਜ਼ਨ ਦੇ ਮੁੰਡੇ ਨੂੰ ਉਹਦੇ ਨਾਲ ਬੈਠੇ ਨੂੰ ਉਹਦੇ ਉਹ ਕੀ ਕਹਿੰਦੇ ਆ ਜਿੱਦਾਂ ਮੈਨੂੰ ਪਤਾ ਨੀ ਵਹੀਕਲ ਦਾ ਨਾਂ, ਜਿੱਦਾਂ ਕਾਰ ਨੀ ਜਿੱਦਾਂ ਹੋਰ ਕੁਛ ਜਿੱਦਾਂ, ਚਲੋ ਉੱਥੇ ਬੈਠੇ ਨੂੰ ਦੇਖਿਆ ਜਿੱਦਾਂ ਨਾ, ਫੇਰ ਘਰਦਿਆਂ ਨੇ ਵਰ ਜਾ ਵੀ ਤੂੰ ਇਹਨਾਂ ਮੁੰਡਿਆਂ ਨਾਲ ਫਿਰ, ਫੇਰ ਬਾਅਦ ਚ ਉਹ ਜਿੱਦਾਂ ਪਤਾ ਨੀ ਉਹ ਕਿਸੇ ਨੇ ਦੇਖਿਆ ਉਹ ਕਿਸੇ ਨੂੰ ਨਾ ਡਰੱਗ ਦੇਣ ਗਿਆ ਸੀ ਮੁੰਡਾ ਜਿਹੜਾ ਮੇਰਾ ਕਜ਼ਨ ਦਾ ਮੁੰਡਾ ਜਿੱਦਾਂ ਨਾ, ਤੇ ਉਹ ਜਿੱਦਾਂ ਕਹਿੰਦੇ ਨਾ ਵੀ ਡਾਇਲ ਡੋਪ ਯੈਸ ਯੈਸ ਹਾਂ, ਤੇ ਉਹ ਜਿੱਦਾਂ ਹੁਣ ਉਹਨੂੰ ਕਿਸੇ ਨੇ ਫਿਰ ਮਾਰ ਦਿੱਤਾ ਸੀਗਾ ਜੀ, ਤੇ ਉਹ ਪਤਾ ਨੀ ਕਿਸੇ ਨੇ ਮਾਰਿਆ ਸੀਗਾ, ਪਰ ਸੀ ਜਿੱਦਾਂ ਉਹ ਆਇਆ ਸੀ ਘਰ ਨੂੰ ਜਿੱਦਾਂ ਫਰੈਂਡ ਨੇ ਉਤਾਰਿਆ ਜਿੱਦਾਂ, ਤੇ ਥੋੜੇ ਜਦੋਂ ਉਹ ਨਿਕਲਿਆ ਤੇ ਉਹ ਲੁਕਿਓ ਸੀਗੇ, ਤੇ ਉਹ ਦੌੜਾ ਜਿੱਦਾਂ ਕਾਫੀ ਘਰ ਛੱਡ ਕੇ ਉਹਨਾਂ ਦੇ ਘਰ ਤੋਂ, ਉੱਥੇ ਸਵੇਰ ਨੂੰ ਪਤਾ ਲੱਗਾ ਸੀ ਵੀ ਉਹਦੀ ਲਾਸ਼ ਜੀ। ਇਹਦਾ ਮਤਲਬ ਜਿੱਦਾਂ ਹਨਾ ਵੀ ਮਾਪਿਆਂ ਦਾ ਇਹ ਕਸੂਰ ਨੀ ਹੈਗਾ, ਨਿਆਣੇ ਜਦੋਂ ਫਿਰ ਪਤਾ ਨੀ ਉਹਨੂੰ ਕੀ ਹੋ ਜਾਂਦਾ, ਜਿਹੜੇ ਏਦਾਂ ਸਕੂਲ ਵੱਲ ਧਿਆਨ ਘੱਟ ਕਰਦੇ ਆ ਜਾਂ ਹੋਰ ਚੀਜ਼ਾਂ ਚ ਉਹਨਾਂ ਦੇ ਨਾਲ ਰਲ ਜਾਂਦੇ ਆ, ਜਿਹੜੇ ਉਹ ਲੱਗਦੇ ਵੀ ਉਹਨੂੰ ਕੋਈ ਕਾਰ ਆਇਆ ਉਹਨੂੰ ਖੁਸ਼ ਹੋ, ਮੈਨੂੰ ਹੁਣ ਪਤਾ ਨੀ ਵੀ ਕੀ ਉਹਦੇ ਦਿਮਾਗ ਸੀ ਵੀ ਜਿਹੜਾ ਉਹ ਜਿੱਦਾਂ ਵੀ ਉਹਨਾਂ ਨੂੰ ਫਰੈਂਡ ਉਹਨੇ ਬਣਾ ਲਿਆ। ਧੰਨਵਾਦ ਭੈਣ ਜੀ ਗੱਲਬਾਤ ਕਰਨ ਲਈ। ਗੱਲਬਾਤ
ਸੈਟਰਡੇ ਨੂੰ ਹੋਏ ਇੱਕ ਕਤਲ ਦੇ ਬਾਰੇ ਮੈਂ ਕਰ ਰਿਹਾ ਸੀ ਅਤੇ ਕੁਛ ਸਮਾਂ ਹੋਰ ਮੈਂ ਇਸ ਵਿਸ਼ੇ 'ਤੇ ਗੱਲ ਕਰਨੀ ਚਾਹੁੰਦਾ ਜਿਵੇਂ ਇੱਕ ਭੈਣ ਜੀ ਦੱਸ ਕੇ ਗਏ ਨੇ ਵੀ ਕਿਸ ਤਰ੍ਹਾਂ ਉਹਨਾਂ ਦੇ ਹੱਥ ਦੇ ਵਿੱਚੋਂ ਪਰਿਵਾਰ ਦੇ ਇਹ ਗੱਲ ਨਿਕਲ ਗਈ ਗਰੁੱਪਸ ਜਿਹੜੇ ਨੇ ਓਬੀਅਸਲੀ ਸਕੂਲ ਦੇ ਵਿੱਚ ਜਿਹੜੇ ਪੰਜ ਇਕੱਠੇ ਦੋਸਤ ਰਹਿੰਦੇ ਉਹਨਾਂ ਦੀ ਜਾਂ ਲੜਾਈ ਹੋ ਪੈਂਦੀ ਹੈ ਉਹ ਆਪਣੀ ਲੜਾਈ ਹੋ ਜਾਂਦੀ ਹੈ ਉਸ ਤੋਂ ਬਾਅਦ ਮੁੰਡਾ ਜਿਹੜਾ ਸਕੂਲੋਂ ਕੱਢਿਆ ਜਾਂਦਾ ਸਕੂਲੋਂ ਕੱਢਿਆ ਜਾਂਦਾ ਬਾਕੀਆਂ ਨੇ ਤਾਂ ਕੰਮ 'ਤੇ ਜਾਣਾ ਉਹ ਇਕੱਲਾ ਇਕੱਲੇ ਦੇ ਸੰਬੰਧ ਹੋ ਗਏ ਸੰਬੰਧਾਂ ਦੇ ਵਿੱਚੋਂ ਡਾਇਲ ਡੋਪ ਕੀ ਕੋਰੀਅਰ ਦਾ ਕੰਮ ਕੋਰੀਅਰ ਕੀ ਹੈ ਉਹ ਸਭ ਨੂੰ ਪਤਾ ਕੁਛ ਨਾ ਕੁਛ ਡਿਲੀਵਰ ਕਰਨਾ ਡਰੱਗ ਡਿਲੀਵਰ ਕਰਨੀ ਆ ਉੱਥੇ ਕੋਈ ਪੈਸਿਆਂ ਦਾ ਰੌਲਾ ਪੈਸਿਆਂ ਦੇ ਰੌਲੇ ਤੋਂ ਬਾਅਦ ਜਿਹੜਾ ਉਹ ਇਹ ਸਿੱਟੇ ਨੇ ਇਹ ਤਾਂ ਜਿਹੜਾ ਬਹੁਤ ਚੱਲਦਾ ਰਿਹਾ ਹੁਣ ਜਿਹੜੀ ਇਹ ਗੈਂਗ ਵਾਰ ਆ ਇਹ ਤਾਂ ਹੁਣ ਇੱਕ ਬਦਲਾ ਇੱਕ ਦੂਜੇ 'ਤੇ ਉਹਨੇ ਇਹਨੂੰ ਮੈਨੂੰ ਮਾਰਿਆ ਸਾਡਾ ਪਰਿਵਾਰ ਦਾ ਮਾਰਿਆ ਸੀ ਓਬੀਅਸਲੀ ਹੁਣ ਜਿਨ੍ਹਾਂ ਦੇ ਸਾਹਮਣੇ ਭਾਈਆਂ ਦੇ ਸਾਹਮਣੇ ਉਹਨਾਂ ਦੇ ਭਾਈ ਮਾਰੇ ਗਏ ਨੇ ਉਹ ਟਿਕਣਾ ਕਿਹਨੇ ਆ ਇੱਕ ਗੱਲ ਜ਼ਰੂਰ ਮੰਨਣੀ ਪਊਗੀ ਕਿ ਸਾਡੀ ਵਿਰਾਸਤ ਸਾਡੀ ਹੈਰੀਡਿਟੀ ਜਿੱਥੋਂ ਅਸੀਂ ਆਏ ਹਾਂ ਇੱਕ ਜੱਟਵਾਦ ਦਾ ਕੋਡ ਆ ਜਿਹੜਾ ਉਹ ਵੀ ਨਾਲ ਹੀ ਹੈ ਉਹ ਇਉਂ ਨਹੀਂ ਇਹ ਗੈਂਗਿਜ਼ਮ ਦੇ ਵਿੱਚ ਜੇ ਕੌਮਾਂ ਲਈ ਲੜਨ ਵਾਲੇ ਜੰਗਜੂਆਂ ਦੀ ਗੱਲ ਕਰੀਏ ਕੌਮਾਂ ਤੋਂ ਨਿਸ਼ਾਵਰ ਆਪਣੇ ਆਪ ਕਰਨ ਵਾਲਿਆਂ ਦੀ ਗੱਲ ਕਰੀਏ ਉਹ ਵੀ ਉਹੀ ਬਲੱਡ ਲਾਈਨ ਹੈ ਮਤਲਬ ਜਿਹੜੀਆਂ ਮਾਰਸ਼ਲ ਕੌਮਾਂ ਨੇ ਉਹਨਾਂ ਦੇ ਵਿੱਚੇ ਲੜਨ ਦਾ ਜਿਹੜਾ ਇੱਕ ਬਹੁਤ ਵੱਡਾ ਇਹ ਸੁਭਾਅ ਜਿਹੜਾ ਪਾਇਆ ਜਾਂਦਾ ਹੈ ਜਿਹੜਾ ਇੱਕ ਦੂਜੇ ਨੂੰ ਤੋਂ ਫਿਰ ਝੱਲਣਾ ਅੱਗੇ ਉਸ ਨੂੰ ਐਕਸੈਪਟ ਕਰਨਾ ਮਾਫ਼ੀ ਵਾਲਾ ਰੌ ਬਹੁਤ ਘੱਟ ਆ ਭਾਈਚਾਰੇ 'ਚ ਪਰ ਇਹਦਾ ਹੁਣ ਇਲਾਜ ਵੀ ਇਹ ਗੱਲਾਂ ਤਾਂ ਕਰ ਲੈਂਦੇ ਆ ਹਰ ਹਫ਼ਤੇ ਹੁਣ ਆ ਪਿਛਲੇ ਦੋ ਮਹੀਨਿਆਂ ਦੇ ਵਿੱਚ ਹੀ ਜੇ ਕਤਲ ਤੁਸੀਂ ਗਿਣ ਲਓ ਘਰਾਂ ਦੇ ਘਰ ਖਾਲੀ ਹੋ ਗਏ ਪੈਸੇ ਧੇਲੇ ਦੀ ਕਮੀ ਨਹੀਂ ਕਿਸੇ ਕੋਲ ਪਰ ਫਿਰ ਵੀ ਜਵਾਕ ਹੱਥੋਂ ਨਿਕਲ ਗਏ ਲੋਕ ਕਹਿ ਰਹੇ ਨੇ ਜਿਹਦੇ ਕੋਲ ਪੈਸਾ ਹੋਵੇ ਇੱਥੇ ਪ੍ਰਾਈਵੇਟ ਐਜੂਕੇਸ਼ਨ ਕਰਾਓ ਜਵਾਕਾਂ ਨੂੰ ਪੜ੍ਹਾਓ ਪੈਸਾ ਦਿਖਾਓ ਬੱਚੇ ਨੂੰ ਪੈਸੇ ਦਾ ਟੇਸਟ ਦਿਖਾਓ ਚੜ੍ਹਦੀ ਵਿਰੇਸ ਦੇ ਵਿੱਚ ਕਿਵੇਂ ਹਿੱਲ ਜੂਗਾ ਜਵਾਕ ਕਈਆਂ ਦਾ ਸਕੂਲ ਆਫ ਥਾਟ ਇਹ ਹੈ ਬਸਰਾਜ ਸਾਹਿਬ ਕੀ ਕਹਿਣਾ ਚਾਹੁੰਦੇ ਹਾਂਜੀ ਪਹਿਲਾਂ ਤਾਂ ਬੜੇ ਦੁੱਖ ਦੀ ਗੱਲ ਹੈਗੀ ਆ ਜਿਹੜੀ ਇਹ ਘਟਨਾ ਵਾਪਰੀ ਆ ਦਿਨ ਦਿਹਾੜੇ ਭੀੜ ਭੜੱਕੇ ਦੇ ਵਿੱਚ ਗਿੱਲ ਸਾਹਿਬ ਜੀ ਤੁਸੀਂ ਸਾਰਾ ਹੀ ਤਫਸੀਲ ਵਿੱਚ ਦੱਸ ਰਹੇ ਹੈਗੇ ਆ ਜੀ ਦੇਖੋ ਇਹਦੇ ਉੱਤੇ ਜੇ ਇਹਦੀ ਸ਼ੁਰੂਆਤ ਆਪਾਂ ਦੇਖੀਏ ਹੁਣ ਚਲੋ ਹਰੇਕ ਦਾ ਆਪਣਾ ਆਪਣਾ ਹੁੰਦਾ ਜੀ ਹੈ ਨਾ ਜੀ ਜੀ ਸ਼ੁਰੂਆਤ ਜਿਸ ਵੇਲੇ ਹੁਣ ਪਿਛਲੇ ਭੈਣ ਜੀ ਹੁਣੀ ਵੀ ਬਿੰਦੀ ਜੋਲ ਉਹਨਾਂ ਦੀ ਗੱਲਾਂ ਕਰਦੇ ਸੀਗੇ ਉਹ ਸੀਗੀ ਉਸ ਵੇਲੇ ਜਦੋਂ ਬੱਚਿਆਂ ਦੇ ਨਾਲ ਡਿਸਕ੍ਰਿਮੀਨੇਸ਼ਨ ਸ਼ੁਰੂ ਹੋਈ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾਂ ਕੁਛ ਹੋਰ ਰੱਖ ਲਓ ਉੱਥੇ ਫਿਰ ਉਹੀ ਤੁਹਾਡੀ ਜਿਹੜੀ ਗੱਲ ਆ ਜੱਟ ਪੁਣਾ ਆ ਗਿਆ ਫਿਰ ਹਨਾ ਤੇ ਉੱਥੋਂ ਉਹਨਾਂ ਨੂੰ ਫਿਰ ਆਪਣੇ ਆਪ ਨੂੰ ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰੀ ਹੁੰਦੇ ਆ ਉਹਨਾਂ ਦੇ ਸ਼ਿਕਾਰ ਹੋ ਗਏ ਉਹਨਾਂ ਕੋਲ ਪਾਵਰ ਆ ਗਈ ਬਹੁਤ ਜ਼ਿਆਦਾ ਜਦੋਂ ਪਾਵਰ ਆ ਗਈ ਉਹਦੇ ਨਾਲ ਨਾਲ ਫਿਰ ਪੈਸਾ ਵੀ ਆ ਗਿਆ ਜੀ ਫਿਰ ਇਹ ਕੀ ਕਹਿੰਦੇ ਹੱਡਾ ਰੋੜੀ ਦੀ ਹੱਡਾ ਰੋੜੀ ਵਾਲਾ ਕੁੱਤਾ ਜਿਹੜਾ ਹੁੰਦਾ ਨਾ ਫਿਰ ਉਹਨੂੰ ਪਿੰਡ ਦੀਆਂ ਰੋਟੀਆਂ ਚੰਗੀਆਂ ਲੱਗਦੀਆਂ ਨਹੀਂ ਹੈਗੀਆਂ ਦੇਖੋ ਮੈਂ ਆਈ ਐਮ ਸੌਰੀ ਮੇਰੀ ਗੱਲ ਕਹਿਣੇ ਤੋਂ ਭਾਵ ਇਹ ਹੈਗਾ ਕਿ ਇਹ ਹੈ ਤਾਂ ਇਹਦੇ ਪਿੱਛੇ ਬਿਹਾਈਂਡ ਗੱਲ ਸਾਹਿਬ ਪੈਸਾ ਹੀ ਆ ਨਾ ਸ਼ੋਹਰਤ ਵਧੀਆ ਗੱਡੀਆਂ ਖੁੱਲੇ ਪੈਸੇ ਅੜਾਉਣੇ ਜਾ ਕੇ ਉੱਥੇ ਬਾਰਾਂ ਦੇ ਵਿੱਚ ਡਾਊਨ ਟਾਊਨ ਇੱਧਰ ਉੱਧਰ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਕਿਉਂਕਿ ਈਜ਼ੀ ਮਨੀ ਬਹੁਤ ਸੁਖਾਲੀ ਮਨੀ ਬਣਨ ਲੱਗ ਪਈ ਨਾ ਇਹ ਬਟ ਇਹਦਾ ਰਿਜ਼ਲਟ ਆ ਜਿਹੜਾ ਇਹ ਮਾੜਾ ਹੀ ਹੁੰਦਾ ਕਿਉਂਕਿ ਕਹਿੰਦੇ ਜਿਸ ਕਾ ਕੰਮ ਸੀ ਕੋ ਸਾਜੇ ਇਹ ਕੰਮ ਪਹਿਲਾਂ ਵੀ ਹੁੰਦੇ ਸੀਗੇ ਡਰੱਗ ਪਹਿਲਾਂ ਵੀ ਵਿਕਦੀ ਸੀਗੀ ਪ੍ਰੋਸਟੀਟਿਊਸ਼ਨ ਆਪਾਂ ਦੇ ਕਹੀਏ ਜਿਸਮ ਦੇ ਬਾਜ਼ਾਰ ਪੁਰਾਣੇ ਸਮਿਆਂ 'ਚ ਵੀ ਹੁੰਦੇ ਸੀਗੇ ਬਟ ਉਹਨਾਂ ਵਿੱਚ ਹਰੇਕ ਹੀ ਬੰਦਾ ਮੁਬੱਲ ਨਸੀ ਹੁੰਦਾ ਹੈਗਾ ਹੁਣ ਜਿੱਦਾਂ ਕਿ ਆਪਾਂ ਕਹੀਏ ਪਾਸ ਕਲੋਨੀਆਂ ਘਰਾਂ ਦੇ ਵਿੱਚ ਆ ਕੇ ਵੜ ਗਿਆ ਇਹ ਔਰ ਗੱਡੀਆਂ ਬਾਜ਼ਾਰਾਂ ਦੇ ਵਿੱਚ ਵਿਕਣ ਲੱਗ ਪਿਆ ਹੈਗਾ ਇਹ ਡਰੱਗ ਕਹਿ ਲਈਏ ਆਪਾਂ ਨੂੰ ਚਾਹੇ ਪੰਜਾਬ ਹੋਵੇ ਚਾਹੇ ਕੈਨੇਡਾ ਹੋਵੇ ਜੀ ਚਾਹੇ ਕੋਈ ਵੀ ਕੰਟਰੀ ਹੋਵੇ ਚਾਹੇ ਅਮੈਰੀਕਾ ਹੋਵੇ ਜਿਹੜੇ ਛੋਟੇ ਲੈਵਲ 'ਤੇ ਆ ਨਾ ਫਿਰ ਉਹ ਹਮੇਸ਼ਾ ਹੀ ਆਪਣਾ ਆਪਣਾ ਕਬਜ਼ਾ ਵਧਾਉਣ ਦੀ ਕੋਸ਼ਿਸ਼ ਕਰਦੇ ਆ ਇਲਾਕਾ ਵਧਾਉਣ ਦੀ ਕੋਸ਼ਿਸ਼ ਕਰਦੇ ਆ ਪਹਿਲਾਂ ਮਾਫੀਏ ਹੁੰਦੇ ਸੀ ਦੇਖੋ ਹੈਲਜ਼ ਐਂਜਲ ਇੱਥੇ ਸੀਗਾ ਬਹੁਤ ਵੱਡਾ ਉਹ ਕਦੇ ਨਹੀਂ ਸਟ੍ਰੀਟਾਂ ਉੱਤੇ ਲੜਾਈਆਂ ਕਰਦੇ ਨਹੀਂ ਕਰਦਾ ਬਿਲਕੁਲ ਕੋਈ ਕਿਸੇ ਪਬਲਿਕ ਨੂੰ ਉਹਦੇ ਨਾਲ ਕੋਈ ਖਤਰਾ ਨਹੀਂ ਹੁੰਦਾ ਹੈਗਾ ਔਰ ਉਹ ਮੈਂਬਰ ਆਪਣਾ ਬਣਾਉਂਦੇ ਸੀਗੇ ਉਹਨਾਂ ਦਾ ਇੱਕ ਤਰੀਕਾ ਹੁੰਦਾ ਸੀ ਇੱਕ ਪ੍ਰੋਸੀਜਰ ਹੁੰਦਾ ਸੀਗਾ ਰੰਗ ਰੂਟ ਜਿਹਨੂੰ ਆਪਾਂ ਬਸਰਾ ਸਾਹਿਬ ਹੁਣ ਵੀ ਰਾਈਵਲੀ 'ਚ ਬਹੁਤ ਘੱਟ ਜਾਂਦੇ ਨੇ ਉਹ ਆਪਸ ਵਿੱਚ ਕਦੇ ਨਹੀਂ ਮਾਰਦੇ ਇਟਾਲੀਅਨ ਮੌਬ ਹੈ ਸਾਰਾ ਕਬੈਕ ਦੇ ਵਿੱਚ ਜਿਹੜੇ ਜਿਹੜੇ ਹਾਰਡਕੋਰ ਗੈਂਗਸ ਨੇ ਉਹ ਨਹੀਂ ਮਾਰਦੇ ਸਾਡੇ ਆਪਸ ਵਿੱਚ ਇਹਦੇ ਨਾਲੋਂ ਪੈਸੇ ਦੇ ਨਾਲੋਂ ਮੈਨੂੰ ਲੱਗਦਾ ਜ਼ਿੱਦ ਤੇ ਦੁਸ਼ਮਣੀ ਵੱਡੀ ਹੈ ਇਹਦੇ ਹੁਣ ਦੇਖੋ ਇਹ ਚਕਾ ਚੌਂਧ ਵਾਲੀ ਦੁਨੀਆ ਨਾ ਜਿੱਦਾਂ ਬੰਬੇ ਦੀ ਫਿਲਮ ਨਗਰੀ ਨੂੰ ਆਪਾਂ ਕਹਿੰਦੇ ਹਾਂ ਚਕਾ ਚੌਂਧ ਉੱਥੇ ਹੈ ਨਾ ਜਾ ਕੇ ਮਤਲਬ ਕਿ ਚਕਾ ਚੌਂਧ ਕੀ ਪੈਸਾ
और यह हम साढ़े बच्चे मेरे हम चलो मैं कहना नहीं हूं क्योंकि हम मेरा बच्चा बड़ा हो गया काफी और अज तो चार पांच साल पहला वह घूमन लग पाया इन्होंने गिल साहब मैं पता उस वेले मतलब मेरे उत्ते की बीती बट वह बच्चे फिर भी मेरी इन्नी को ट्यून अप सी कि असं बेपुत एक दूजे बीएंगे फ्रेंडली बिहेव करते सके सो उन्हें मैंनू सारिया गलां दसिया कि होंगे 13-13 साल के बच्चे घरों कह के मेरा दोस्त का बर्थडे आ पार्टी बसा में चढ़ के जाते हैं और जिसे कोल पैसे आ उहदे नाल उहदियां गर्लफ्रेंडां होंदियां चार चार जणियां देखो यह मुढ़ इत्थों बजदा हैगा ते जिहड़ा सधारण साडे वर्गे घरां दे जिहड़े बच्चे आ फिर उह की कहिंदे यार हुण कई बंदे साडे भरा जिहड़े कंस्ट्रक्शन इंडस्ट्री विच उह सोचदे ने खरा साडी गल करदे नहीं उहनां दी गल नहीं हुंदी हैगी इह गल हुंदी हैगी आ जिहड़े वड्डे मगरमच्छ बन गए आ जिन्हां दे कोल बेहिसाबा धन आ गया इस वेले चाहे वह किसी तरह भी आया हैगा तुहानूं पता ही इत्थे हुण मतलब के अपने आप नूं बिल्डर तो थले कहाउंदे ही नहीं है मतलब उन्होंने यही लगता है कि दुनिया साडी जेब विच आ एम पी भी साडी जेब विच एम एल ए भी साडी जेब विच आ मेयर सारिया सिटिया का ही अपनी जेब च रखते फिर उत्थे पैसे की कोई कमी नहीं धन धन की कोई कमी नहीं बल दे लई फिर वो नाल अपने चेले बल के होर बना लेंदे आ फिर वो बच्चे जिस वेले उन्होंने लगता है वो फिर कहिंदे यार भई इह जिहड़ा ड्रग खा रहे आ पी रहे आ सरेआम पार्टी बसा दे विच बच्चे अपने सुखा जूस करते सके किन्ने इत्थे एक बस एक्सीडेंट हो गया सीगा गिल साहब किसी हम इस नाकामी कि जे आप कही गवर्नमेंटा की भी नाकामी हैगी इनफोर्समेंट की नाकामी बहुत वड्डी आ जेड़े इतने के रूल एंड रेगुलेशन है वो बहुत सॉफ्ट आ कनेडियन वैल्यूज आ मैं मानता इस गल इस कंट्री के बाकिया ही जिन्हें क्राइम करना से जुदे महल च रेंदे से जेड़े आम सधारण लोग से अपने भुग बसते थे उन्होंने किसी ना कोई मतलब नहीं है सो जो सारा कुछ रलगढ़ हो गया जी ये हम तुम दस के हटे के कई परिवार के बच्चे से अपने हम कई जिड़िया हम शुरू शुरू के आप 96-97-98 दी गल देख लीए गिल साहब जी जी अपने की कहना है अपने खालसा दरबार के मोहरी परिवार है उन्होंने बच्चा डेल्टा के रह लग पाया हम की करे बेचारे आप इतने जी मापिया की गलती मापे नहीं सामने मापे तो बेचारे एक अपने 6 महीने के बच्चे के चपेट नहीं मार सकते है साल के बच्चे के ਤੁਸੀਂ ਉਹਨਾਂ ਨੂੰ ਆ ਕੇ ਢਾ ਲੈਂਦੇ ਆ ਤੁਸੀਂ ਉਹਨਾਂ ਨੂੰ ਸੱਦ ਕੇ ਉਹਨਾਂ ਕੋਲ ਬੱਚਾ ਖੋਣੇ ਦੀ ਧਮਕੀ ਦਿੰਦੇ ਆ ਸੋ ਮਾਪੇ ਵਿਚਾਰੇ ਕੀ ਕਰ ਲੈਣਗੇ ਉਹਦੇ ਵਿੱਚ ਆਮ ਸਧਾਰਨ ਦੱਸੋ ਇੱਥੇ ਕਿਸੇ ਨੇ ਕਿਸੇ ਤੋਂ ਪੈਸੇ ਲੈਣੇ ਆ ਉਹਨੂੰ ਫੋਨ ਨਹੀਂ ਕਰ ਸਕਦਾ ਇੱਥੇ ਦਾ ਲਾਅ ਦਾ ਇਹ ਕਹਿੰਦਾ ਆ ਨਾ ਹਾਂ ਸੋ ਤੁਸੀਂ ਸਾਰੀ ਜ਼ਿੰਮੇਵਾਰੀ ਛੱਡਦੇ ਸਭਾ ਸੁਸਾਇਟੀਆਂ ਬਣੀਆਂ ਆ ਠੀਕ ਆ ਪਰ ਗੱਲ ਤਾਂ ਇੱਥੇ ਆ ਕੇ ਖਤਮ ਹੁੰਦੀ ਆ ਕਿ ਜਿਹੜੇ ਲਾਅਸ ਹੈਗੇ ਆ ਇਹਨਾਂ ਨੂੰ ਰਿਫੋਰਮ ਕਰਨਾ ਪਊਗਾ ਜੇ ਕੋਈ ਵੱਡਾ ਗੈਂਗ ਫੜ ਹੁੰਦਾ ਆ ਉਹਨੂੰ ਸਜ਼ਾ ਮਿਲੇ ਇੱਕ ਪ੍ਰੈਜ਼ੀਡੈਂਟ ਸੈੱਟ ਕੀਤਾ ਜਾਵੇ ਦੇਖੋ ਜਦੋਂ ਮੈਂ ਕੌਮਾਂ ਨੂੰ ਡਰਾਉਣਾ ਹੁੰਦਾ ਨਾ ਗਿੱਲ ਸਾਹਿਬ ਫਿਰ ਕਹਿੰਦੇ ਕੌਮ ਮਾਰ ਕੇ ਟੰਗਣਾ ਪੈਂਦਾ ਮੇਰੀ ਗੱਲ ਥੋੜ੍ਹੀ ਜਿਹੀ ਕਈ ਨੂੰ ਬੁਰੀ ਲੱਗਣੀ ਆ ਬਟ ਸਜ਼ਾ ਮਿਲੇ ਅਮੈਰੀਕਾ ਨੂੰ ਫੋਲੋ ਕਰਨ ਇਹ ਉੱਥੇ ਦੇਖੋ ਤਾਂ ਜਿਹੜਾ ਅੜਿੱਕੇ ਆ ਗਿਆ ਫਿਰ ਛੱਡ ਦੇ ਫਿਰ ਜਿੰਨੀ ਵੀ ਪ੍ਰੋਪਰਟੀ ਹੁੰਦੀ ਆ ਉਹ ਕੀ ਕਹਿੰਦੇ ਲੱਗੀ ਵੇਲੇ ਜਾਰੀ ਲੱਗੀ ਤੋਂ ਲਵਾਤੇ ਤਾਕਤੇ ਤੇ ਟੁੱਟੀ ਤੋਂ ਚਗਾਟ ਫੱਟ ਲਈ ਫਿਰ ਉਹ ਚਗਾਟਾਂ ਵੀ ਪੱਟ ਕੇ ਲੈ ਜਾਂਦਾ ਜਿਹੜੀਆਂ ਪਹਿਲੀਆਂ ਵੀ ਹੁੰਦੀਆਂ ਆ ਸੋ ਦੂਜਿਆਂ ਨੂੰ ਸਬਕ ਮਿਲ ਜਾਂਦਾ ਆ ਅਮੈਰੀਕਾ ਦੇ ਵਿੱਚ ਤੁਸੀਂ ਦੇਖ ਲਓ ਉੱਥੇ ਵੀ ਹੁਣ ਪਰ ਹੁੰਦੇ ਹੈਗੇ ਉੱਥੇ ਪਰ ਜੇਲ੍ਹ ਕੋ ਡਿੱਕੇ ਆ ਜਾਵੇ ਇਹ ਥੋੜਾ ਕਿ ਮੁੜ ਕੇ ਆ ਜਾਊਗਾ 10 ਸਾਲ ਤੋਂ ਪਹਿਲਾਂ ਇੱਥੇ 8ਵੇਂ ਦਿਨ ਬੰਦਾ ਬਾਹਰ ਹੁੰਦਾ ਆ ਬਾਰਡਰ ਤੇ ਟਰੱਕ ਫੜ ਹੋਇਆ ਹੈ ਬੰਦੇ ਦਾ ਚਲੋ ਜੀ ਹਾਲੇ 3ਜਾ ਦਿਨ ਹੀ ਹੁੰਦਾ ਹੋਊਗਾ ਇੱਥੇ ਕਿਸੇ ਵਰਕਸ਼ਾਪ ਤੇ ਪਿਚਕਸ ਲੈ ਕੇ ਕਹਿੰਦਾ ਚੱਲ ਠੀਕ ਆ ਯਾਰ ਹੁਣ ਮੈਂ ਬਾਰਡਰ ਤੇ ਟੱਪਣਾ ਨਹੀਂ ਹੈਗਾ ਟਰੱਕ ਮਕੈਨਿਕ ਹੀ ਬਣ ਜਾਂਦੇ ਆ ਮੈਂ ਮਤਲਬ ਕੀ ਹੁਣ ਇਹਦੇ ਵਿੱਚ ਗੱਲ ਕਰੀਏ ਜੀ ਔਰ ਜਿਹੜੇ ਸਾਡੇ ਲਾਅ ਮੇਕਰ ਹੈਗੇ ਆ ਸਾਡੇ ਐਮ ਪੀ ਐਮ ਐਲ ਏ ਸਾਹਿਬ ਆ ਉਹਨਾਂ ਨੂੰ ਚਾਹੀਦਾ ਹੈਗਾ ਕਿ ਪਾਰਲੀਮੈਂਟ ਵਿੱਚ ਰੌਲਾ ਪਾਉਣਗੇ ਇਹ ਸਮੱਸਿਆ ਬਹੁਤ ਵੱਡੀ ਆ ਕਰਪਸ਼ਨ ਦੀ ਸਮੱਸਿਆ ਕਰਪਸ਼ਨ ਪੈਸੇ ਦਾ ਜਿੱਥੇ ਕਰਪਸ਼ਨ ਜਿੱਥੇ ਹੋਣ ਲੱਗ ਪਵੇ ਜਿਸ ਜਗ੍ਹਾ ਦੇ ਉੱਤੇ ਉੱਥੇ ਇਦਾਂ ਦੇ ਕ੍ਰਾਈਮ ਗੈਲ ਸਾਹਿਬ ਸਾਨੂੰ ਆਪਣੀ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਡੇ ਜਿਹੜੇ ਆਪਣੇ ਮੋਹਤਵਰ ਹੈਗੇ ਆ ਮੈਂਬਰ ਪਾਰਲੀਮੈਂਟ ਹੈਗੇ ਆ ਉਹ ਰਿਫੋਰਮ ਲਿਆਉਣ ਦੀ ਕੋਸ਼ਿਸ਼ ਕਰਨ ਲਾਅ ਦੇ ਵਿੱਚ ਬਦਲਾਅ ਕਰਨ ਔਰ ਬੱਚਾ ਗਲਤ ਕਰਦਾ ਹੈਗਾ ਆ ਉਹਨੂੰ ਪੁਲਿਸ ਧੱਕੇ ਨਾਲ ਫੜ ਸਕੇ ਕਿਉਂਕਿ ਪੁਲਿਸ ਦੇ ਵੀ ਹੱਥ ਬੰਨੇ ਹੋਏ ਆਪਾਂ ਕਹਿੰਦੇ ਹੈਗੇ ਆਰ ਸੀ ਐਮ ਪੀ ਕੁਛ ਨਹੀਂ ਕਰਦੀ ਸ਼ਰੇਆਮ ਇੱਥੇ ਵਿਕਦਾ ਜੀ ਪਤਾ ਨਹੀਂ ਉਹਨਾਂ ਕੋਲ ਕਿਹੜਾ ਉਹਨਾਂ ਦਾ ਤਰੀਕਾ ਹੈਗਾ ਆ ਉਹਨਾਂ ਦੇ ਸਾਹਮਣੇ ਵਿਕ ਰਿਹਾ ਹੁੰਦਾ ਉੱਥੇ ਪਰਸੋਂ ਬੈਠੇ ਆ ਹਾਂ ਟਰੈਪ ਲਾ ਕੇ ਕਿਸੇ ਦੀ ਗ੍ਰਾਮ 2 ਗ੍ਰਾਮ 4 ਗ੍ਰਾਮ ਫੜ ਲਿਆ ਉਹਨੂੰ ਆਪਣੀ ਬਹੁਤ ਵੱਡੀ ਪ੍ਰਾਪਤੀ ਦੱਸਦੇ ਆ ਉਹ ਸੋ ਜਦੋਂ ਹੁਣ ਕੁਇੰਟਲ 10-10 ਕੁਇੰਟਲ ਇੱਥੇ ਫੀਮ ਉਤਰੂਗੀ ਉਹ ਕਿਤੇ ਕਿਤੇ ਜਾਣੀ ਸੀਗੀ ਜੀ ਪਤਾ ਕਰਨ ਕਿੱਥੋਂ ਆਈ ਆ ਕਿੱਥੇ ਵਿਕੀ ਆ ਪਹਿਲਾਂ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਸਰਾਨ ਸਾਹਿਬ ਗੁਰਬਲ ਕੀ ਕਹਿਣਾ ਚਾਹੁੰਦੇ ਹੋ ਲਾਈਨ ਨੰਬਰ 2 ਚੀਟਿੰਗ ਕਰਨੀ ਸਿਖਾਉਣੇ ਆ ਤੇ ਚਾਹੇ ਤਾਂ ਕਿਸੇ ਦਾ ਮਾਂ ਪਿਓ ਟੈਕਸ ਚੋਰੀ ਕਰ ਲਓ ਚਲੋ ਟੈਕਸ ਤਾਂ ਵੈਸੇ ਸਾਰੇ ਕਰਦੇ ਆ ਪਰ ਫਿਰ ਵੀ ਕਿਤੇ ਨਾ ਆਪਾਂ ਨੂੰ ਸਭ ਨੂੰ ਪਤਾ ਵੀ ਆਪਾਂ ਬਿਓਂਡ ਦਾ ਬਾਉਂਡਰੀਜ਼ ਕਰਦੇ ਆ ਹਰੇਕ ਚੀਜ਼ ਤੇ ਹੋਰ ਜਿੰਨੀਆਂ ਕੁ ਛੋਟੇ ਛੋਟੇ ਐਗਜ਼ਾਮਪਲਾਂ ਨੇ ਸਭ ਨੂੰ ਪਤਾ ਤੇ ਉੱਥੇ ਨਿਆਣੇ ਸਿੱਖਦੇ ਆ ਤੇ ਕਈ ਵਾਰੀ ਫਿਰ ਨਿਆਣਿਆਂ ਦਾ ਡਰ ਖੁੱਲ ਜਾਂਦਾ ਜੀ ਉਹ ਡਰ ਨੂੰ ਹਟ ਜਾਂਦੇ ਆ ਤੇ ਇਵੈਂਚੁਅਲੀ
ਇੱਧਰ ਚਲੇ ਜਾਂਦੇ ਆ। ਮੇਰਾ ਤਾਂ ਇੰਨਾ ਕਹਿਣਾ ਸੀਗਾ ਜੀ। ਥੈਂਕ ਯੂ ਗੁਰਬਲ, ਧੰਨਵਾਦ। ਵਪਾਰਕ ਸੰਦੇਸ਼ ਜੀ, ਆ ਕੇ ਇਸ ਨੂੰ ਸਮ ਅਪ ਕਰਕੇ ਦੋ ਛੋਟੇ ਛੋਟੇ ਹੋਰ ਵਿਸ਼ੇ ਨੇ, ਇੱਕ ਅਸੈਂਸ਼ੀਅਲ ਵਰਕਰਸ ਦਾ ਅਤੇ ਦੂਸਰਾ ਜਿਹੜੀ ਮੈਂ ਗੱਲਬਾਤ ਕਰਨੀ ਚਾਹੁੰਦਾ ਜਸਰ ਸਿੰਘ ਆਲੂਵਾਲੀਏ ਦੇ ਜੀਵਨ ਦੇ ਬਾਰੇ ਵੀ ਕੁਛ ਗੱਲਬਾਤ ਹੋਏਗੀ। ਪਹਿਲੇ ਹਿੱਸੇ ਨੂੰ ਜੇ ਮੈਂ ਕੰਪਲੀਟ ਕਰਨਾ ਹੋਵੇ, ਜੇ ਮੈਂ ਵੇਖਾਂ ਭਾਈਚਾਰਾ ਜਾਂ ਸਥਾਪਿਤ ਹੁੰਦਾ 1900 ਤੋਂ ਲੈ ਕੇ 1980 ਤੱਕ, ਕਿਤੇ ਵੀ ਕੋਈ ਇਹੋ ਜਿਹੀ ਗੱਲਬਾਤ ਨਾ ਸੁਣੀ ਕਿ ਗੈਂਗ ਕੀ, ਡਰੱਗਸ ਕੀ। ਅਤੇ 1980 ਤੋਂ ਬਾਅਦ ਪਿਛਲੇ 40 ਸਾਲਾਂ ਦੇ ਵਿੱਚ ਅਸੀਂ ਲਗਾਤਾਰ ਇਹਦੇ ਵਿੱਚ ਦੀ ਜਾ ਰਹੇ, 500 ਤੋਂ ਵੱਧ ਮੁੰਡਿਆਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ। 20-20 18-18 30-30 ਕਤਲ ਇੱਕ ਸਾਲ ਦੇ, ਇਕੱਲੇ ਇਕੱਲੇ ਜਵਾਕ ਘਰ ਖਾਲੀ ਕਰਕੇ ਤੁਰ ਗਏ। ਹੁਣ ਅਖੀਰ ਦੇ ਵਿੱਚ ਇੱਕੋ ਹੀ ਗੱਲ ਮੈਂ ਕਹਿਣੀ ਚਾਹੁੰਦਾ, ਜਿਵੇਂ ਕੰਮ ਦੱਸ ਕੇ ਗਏ ਬਸਰਾਉਣੀ, ਜਵਾਕ ਦੇ ਨਾਲ ਆਪਣੇ ਨਾਲ ਦੋਸਤ ਬਣੋ, ਜਵਾਕ ਨੂੰ ਸਾਂਭੋ, ਸਮਾਂ ਜਿੰਨਾ ਸਪੈਂਡ ਕਰ ਸਕਦੇ ਹੋ 20 ਸਾਲ ਦੀ ਉਮਰ ਤੱਕ ਉਹਨਾਂ ਨੂੰ ਕਰੋ। ਔਰ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਹੈ, ਪੜ੍ਹਾਈ ਦੀ ਬਹੁਤ ਜ਼ਰੂਰਤ ਹੈ। ਜਿਹੜਾ ਇਹ ਮਨ ਹੈ ਨਾ ਵੀ ਪੈਸਾ ਹੀ ਕਮਾਉਣਾ, ਫਿਰ ਕੀ 70,000 ਕਮਾ ਲਏਗਾ ਕੀ ਹੈ, ਗੱਲ 70,000 ਦੀ ਨਹੀਂ, ਗੱਲ ਐਜੂਕੇਸ਼ਨ ਦੀ ਹੈ। ਜਵਾਕਾਂ ਨੂੰ ਵਧੀਆ ਸਕੂਲਾਂ ਦੇ ਵਿੱਚ ਜੇ ਕਰਾ ਸਕਦੇ ਹੋ ਪ੍ਰਾਈਵੇਟ ਐਜੂਕੇਸ਼ਨ, ਚਾਹੇ ਉਹਦਾ 20,000 ਖਰਚਾ ਸਾਲ ਦਾ, 15,000 ਖਰਚਾ ਲਾ ਦਿਓ, 5-7 ਸਾਲ ਜੇ ਲੱਗ ਜੂ $1,00,000, ਤੁਹਾਡੇ ਮਨ ਦੇ ਵਿੱਚ ਤਾਂ ਨਹੀਂ ਕੁਛ ਇਹੋ ਜਿਹੀ ਗੱਲ ਹੋਊ ਕਿ ਮੈਂ ਬੈਸਟ ਨਹੀਂ ਕੀਤਾ। ਔਰ ਇਹ ਵੀ ਨਹੀਂ ਹੈ ਕਿ ਇਕੱਲੇ ਪ੍ਰਾਈਵੇਟ ਸਕੂਲਸ ਦੇ ਵਿੱਚੋਂ ਹੀ ਵਧੀਆ ਜਵਾਕ ਨਿਕਲਦਾ, ਪਰ ਫਰਕ ਤਾਂ ਹੈ ਉਹਨਾਂ ਦੇ ਨਾਲ, ਉਹਨਾਂ ਦਾ ਸਪੋਰਟਸ ਉਹਨਾਂ ਦੇ ਨਾਲ ਉਹਨਾਂ ਦੇ। ਔਰ ਉੱਥੇ ਘਰ ਦੇ ਵਿੱਚ ਅਜਿਹਾ ਕੁਝ ਵੀ ਨਾ ਹੋਵੇ ਜਿਹਦੇ ਤੋਂ ਉਹਨਾਂ ਨੂੰ ਲੱਗੇ ਵੀ ਆਹ ਗਲਤ ਹੋ ਰਿਹਾ ਸਾਡੇ ਘਰ 'ਚ। ਚੋਰੀਆਂ ਦੀ ਗੱਲ ਜਿਵੇਂ ਕਹਿ ਕੇ ਗਿਆ ਗੁਰਬਲ, ਟੈਕਸ ਦੀ ਆ, ਜਾਂ ਠੱਗੀਆਂ ਦੀ ਗੱਲ, ਇੱਕ ਦੂਜੇ ਨੂੰ ਡਿੱਚ ਕਰਨ ਦੀ ਗੱਲ, ਜਾਂ ਤੁਸੀਂ ਜਵਾਕਾਂ ਦੇ ਨਾਲ ਆਪਣੇ ਬਿਜ਼ਨਸ ਡੀਲ ਦੇ ਵਿੱਚ ਪਾਰਟਨਰਾਂ ਨੂੰ ਖੂੰਜੇ ਲਾਉਣ ਦੀਆਂ ਗੱਲਾਂ ਕਰਾਂਗੇ ਤਾਂ ਜਵਾਕ ਉਹਦੇ ਵਿੱਚੋਂ ਕੀ ਕੱਢੂਗਾ, ਕੀ ਨਿਕਲੂਗਾ? ਹਾਂ, ਜੇ ਤੁਸੀਂ ਇਹ ਛਲ ਕਪਟ ਨਾਲ ਕਮਾ ਕੇ ਵੀ ਉਹਨੂੰ ਦੇ ਦਿੱਤੇ, ਫਿਰ ਵੀ ਤੁਹਾਡਾ ਉੱਥੇ ਮਨ ਜਿਹੜਾ ਮਾਣ ਬਰਕਰਾਰ ਨਹੀਂ ਰਹਿਣਾ। ਤੁਹਾਡਾ ਸ਼ੋਅ ਆਫ ਤਾਂ ਹੋ ਜੂਗਾ, ਤੁਸੀਂ ਦਿਖਾ ਦੋਗੇ ਸੋਸ਼ਲ ਮੀਡੀਆ 'ਤੇ, ਫੋਟੋਆਂ ਪਾਤੀਆਂ, ਕੁਛ ਦੱਸਤਾ ਵੀ ਆ ਮੈਂ ਘੁੰਮਣ ਚੱਲਿਆ, ਆਪਾਂ ਘਰ ਲੈ ਲਿਆ, ਆਪਾਂ ਕਾਰਾਂ ਲੈ ਲਈਆਂ, ਆਪਾਂ ਇਹ ਲੈ ਲਿਆ, ਵੋ ਲੈ ਲਿਆ। ਪਰ ਉਹ ਹੱਕ ਦੀ ਕਮਾਈ ਵੀ ਹੋਵੇ, ਫਿਰ ਵੀ ਅਸੀਂ ਕੁਛ ਸ਼ੋਅ ਆਫ ਤੋਂ ਵੀ ਪਰਾਂ ਹਟ ਜਾਈਏ। ਜੇ ਕੋਈ ਅਫੋਰਡ ਕਰਦਾ ਵੀ ਹੈ, ਫਿਰ ਵੀ ਉਹ ਦੇਖ ਕੇ ਆਪਣੇ ਆਪ ਨੂੰ ਵੀ ਯਾਰ ਮੈਂ 90% ਜਿਹੜੇ ਅਫੋਰਡ ਨਹੀਂ ਕਰਦੇ ਉਹਨਾਂ ਦੇ ਵਿੱਚ ਜੇ ਨੂੰ ਰਲ ਕੇ ਰਹਾਂ ਤਾਂ ਵਧੀਆ, ਨਾ ਮੈਂ ਇਸ ਤਰ੍ਹਾਂ ਕਰਾਂ ਬਈ ਜਿਹੜਾ 95 ਇੱਕ ਕਿਸਮ 'ਚ ਰਹਿੰਦੇ ਆ ਅਤੇ ਅਸੀਂ 5 ਖਾਸ ਕਿਸਮ 'ਚ ਰਹਿੰਦੇ ਹਾਂ, ਉਹ ਵੀ ਇੱਕ ਕਾਰਨ ਹੋ ਸਕਦਾ। ਸੋ ਹਰ ਪੱਖੋਂ ਕੋਸ਼ਿਸ਼ ਕਰੀਏ, ਧਰਮ ਦੇ ਨਾਲ ਜੋੜਨ ਦੀ ਗੱਲ ਵੀ ਬਹੁਤ ਜ਼ਰੂਰੀ ਹੈ। ਠੀਕ ਹੈ ਕਿਸੇ ਧਾਰਮਿਕ ਪਰਿਵਾਰ ਨਾਲ ਵੀ ਗਲਤੀ ਹੋ ਗਈ ਹੋਊ, ਜੇ ਤਾਂ ਕਈ ਵਾਰ ਧਰਮ ਨੂੰ ਕੱਟੜਤਾ ਦੇ ਨਾਲ ਅਸੀਂ ਲਾਗੂ ਕਰਦੇ ਹਾਂ, ਉੱਠ ਹੋ, ਖੜ੍ਹਾ ਹੋ, ਇੰਨੇ ਵਜੇ ਹੋ, ਆਹ ਕਰ, ਵੋ ਕਰ, ਇੰਨੇ ਪਾਠ ਕਰ, ਯੇ ਕਰ, ਵੋ ਕਰ, ਇਹ ਵੀ ਕਈ ਵਾਰ, ਤਾਂ ਹੀ ਮੈਂ ਬਹੁਤ ਵਾਰ ਕਿਹਾ ਕਿ ਧੱਕੇ ਨਾਲ ਪੁਆਏ ਗਾਤਰੇ, ਧੱਕੇ ਨਾਲ ਕੋਠੇ ਦੇ ਉੱਪਰ ਛਕਾਇਆ ਅੰਮ੍ਰਿਤ, ਜਦ ਨਿਕਲਦੇ ਆ ਸਕੂਲਾਂ 'ਚੋਂ 10ਵੀਂ ਦੇ ਵਿੱਚੋਂ, ਉਹਦੇ ਬਾਅਦ 12% 15% ਰਹਿ ਜਾਂਦੇ, 85% ਕੱਟ ਕਟਾਈਆ ਕਰ ਦਿੰਦੇ ਸਾਰਾ ਕੁਛ। ਉਹਦਾ ਕਾਰਨ ਕੀ ਹੈ? ਇੰਪੋਜ਼ ਕੀਤਾ। ਇੰਪੋਜ਼ਿੰਗ ਕੋਈ ਵੀ ਚੀਜ਼ ਦੀ ਆ ਉਹ ਮਾੜੀ ਹੈ, ਇਹ ਸਿਆਣੇ ਨੇ, ਇਹਨਾਂ ਨੂੰ ਗੱਲ ਕਰਨੀ ਆਉਂਦੀ ਹੈ। ਸੋ ਇੱਕ ਇਹ ਤੇ ਅਰਦਾਸ ਸਵੇਰ ਸ਼ਾਮ ਉਸ ਪਰਵਿਦਗਾਰ ਦੇ ਅੱਗੇ ਵੀ ਦਾਤਿਆ, ਮਿਹਰ ਕਰੀਂ ਪਰਿਵਾਰ 'ਤੇ ਵੀ ਅਤੇ ਕਮਿਊਨਿਟੀ 'ਤੇ ਵੀ, ਇਹ ਬਹੁਤ ਜ਼ਰੂਰੀ ਹੈ। ਅਰਦਾਸ 'ਚ ਬਹੁਤ ਸ਼ਕਤੀ ਹੈ, ਜਿਹਨੂੰ ਵੀ ਮੰਨਦੇ ਹੋ ਉਹਨਾਂ ਕਾਮਿਆਂ ਦਾ ਜਿਨ੍ਹਾਂ ਨੂੰ ਇਸ ਕੋਵਿਡ ਦੇ ਵਿੱਚ ਕੰਮ ਕਰਨਾ ਪੈ ਰਿਹਾ, ਉਹਨਾਂ ਦੀ ਸਿਹਤ ਸੰਭਾਲ ਦੇ ਬਾਰੇ ਕੀ ਹੋਣਾ ਚਾਹੀਦਾ, ਇਹ ਗੱਲ ਹੁਣ ਆਪਾਂ ਅਗਲੇ ਹਿੱਸੇ 'ਚ ਕਰਨੀ ਹੈ। ਪਰ ਇੱਕ ਕਾਲਰ ਪਹਿਲੇ ਵਿਸ਼ੇ 'ਤੇ ਗੱਲਬਾਤ ਕਰਨੀ ਚਾਹੁੰਦੇ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਿਸਟਰ ਗਿੱਲ ਜੀ। ਸਤਿ ਸ਼੍ਰੀ ਅਕਾਲ। ਅੱਛਾ, ਮੈਂ ਪਹਿਲੀ ਵਾਰੀ ਕਾਲ ਕੀਤੀ ਹੈ ਤੁਹਾਨੂੰ। ਧੰਨਵਾਦ ਬਹੁਤ ਬਹੁਤ ਜੀ। ਪਰ ਸੁਣਦਾ ਮੈਂ, ਪਰ ਮੈਂ ਜਿਹੜੀ ਹੈ ਨਾ ਤੁਸੀਂ ਇਹ ਗੱਲ ਕਰਦੇ ਆ ਬਿੰਦੀ ਡੋਲ ਵਾਲੀ, ਹੈ ਨਾ, ਰਾਈਟ? ਹਾਂਜੀ ਹਾਂਜੀ। ਮੈਂ ਤੁਹਾਡੇ ਨਾਲ ਉਦਾਂ ਪਰਸਨਲ ਫੋਨ ਤੇ ਗੱਲ ਕਰਨੀ ਮੰਗਦਾ ਆ, ਮੈਨੂੰ ਫੋਨ ਲਿਖਾਇਓ ਆਪਣਾ, ਮੈਂ ਤੁਹਾਨੂੰ ਫਿਰ ਡਿਟੇਲ ਦਊਂਗਾ ਸਾਰੀ। ਓਕੇ ਜੀ, ਲਿਖੋ 604। ਇੱਕ ਮਿੰਟ ਜੀ ਪਲੀਜ਼। ਉਹ ਹੈ ਨਾ, ਮੈਂ ਤੁਹਾਨੂੰ ਦੱਸੂਗਾ ਫਿਰ ਸਾਰੀ ਗੱਲ। ਜੀ ਜੀ, ਜਿਹੜੀ ਬਿੰਦੀ ਜੋਲ ਦੀ ਸਟੋਰੀ ਸੀ ਨਾ ਜੀ, 604 729
ਜਿਹੜੀ ਬਿੰਦੀ ਜੋਲ ਆਲੀ ਗੱਲ ਆ ਨਾ ਮੈਂ ਤੁਹਾਨੂੰ ਐਕਸਪਲੇਨ ਕਰੂ ਪੂਰੀ ਜੀ ਮੈਂ ਤੁਹਾਨੂੰ ਦੱਸਦਾ ਆਪਣੇ ਜਿਹੜਾ ਸਭ ਤੋਂ ਵੱਡਾ ਪ੍ਰੈਸ਼ਰ ਆ ਨਿਆਣਿਆਂ ਤੇ ਵੀ ਤੂੰ ਡਾਕਟਰ ਹੀ ਬਣਨਾ ਪੀ ਐਚ ਡੀ ਕਰਨੀ ਆ ਜਿੱਦਾਂ ਪਹਿਲਾਂ ਤੁਹਾਨੂੰ ਵੀ ਪਤਾ ਆਪਣੇ ਜਿਹੜੇ ਬੰਦੇ ਪੁਰਾਣੇ ਆਏ ਸੀ ਡਾਂਕਨ ਗੋਲਡਨ ਵਗੈਰਾ ਰਹਿੰਦੇ ਸੀ ਮਿੱਲਾਂ ਚ ਕੰਮ ਕਰਦੇ ਸੀ ਹਨਾ ਜੀ ਬਾਈ ਜੀ ਉਹਨਾਂ ਨੂੰ ਨਿਆਣੇ ਯੂਪੀ ਸੀ ਆਉਂਦੇ ਸੀ ਹਨਾ ਰਾਈਟ ਤੇ ਉਹ ਫੇਰ ਇੱਥੇ ਪ੍ਰੈਸ਼ਰ ਅੰਡਰ ਪ੍ਰੈਸ਼ਰ 6 ਮਹੀਨਿਆਂ ਚ ਉਹ ਛੱਡ ਜਾਂਦੇ ਸੀ ਉਹ ਡਰੱਗ ਤੇ ਲੱਗ ਜਾਂਦੇ ਸੀ ਤੁਹਾਨੂੰ ਮੈਂ ਪ੍ਰਾਈਵੇਟ ਫੋਨ ਤੇ ਤੁਹਾਡੀ ਗੱਲ ਕਰੂੰਗਾ ਫੇਰ ਹੁਣ ਮੈਂ ਇੰਨੀ ਜ਼ਿਆਦਾ ਨਹੀਂ ਕਰਦਾ ਠੀਕ ਹੈ ਜੀ ਠੀਕ ਹੈ ਧੰਨਵਾਦ ਜੀ ਮੈਂ ਨੰਬਰ ਭੇਜਤਾ ਤੁਹਾਨੂੰ ਜੀ ਓਕੇ ਓਕੇ ਥੈਂਕ ਯੂ ਧੰਨਵਾਦ ਬਹੁਤ ਬਹੁਤ ਜੀ ਅੱਛਾ ਜਿਹੜੇ ਐਸੈਂਸ਼ੀਅਲ ਵਰਕਰਸ ਨੇ ਉਹਨਾਂ ਦੇ ਬਾਰੇ ਮੈਂ ਕੁਛ ਗੱਲ ਕਰਨੀ ਚਾਹੁੰਦਾ ਬੜੇ ਫੋਨ ਆ ਰਹੇ ਨੇ ਕੁਛ ਦੋ ਤਿੰਨ ਜਿਹੜੇ ਏਅਰਲਾਈਨ ਇੰਡਸਟਰੀ 'ਚ ਕੰਮ ਕਰਦੇ ਫਾਈਲਟ ਫਲਾਈਟ ਅਟੈਂਡੈਂਟਸ ਨੇ ਉਹ ਕਹਿੰਦੇ ਸਾਡੇ ਲਈ ਕੀ ਹੈ ਅਸੀਂ ਸਰਵ ਕਰਦੇ ਹਾਂ ਹੁਣ ਤਾਂ ਚਲੋ ਫਲਾਈਟਸ ਨਹੀਂ ਆ ਰਹੀਆਂ 200 ਬੰਦਾ ਜਹਾਜ਼ ਦੇ ਵਿੱਚ ਹੈ 200 ਬੰਦਾ ਇਸ ਗੱਲ 'ਤੇ ਬਿਲਕੁਲ ਨਹੀਂ ਮਹਿਸੂਸ ਕਰ ਰਿਹਾ ਕਿ ਕੋਵਿਡ ਹੈ ਹੁਣ ਉਹ ਕਹਿੰਦੇ ਨਹੀਂ ਨਹੀਂ ਅਸੀਂ ਬਹਿ ਗਏ ਜਿਹੜੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੁੰਦੀਆਂ ਸੀ ਉਸ ਤਰ੍ਹਾਂ ਹੀ ਹੋਣੀਆਂ ਨੇ ਆਹ ਦਿਓ ਆਹ ਕਰੋ ਆਹ ਕਰੋ ਓਬਵੀਅਸਲੀ ਚਲੋ ਮਨ ਹੈ ਜਦ ਆਪਾਂ ਨੂੰ ਐਂ ਹੁੰਦਾ ਵੀ ਅਸੀਂ ਪੇ ਕਰ ਦਿੱਤਾ ਸਰਵਿਸ ਸਾਰੀ ਮਿਲਣੀ ਚਾਹੀਦੀ ਉਹਨਾਂ ਨੂੰ ਸਰਕਾਰ ਵੱਲੋਂ ਠੀਕ ਹੈ ਕੁਛ ਪੈਸਾ ਧੇਲਾ ਤਾਂ ਜਿਹੜਾ ਉਹਨਾਂ ਨੂੰ ਜਿਹੜਾ ਮਿਲਦਾ ਵੱਧ ਮਿਲਦਾ ਜਾਂ ਘੱਟ ਮਿਲਦਾ ਅੱਗੇ ਨਾਲੋਂ ਇਹ ਤਾਂ ਉਹ ਜਾਣਦੇ ਨੇ ਕੁਛ ਇਨਸੈਂਟਿਵ ਤਾਂ ਹੈ ਜਾਂ ਟਰੈਕਿੰਗ ਇੰਡਸਟਰੀ ਲਾ ਲਓ ਕੋਈ ਵੀ ਜਿਹੜਾ ਕੋਵਿਡ ਦੇ ਵਿੱਚ ਇਸ ਤਰ੍ਹਾਂ ਕੰਮ ਕਰ ਰਹੇ ਨੇ ਉਹ ਕੀ ਉਹਨਾਂ ਨੂੰ ਇਸ ਹੁਣ ਇੰਨੇ ਖਤਰਨਾਕ ਜਾਂ ਜਿਹੜੇ ਜੇ ਦੇਖੀਏ ਤੁਸੀਂ ਹੋਸਪਿਟਲ ਇੰਡਸਟਰੀ ਦੇ ਵਿੱਚ ਹੈਲਥ ਸਰਵਿਸਿਜ਼ ਦੇ ਵਿੱਚ ਅਤੇ ਕੀ ਬਣੂਗਾ ਕੀ ਇਹ ਸਰਵਿਸ ਇੰਡਸਟਰੀ ਦੇ ਵਿੱਚ ਜਾਂ ਹੈਲਥ ਕੇਅਰ ਦੇ ਵਿੱਚ ਇਹ ਜਿਹੜੇ ਵਰਕਰ ਨੇ ਉਹਨਾਂ ਦਾ ਜੇ ਦੇਖੀਏ ਖਾਸ ਤੌਰ 'ਤੇ ਜਿਹੜੇ ਹੈਲਥ ਕੇਅਰ ਸਰਵਿਸਿਜ ਦੇ ਵਿੱਚ ਨੇ ਜਿਨ੍ਹਾਂ ਦੇ ਹੱਥਾਂ 'ਚ ਹਜ਼ਾਰਾਂ ਹੀ ਬੰਦੇ ਮਰ ਗਏ ਲੱਖਾਂ ਹੀ ਬੰਦੇ ਮਰ ਗਏ ਉਹਨਾਂ ਦਾ ਮਾਨਸਿਕ ਜਿਹੜਾ ਪੱਧਰ ਹੈ ਬਹੁਤ ਖਰਾਬ ਆ ਪਿਛਲੇ ਦਿਨੀ ਜਿਹੜੀ ਨਵੀਨ ਕੁਮਾਰ ਉਹਨਾਂ ਨੇ ਵੀ ਜਿਹੜੀ ਉਹ ਇੱਕ ਪੱਤਰਕਾਰ ਵੱਲੋਂ ਕਿ ਮੈਂ ਇੰਨਾ ਕਦੇ ਵੀ ਜਿਹੜਾ ਹੈਲਪਲੈਸ ਨਹੀਂ ਮਹਿਸੂਸ ਕੀਤਾ ਜਿਵੇਂ ਹੁਣ ਮੈਂ ਭਾਰਤ ਦੇ ਵਿੱਚ ਹਾਂ ਇਹ ਮੰਦਰਾਂ 'ਚ ਮਸਜਿਦਾਂ ਦੇ ਵਿੱਚ ਪਹਿਲਾਂ ਹਸਪਤਾਲ ਬਣਨੇ ਚਾਹੀਦੇ ਨੇ ਧਰਮ ਨੂੰ ਛੱਡ ਦਿਓ ਉੱਥੇ ਦਾ ਜਿਹੜਾ ਕੰਮ ਮਤਲਬ ਹੁਣ ਜਿਹੜੇ ਉਹ ਅਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਸਾਂਭ ਰਹੇ ਨੇ ਜਿਹੜੇ ਬੰਦੇ ਮਰ ਰਹੇ ਨੇ ਉਹਨਾਂ ਦੇ ਸਾਹਮਣੇ ਆਕਸੀਜਨ ਤੋਂ ਬਿਨਾਂ ਜਾਂ ਇੱਥੇ ਜਿਹੜੇ ਸਰਵਿਸ ਕਰਦੇ ਨੇ ਉਹਨਾਂ ਦੀ ਹੁਣ ਮੈਨੂੰ ਕੱਲ੍ਹ ਪਤਾ ਲੱਗਿਆ ਵੀ ਦਵਾਈ ਜਿਹੜੀਆਂ ਲਵਾਉਣ ਦੇ ਲਈ ਲੋਕ ਕਈ ਡਾਕਟਰਾਂ ਕੋਲ ਜਾ ਕੇ ਆਪਣੇ ਆਪ ਨੂੰ ਹੈਲਥ ਕੇਅਰ ਵਰਕਰ ਕਹੀ ਜਾਂਦੇ ਨੇ ਪ੍ਰਾਇਓਰਟੀ 'ਤੇ ਲਵਾਉਣ ਦੇ ਲਈ ਮਤਲਬ ਕਿੰਨੀ ਕਿੰਨੀ ਅਸੀਂ ਕਈ ਵਾਰ ਮਾੜੀ ਗੱਲ ਕਰਦੇ ਸੋ ਉਹ ਜਿਹੜੇ ਹੁਣ ਕੰਮ ਤਾਂ ਛੱਡ ਨਹੀਂ ਹੋਣਾ ਕੰਮ ਜਿਹੜਾ ਉਹ ਕਰਦੇ ਨੇ ਉਹ ਕਰਨਾ ਪਰ ਉਹ ਆਪਣਾ ਖਿਆਲ ਰੱਖਣ ਦੇ ਲਈ ਸਰਕਾਰਾਂ ਨੂੰ ਵੀ ਉਹਨਾਂ ਦੀ ਪ੍ਰਾਇਓਰਟੀ ਉਹਨਾਂ ਦੀ ਵੈਲਬੀਂਗ ਉਹਨਾਂ ਦੀ ਮੈਂਟਲ ਹੈਲਥ ਹੈ ਜਿਹੜੀ ਉਹਦਾ ਖਿਆਲ ਰੱਖਣਾ ਚਾਹੀਦਾ ਇਹ ਤਾਂ ਮੁੱਕਣ ਵਾਲਾ ਕੰਮ ਹੈ ਨਹੀਂ ਆਹ ਸਾਲ ਤਾਂ ਗਿਆ ਇਹਦੇ ਵਿੱਚ ਹੀ ਇਹਦੇ 'ਚੋਂ ਨਹੀਂ ਨਿਕਲ ਸਕਦੇ ਆਪਾਂ ਬਾਰਡਰ ਬੰਦ ਹੋਏ ਨੂੰ 13 ਮਹੀਨੇ ਹੋ ਗਏ ਆਉਣ ਵਾਲੇ 5-4 ਮਹੀਨੇ ਹਲੇ ਨਹੀਂ ਖੁੱਲ੍ਹਦਾ ਇਹ ਸਤੰਬਰ ਅਕਤੂਬਰ ਤੱਕ ਤਾਂ ਇਹ ਆਮ ਹੀ ਜਾਣਾ ਤੁਸੀਂ ਤੁਹਾਡੇ ਸਾਹਮਣੇ ਆ ਸੈਕਿੰਡ ਵੇਵ ਥਰਡ ਵੇਵ ਹੁਣ ਤਾਂ ਇਹਦੇ ਨਾਲ ਹੀ ਜੂਣਾ ਪੈਣਾ ਸੋ ਵਰਕਰ ਜਿਹੜੇ ਇਸ ਦੇ ਵਿੱਚ ਕੰਮ ਕਰਦੇ ਨੇ ਜਿੰਨੇ ਵੀ ਆਪਾਂ ਕੋਈ ਵੀ ਜਿਹੜਾ ਇਹੋ ਜਿਹੀ ਇੰਡਸਟਰੀ ਨੂੰ ਸਰਵ ਕਰਦੇ ਨੇ ਜਿੱਥੇ ਇਨਫੈਕਟਡ ਬੰਦੇ ਆਉਂਦੇ ਨੇ ਉਹਨਾਂ ਦੇ ਖਾਸ ਖਿਆਲ ਰੱਖਣ ਦੇ ਲਈ ਸਰਕਾਰਾਂ ਨੂੰ ਉਹਨਾਂ 'ਤੇ ਨਿਗਾਹ ਰੱਖਣੀ ਚਾਹੀਦੀ ਕੰਮ ਤਾਂ ਉਹ ਕਰਨਾ ਹੀ ਕਰਨਾ ਉਹਨਾਂ ਨੇ ਪਰ ਇਸ ਸਮੇਂ ਕੰਮ ਕਰਨਾ ਹੋਰ ਵੀ ਔਖਾ ਸੁਲਤਾਨ ਅਲ ਕੌਮ ਜੱਸਾ ਸਿੰਘ ਆਹਲੂਵਾਲੀਏ ਜੀ ਦਾ ਅੱਜ ਜਨਮਦਿਨ ਹੈ ਜੀ ਇਸ ਯੋਧੇ ਨੇ 2 ਵਾਰ ਲਾਹੌਰ ਅਤੇ ਦਿੱਲੀ ਦੇ ਤਖ਼ਤ 'ਤੇ ਬੈਠਣ ਦਾ ਮਾਣ ਹਾਸਲ ਹੋਇਆ ਸੁਲਤਾਨ ਉਲ ਕੌਮ ਸੁਲਤਾਨ ਏ ਹਿੰਦ ਇਹੋ ਜਿਹਾ ਜਥੇਦਾਰ ਅਤੇ ਜਨਮ ਸਰਦਾਰ ਬਦਰ ਸਿੰਘ ਦੇ ਘਰ 3 ਮਈ 1718 ਨੂੰ
ਲਾਹੌਰ ਅਤੇ ਕਸੂਰ ਦੇ ਵਿਚਕਾਰ ਪਿੰਡ ਆਲੂ 'ਚ ਬੰਦਾ ਬਹਾਦਰ ਉਹਨਾਂ ਦੀ ਸ਼ਹੀਦੀ ਤੋਂ 2 ਸਾਲ ਬਾਅਦ ਆਪਦੇ ਪਿਤਾ ਅਤੇ ਦਾਦਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੱਕੇ ਸ਼ਰਧਾਲੂ ਅਤੇ ਅਕਸਰ ਦਰਸ਼ਨਾਂ ਨੂੰ ਅਨੰਦਪੁਰ ਸਾਹਿਬ ਜਾਂਦੇ, ਉਹਨਾਂ ਨੇ ਜਾ ਕੇ ਇੱਕ ਵਾਰ ਗੁਰੂ ਸਾਹਿਬ ਜੀ ਦੇ ਪਾਸੋਂ ਸੰਤਾਨ ਪ੍ਰਾਪਤੀ ਦੇ ਲਈ ਕਹਿੰਦੇ ਬੇਨਤੀ ਕੀਤੀ ਤਾਂ ਸਾਹਿਬ ਨੇ ਕਿਹਾ ਤੁਹਾਡਾ ਪੁੱਤਰ ਗੁਰੂ ਕਾ ਲਾਲ ਹੋਵੇਗਾ। ਮਾਤਾ ਵੀ ਗੁਰਸਿੱਖੀ 'ਚ ਪੱਕੇ ਅਤੇ ਸਵੇਰ ਸ਼ਾਮ ਸੰਗਤ 'ਚ ਬਹਿ ਕੇ ਮਿੱਠੀ ਆਵਾਜ਼ 'ਚ ਗੁਰਬਾਣੀ ਦੀ ਕਥਾ ਕੀਰਤਨ ਕਰਦੇ। ਇਹਨਾਂ ਇਹੋ ਜਿਹੀਆਂ ਭਿੱਜੀਆਂ ਅਤੇ ਇਹੋ ਜਿਹੀਆਂ ਰੂਹਾਂ ਦੇ ਵਿੱਚੋਂ ਜਿਹੜਾ ਜਨਮ ਸਰਾਜ ਜੱਸਾ ਸਿੰਘ ਆਲੂਵਾਲੀ ਦਾ ਹੋਇਆ। 4 ਕੁ ਵਰ੍ਹਿਆਂ ਦੇ ਸੀ, ਪਿਤਾ ਜੀ ਚੜ੍ਹਾਈ ਕਰ ਗਏ, ਮਾਤਾ ਆਪਣੇ ਪੁੱਤ ਨੂੰ ਲੈ ਕੇ ਮਾਤਾ ਸੁੰਦਰੀ ਜੀ ਕੋਲ ਦਿੱਲੀ ਚਲ ਗਏ, ਗੁਰੂ ਦੇ ਮਹਿਲਾਂ ਕੋਲ। ਸਾਰਾ ਬਚਪਨ ਮਾਤਾ ਸੁੰਦਰੀ ਸੁੰਦਰ ਕੌਰ ਜੀ ਦੇ ਨਿਵਾਸ 'ਤੇ ਦਿੱਲੀ 'ਚ ਬੀਤਿਆ ਅਤੇ ਮਿੱਠੇ ਸ਼ਬਦ ਪੜ੍ਹਦੇ, ਦੋ ਤਾਰਾ ਵਜਾਉਂਦੇ, ਕੀਰਤਨ ਕਰਦੇ 7 ਸਾਲ ਦੀ ਉਮਰ 'ਚ ਤੱਕ ਮਾਤਾ ਜੀ ਦੀ ਸੇਵਾ 'ਚ ਰਹੇ। ਫਿਰ ਇੱਕ ਦਿਨ ਮਾਮਾ ਬਾਘ ਸਿੰਘ ਜੀ ਦੀ ਔਲਾਦ ਕੋਈ ਨਹੀਂ ਸੀ, ਜੱਸਾ ਸਿੰਘ ਉਹਨਾਂ ਨੂੰ ਵਾਰਸ ਬਣਾ ਕੇ ਪੰਜਾਬ ਲੈ ਆਇਆ। ਮਾਤਾ ਸੁੰਦਰੀ ਨੇ ਵਿਦਾਇਗੀ ਦੇ ਸਮੇਂ ਗੁਰਜ, ਢਾਲ, ਕਿਰਪਾਨ, ਕਮਾਨ, ਤੀਰਾਂ ਦਾ ਪੱਠਾ ਅਤੇ ਪੁਸ਼ਾਕ ਦਿੱਤੀ। ਦਿੱਲੀਓਂ ਆਉਂਦੇ ਬਸਰਾਰ ਬਾਘ ਸਿੰਘ ਕਰਤਾਰਪੁਰ ਨਵਾਬ ਕਪੂਰ ਸਿੰਘ ਪਾਸ ਠਹਿਰੇ। ਸਵੇਰੇ ਜਸਰਾਰ ਜੱਸਾ ਸਿੰਘ ਨੇ ਬਚਪਨ ਦੇ ਵੇਲੇ ਮਾਤਾ ਨਾਲ ਕੀਰਤਨ ਕੀਤਾ ਤਾਂ ਨਵਾਬ ਕਪੂਰ ਸਿੰਘ ਇੰਨੇ ਖੁਸ਼ ਹੋਏ ਅਤੇ ਕਿਹਾ ਕਿ ਪੁੱਤ ਮੈਨੂੰ ਦੇ ਦਿਓ, ਇਹੋ ਜਿਹੀ ਵੱਡੀ ਰੂਹ ਨੂੰ ਮੈਨੂੰ ਦੇ ਕੇ ਜਾਓ ਅਤੇ ਮੈਂ ਇਹਨੂੰ ਪੁੱਤ ਬਣਾ ਕੇ ਪਾਲੂੰਗਾ। ਅੰਮ੍ਰਿਤ ਛਕਾਇਆ ਨਵਾਬ ਕਪੂਰ ਸਿੰਘ ਨੇ, ਬਸ ਕੁੰਦਨ ਤਾਂ ਅੱਗੇ ਸੀ, ਹੁਣ ਅੰਮ੍ਰਿਤ ਦੀ ਪੁੱਠ ਜਾਂ ਚੜ੍ਹੀ ਪਾਰਸ ਬਣੇ ਗੁਰਬਾਣੀ ਦਾ ਸਰੂਰ ਅਤੇ ਚੜ੍ਹਦੀ ਜਵਾਨੀ ਖਾਲਸਾ ਜੋਸ਼ ਫਿਰ ਜਾਂ ਲੱਗਿਆ ਠਾਠਾ ਮਾਰਨ, ਘੋੜਿਆਂ ਦੇ ਦਾਣੇ ਅਤੇ ਵੰਡਣ ਦੀ ਸੇਵਾ ਸਵੇਰ ਦੀ, ਅਮਰ ਦੀ ਦਾਤ, ਰਹਿਣੀ ਬਹਿਣੀ ਵਧੀਆ ਅਤੇ ਗੁਰੂ ਦੇ ਲੰਗਰ ਦੇ ਭਾਂਡੇ ਮਾਂਜਣੇ, ਪਾਠ ਪੜ੍ਹਨਾ ਅਤੇ ਚੜ੍ਹਦੀ ਉਹ ਵਰੇਸ ਸੀ ਜਦ 8 ਸਾਲਾਂ ਦੇ ਸੀ, ਜਦ 1726 'ਚ ਜਕਰੀਏ ਨੇ ਪੰਜਾਬ 'ਚ ਸਿਰਾਂ ਦੇ ਮੁੱਲ ਪਾਏ। ਸਿੱਖਾਂ ਦੇ ਕੇਸ ਕਤਲ ਕਰਨ ਵਾਲੇ ਨੂੰ ਲੇਫ ਤਲਾਈ ਅਤੇ ਕੰਬਲ, ਖਬਰ ਦੇਣ ਵਾਲੇ ਨੂੰ 10 ਰੁਪਈਏ, ਜਿਉਂਦਾ ਮਾਰ ਕੇ ਪੇਸ਼ ਕਰਨ ਵਾਲੇ ਨੂੰ 50 ਤੋਂ 80, ਘਰਾਂ ਨੂੰ ਲੁੱਟਣ ਅਤੇ ਸਰਕਾਰ ਵੱਲੋਂ ਪੂਰੀ ਖੁੱਲ੍ਹੀ ਛੁੱਟੀ। ਸਿੱਖਾਂ ਨੂੰ ਜਿਹੜਾ ਥਾਂ ਥਾਂ 'ਤੇ ਲੱਭਿਆ ਜਾਂਦਾ ਰਿਹਾ, ਅੰਮ੍ਰਿਤਸਰ ਦੇ ਆਸ ਪਾਸ ਪਹਿਰੇ ਲੱਗ ਗਏ, ਇਸਤਰੀਆਂ ਦੇ ਕੇਸ ਕੱਟ ਕੱਟ ਕੇ ਉਹਨਾਂ ਸਿੱਖਾਂ ਜਿਨ੍ਹਾਂ ਦੇ ਅਜੇ ਦਾੜੀ ਮੁੱਛ ਨਾਈ ਦਿਖਾ ਦਿਖਾ ਕੇ ਲੋਕ ਹਾਕਮਾਂ ਨੂੰ ਪੇਸ਼ ਕਰਦੇ ਰਹੇ। ਸਿੱਖ ਘਰੋਂ ਬਾਹਰ ਚਲੇ ਗਏ, ਉੱਜੜ ਗਏ, ਬਹੀਰਾਂ 'ਚ ਚਲੇ ਗਏ। ਨਵਾਬ ਕਪੂਰ ਸਿੰਘ ਭਾਈ ਮਨੀ ਸਿੰਘ ਦੀ ਸ਼ਹੀਦੀ ਤੋਂ ਉਪਰੰਤ ਪੰਥ ਦੇ ਧਾਰਮਿਕ ਆਗੂ ਬਣੇ ਸੀ। ਅਹਿਮਦ ਸ਼ਾਹ ਅਬਦਾਲੀ ਦੇ ਉਹਨਾਂ ਨੇ ਹਮਲੇ ਵੇਖੇ, ਸਿੱਖਾਂ ਦੇ 65 ਜਥੇ ਬਣੇ, ਵੱਖਰੇ ਵੱਖਰੇ ਜਥੇਦਾਰ, ਸਾਂਝੇ ਆਦੇਸ਼ਾਂ ਦੀ ਕੁਰਬਾਨੀ। 1734 'ਚ 2 ਦਲਾਂ ਦੇ ਵਿੱਚ ਫਿਰ ਪੰਥ ਵੰਡਿਆ ਗਿਆ, ਤਰਨਾ ਅਤੇ ਬੁੱਢਾ ਦਲ। ਤਰਨਾ ਦਲ ਦੇ ਮੁਖੀ ਨਵਾਬ ਕਪੂਰ ਸਿੰਘ ਰਹੇ ਅਤੇ ਬੁੱਢੇ ਦਲ ਦੇ ਮੁਖੀ ਜਿਹੜੇ ਨੇ ਉਹ ਜੱਸਾ ਸਿੰਘ ਆਲੂਵਾਲੀਆ ਬਣੇ 29 ਮਾਰਚ 1748 ਨੂੰ। ਅਤੇ ਮੁਹਿੰਮ ਮੁਕਤ ਜਿਹੜਾ ਸਮਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਨਹੀਂ, ਸਦਾ ਹੀ ਮੁਹਿੰਮ 'ਚ ਰਹੇ। 17 ਸਾਲ ਦੇ ਨੇ ਜਾਂ ਪੰਥ ਨੂੰ ਨਵਾਬੀ ਮਿਲੀ ਅਤੇ ਜ਼ਕਰੀਆ ਖਾਨ ਨੇ ਉਹ ਜ਼ਬਤ ਕਰ ਲਈ। 1734 'ਚ ਭਾਈ ਮਨੀ ਸਿੰਘ ਦੀ ਸ਼ਹੀਦੀ ਹੈ, ਫਿਰ ਨਾਦਰ ਸ਼ਾਹ ਦੇ ਹਮਲੇ ਨੇ, ਜ਼ਕਰੀਆ ਖਾਨ ਦੀਆਂ ਸਖਤੀਆਂ ਨੇ, 1740 'ਚ ਮੱਸੇ ਰੰਗੜ ਦਾ ਕਤਲ ਹੈ, ਬਾਬਾ ਬੋਤਾ ਸਿੰਘ ਅਤੇ ਗਰਜਨ ਸਿੰਘ ਦੀ ਸ਼ਹੀਦੀ ਹੈ, 1745 'ਚ ਭਾਈ ਤਾਰੂ ਸਿੰਘ ਦੀ ਸ਼ਹੀਦੀ ਹੈ, ਜਸਪਤ ਰਾਏ ਦੀ ਮੌਤ ਆ, ਛੋਟਾ ਘੱਲੂਘਰ ਅਤੇ ਵੱਡਾ ਘੱਲੂਘਰ ਹੈ, ਇੱਥੇ ਜੱਸਾ ਸਿੰਘ ਉਹਨਾਂ ਦਾ ਜਿਹੜਾ ਇਸ ਸਮੇਂ ਦੇ ਵਿੱਚੋਂ ਦੋਨੇ ਘੱਲੂਘਾਰੇ ਉਹਨਾਂ ਨੇ ਲੜੇ ਆਪ। 1753 'ਚ ਸਰਾਜ ਜੱਸਾ ਸਿੰਘ ਆਲੂਵਾਲੀਆ ਦਲ ਖਾਲਸਾ ਦੇ ਮੁਖੀ ਬਣਦੇ ਨੇ ਅਤੇ ਨਵਾਬ ਕਪੂਰ ਸਿੰਘ ਇੰਨੇ ਦਲੇਰੀ ਤੋਂ ਖੁਸ਼ ਹੁੰਦੇ ਨੇ, ਵਾਰਸ ਬਣਾ ਗਏ। ਅਕਾਲ ਚਲਾਣੇ ਵੇਲੇ ਜਿਹੜੀ ਤੇਗ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵਾਹੀ ਉਹ ਦਿੱਤੀ ਜੱਸਾ ਸਿੰਘ ਆਲੂਵਾਲੀਆ ਨੂੰ। 1761 'ਚ ਲਾਹੌਰ 'ਤੇ ਕਬਜ਼ਾ ਕਰਦੇ ਨੇ, ਸੁਲਤਾਨ ਅਲ ਕੌਮ ਬਣਦੇ ਨੇ, ਅਹਿਮਦ ਸ਼ਾਹ ਅਬਦਾਲੀ ਨਾਲ ਵੀ ਲੜਾਈਆਂ ਹੋਈਆਂ। 1772 'ਚ ਕਪੂਰਥਲਾ ਰਿਆਸਤ ਦੀ ਨੀਂਹ ਰੱਖਦੇ ਨੇ, 11 ਮਿਸਲਾਂ ਦੇ ਵਿੱਚ ਕੌਮ ਵੰਡੀ ਹੋਈ ਹੈ ਅਤੇ ਅੰਤਮ ਸਾਹਾਂ 'ਤੇ ਜਾਂ ਨਵਾਬ ਕਪੂਰ ਸਿੰਘ ਨੇ ਉਹਨਾਂ ਸਰਾਜ ਜੱਸਾ ਸਿੰਘ ਨੂੰ ਬੁਲਾ ਕੇ ਦਸਮ ਪਿਤਾ ਦੀ ਫੁਲਾਦੀ ਚੋਬ ਦੇ ਕੇ ਖਾਲਸੇ ਦੀ ਸੇਵਾ ਕਰਨ ਦਾ ਬਚਨ ਲਿਆ। 10 ਅਪ੍ਰੈਲ 1754 ਨੂੰ ਵਿਸਾਖੀ ਅਕਾਲ ਤਖਤ ਸਾਹਿਬ 'ਤੇ ਅੰਮ੍ਰਿਤਸਰ ਵਿਖੇ ਦੀਵਾਨ ਸਜਿਆ ਅਤੇ ਤਾਂ ਸਰਬੱਤ ਸੰਗਤਾਂ ਨੇ ਜੱਸਾ ਸਿੰਘ ਨੂੰ ਹਰ ਪ੍ਰਕਾਰ ਯੋਗ ਚੜ ਕੇ ਨਵਾਬ ਕਪੂਰ ਸਿੰਘ ਦੀ ਨਵਾਬੀ ਦਾ ਖਿਤਾਬ ਬਖਸ਼ਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਅਤੇ ਉਸ ਤੋਂ ਬਾਅਦ ਜਿਹੜਾ
ਹੱਥੀਂ ਅੰਮ੍ਰਿਤ ਦੀਆਂ ਦਾਤਾਂ ਲੋਕਾਂ ਨੂੰ ਵੰਡੀਆਂ, ਸੇਵਾ ਕੀਤੀ। ਕਰਤਾਰਪੁਰ ਸਾਹਿਬ ਬਾਬਾ ਦੀਪ ਸਿੰਘ ਦੀ ਬੀੜ ਦੀ ਸਦਾਈ ਆਪ ਕੀਤੀ। ਬਾਬੇ ਆਲੇ ਨੂੰ ਅੰਮ੍ਰਿਤ ਛਕਾਇਆ, ਆਲੇ ਨਾਲ ਜੱਸਿੰਘਾਂ ਦੀ ਖੜਕੀ ਕਿ ਇਹ ਅਬਦਾਲੀ ਦੀ ਮਦਦ ਕਰਦਾ, ਆਪ ਵਿੱਚ ਪੈ ਕੇ ਭਰਾ ਮਾਰ ਜੰਗ ਤੋਂ ਪਰਾਂ ਕਰਨ ਲਈ ਗੱਲ ਕੀਤੀ। ਜਿਹੜੇ ਹਰਿਮੰਦਰ ਸਾਹਿਬ ਨੂੰ ਢਾਉਣ ਦੇ ਲਈ ਸਦਾ ਹੀ ਦੌਰਾਨੀ ਉੱਥੇ ਜਾਂਦਾ, ਹੱਥੀਂ ਹਰਿਮੰਦਰ ਸਾਹਿਬ ਦੀ ਸੇਵਾ ਕੀਤੀ। ਜਾਂਦਾ ਹੋਇਆ ਅਬਦਾਲੀ ਨਸ਼ਹਿਰੇ ਪੰਨੂਆਂ ਦੇ ਚੌਧਰੀ ਸਾਹਿਬ ਰਾਏ ਕੋਲ ਦਰਬਾਰ ਸਾਹਿਬ ਨੂੰ ਅੰਮ੍ਰਿਤਸਰ ਨੂੰ ਗਹਿਣੇ ਰੱਖ ਗਿਆ, ਉਹ ਛਡਾ ਕੇ ਆਪ ਸੇਵਾ ਉੱਥੇ ਕੀਤੀ। 1766 'ਚ ਅਹਿਮਦ ਸ਼ਾਹ ਦਾ ਨੌਵਾਂ ਜ਼ਿਆਦਾ ਹਮਲਾ ਹੋਇਆ, ਬਹੁਤ ਬੜਾ ਭਿਆਨਕ ਹਮਲਾ ਸੀ। ਅਤੇ ਉਸ ਵੇਲੇ ਵੀ ਜਿਹੜਾ ਨਵਾਬ ਜੱਸਾ ਸਿੰਘ ਆਲੂਵਾਲੀਏ ਨੇ ਜਿਹੜਾ ਉਹਨਾਂ ਦਾ ਹਮਲੇ ਦਾ ਜਿਹੜਾ ਵੱਡਾ ਉਸਦਾ ਜਵਾਬ ਦਿੱਤਾ। ਸੁਲਤਾਨ ਉਲ ਕੌਮ ਬਣੇ, ਖਾਲਸੇ ਦਾ ਸਿੱਕਾ ਬਣਿਆ, ਸਿੱਕਾ ਜ਼ਦਰ ਜ਼ਹਾਂ ਵਫਜ਼ਲੇ ਅਕਾਲ, ਮੁਲ ਗਹਿਵਤ ਗ੍ਰਿਫਤ ਜੱਸਾ ਕਲਾਲ। ਤਾਂ ਬਹੁਤ ਵੱਡੀਆਂ ਸੇਵਾ ਕੀਤੀਆਂ ਅਤੇ ਦਿੱਲੀ ਤਖ਼ਤ 'ਤੇ ਆਪ ਬੈਠੇ। 1783 'ਚ ਅੰਮ੍ਰਿਤਸਰ ਦੇ ਵਿੱਚ ਆਪ ਪੂਰੇ ਹੋਏ। ਦੋ ਧੀਆਂ ਸਨ, ਇੱਕ ਫਤਿਹਾਬਾਦ ਦੇ ਮੋਹਨ ਸਿੰਘ ਨੂੰ ਅਤੇ ਦੂਜੀ ਤੁੰਗ ਵਾਲੇ ਸਰਾ ਮੇਹਰ ਸਿੰਘ ਨੂੰ ਵਿਆਹੀਆਂ, ਅਤੇ ਕਪੂਰਥਲਾ ਰਿਆਸਤ ਆਪ ਬੰਨੀ। ਜਵਾਈਆਂ ਦੇ ਵਿੱਚੋਂ ਕਿਸੇ ਨੂੰ ਦਿੱਤੀ ਤਾਂ ਆਪਣਾ ਦੂਰ ਦਾ ਭਰਾ ਭਾਗ ਸਿੰਘ ਵਾਰਸ ਚੁਣਿਆ। ਭਾਗ ਸਿੰਘ ਤੋਂ ਬਾਅਦ ਸਰਾ ਫਤਿਹ ਸਿੰਘ ਮਿਸਲ ਦਾ ਵਾਰਸ ਬਣਿਆ, ਜੋ ਮਹਾਰਾਜਾ ਰਣਜੀਤ ਸਿੰਘ ਦਾ ਭਗਵਟ ਭਾਈ ਬਣਿਆ, ਜਿਸ ਨੇ ਜਿਹੜੀ ਰਿਆਸਤ ਕਪੂਰਥਲਾ ਚਲਾਈ। ਅਤੇ ਰਿਆਸਤ ਦੇ ਤੋਸ਼ੇ ਕੰਨ 'ਚ ਤੇਗ ਨਵਾਬ ਜੱਸਾ ਸਿੰਘ, ਜੋ ਨਵਾਬ ਕਪੂਰ ਸਿੰਘ ਨੇ ਦਿੱਤੀ। ਤਲਵਾਰ ਗੋਲੀਆਂ, ਜੋ ਨਾਦਰ ਸ਼ਾਹ ਦੀ ਕਾਬਲ ਜਾਣ ਵਾਸਤੇ ਸਿੱਖਾਂ ਦੇ ਲੁੱਟ ਦੇ ਸਮਾਨ 'ਚੋਂ ਨਿਕਲੀ। ਸ਼ਮਸ਼ੀਰ ਦੋ ਫਲੀ, ਜਿਹੜੀ ਦੁਰਾਨੀ ਪਾਸੋਂ ਖੋਹੀ ਜਾਪੀ, ਜਦੋਂ ਸਿੱਖਾਂ ਨੇ 2200 ਬੰਦੇ ਹਿੰਦੂ ਇਸਤਰੀ ਨੂੰ ਚੜਾਇਆ। ਬੰਦੀ ਛੋੜ ਵੀ ਜਿਹੜਾ ਜੱਸਾ ਸਿੰਘ ਆਲੂਵਾਲੀਏ ਨੂੰ ਕਿਹਾ ਗਿਆ। ਅੱਜ ਦੇ ਦਿਨ ਇਹ ਯੋਧਾ 1718 'ਚ 3 ਮਈ ਨੂੰ ਜਿਹੜਾ ਪੈਦਾ ਹੋਇਆ। ਪਲਿੰਦਰਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਤਿਹਾਸ ਦੀ ਜੀ ਬਹੁਤ ਵਧੀਆ ਲੱਗਿਆ ਸੁਣ ਕੇ। ਜਦੋਂ ਆਪਾਂ ਕੋਈ ਨਵੀਂ ਚੀਜ਼ ਸ਼ੁਰੂ ਕਰਦੇ ਹਾਂ, ਜਿਵੇਂ ਕਿ ਤੁਹਾਡਾ ਰੇਡੀਓ, ਹੈ ਨਾ, ਆਪਾਂ ਫਿਊਚਰ ਦੇ ਨਾਲ ਰਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ ਕੀ ਚੰਗਾ ਲੱਗੇ ਫਿਊਚਰ ਦੇ ਨਾਲ ਨਾਲ। ਪਰ ਉਦੋਂ ਆਪਾਂ ਕਈ ਵਾਰੀ ਜਾਂ ਕਾਹਲੀ ਹੋ ਜਾਂਦੀ ਹੈ, ਜਾਂ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਕੁਛ ਇਹੋ ਜਿਹੀਆਂ ਗੱਲਾਂ ਅਣਗੌਲੀਆਂ ਕਰ ਜਾਂਦੀਆਂ, ਜਿਹੜੀਆਂ ਕਿ ਜਿਵੇਂ ਆਪਾਂ ਕਹਿੰਦੇ ਛੋਟਾ ਛੋਟਾ ਫੈਂਸੀ ਫਿਰ ਫੋੜਾ ਬਣ ਜਾਂਦਾ, ਨਸੂਰ ਬਣ ਜਾਂਦਾ, ਉਸ ਨੌਬਤ ਤੱਕ ਚਲੀ ਜਾਂਦੀ ਹੈ ਗੱਲ। ਸੰਤਾਂ ਬੰਤਾਂ ਦਾ ਸਾਡਾ ਇਤਿਹਾਸ ਹੈ ਇੱਕ। ਸਾਨੂੰ ਹਿੰਦੂਆਂ ਨੇ ਬਹੁਤ ਭੰਡਿਆ, ਬੰਦੇ ਹਿੰਦੂਆਂ ਨੇ ਨੀ, ਮਤਲਬ ਸ਼ਰਾਰਤੀ ਬੰਦਿਆਂ ਨੇ ਸਾਡੇ ਚੁਟਕਲੇ ਬਣਾਏ। ਫੇਸਬੁੱਕ ਹੋ ਗਿਆ, ਸੋਸ਼ਲ ਮੀਡੀਆ ਦੇ ਆਉਣ ਕਰਕੇ ਸਾਡੀ ਪਹੁੰਚ ਦੁਨੀਆਂ ਤੱਕ ਪਹੁੰਚੀ, ਜਿਹੜੇ ਕਿ ਉਹ ਬੰਦ ਹੋ ਗਏ। ਪਰ ਹੁਣ ਫਿਰ ਅਸੀਂ ਜਾਣੇ ਅਣਜਾਣੇ, ਮੈਂ ਮਸ਼ਹੂਰੀਆਂ ਤੇ ਫਿਰ ਮੈਂ ਅਗਲਾ ਕਹੂੰਗਾ ਸਾਨੂੰ ਕਿਦੋਂ ਕਿਉਂ ਕਿੰਤੂ ਪਰੰਤੂ ਕਰਦਾ, ਪਰ ਸਾਡਾ ਤੁਹਾਡਾ ਮਸ਼ਹੂਰੀਆਂ ਡਿਪਾਰਟਮੈਂਟ ਪੰਜਾਬੀ ਲੈਂਗੁਏਜ ਦੀ ਇਹ ਇਤਿਹਾਸ ਦੀ ਜੱਖਣਾ ਵੱਢਣ ਲੱਗਿਆ ਹੋਇਆ। ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਬੈਨ ਕਰ ਦਿਓ, ਅਸੀਂ ਤਾਂ ਸੁਣਨ ਵਾਲੇ ਹਾਂ, ਤੁਹਾਡੇ ਨਾਲ ਜੁੜੇ ਹੋਏ ਹਾਂ। ਜੇ ਤੁਸੀਂ ਇਹਨੂੰ ਮੈਨੂੰ ਦੱਸਣ ਦੀ ਜਗ੍ਹਾ ਰਿਸੈਪਸ਼ਨ ਤੇ ਹੀ ਕੰਸਰਨਡ ਮੈਨੇਜਮੈਂਟ ਨਾਲ ਗੱਲ ਕਰੋ, ਡਿਪਾਰਟਮੈਂਟ ਨਾਲ, ਬਹੁਤ ਵਧੀਆ ਹੋ। ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਵਟਸਐਪ ਵੀ ਕਰ ਸਕਦਾ ਜੀ ਤੁਹਾਨੂੰ, ਪਰ ਮੇਰਾ ਦੱਸਣ ਦਾ ਮਤਲਬ ਅਸੀਂ ਰੇਡੀਓ ਨਾਲ ਜੁੜੇ। ਮੈਂ ਸਮਝ ਗਿਆ, ਮੈਂ ਤੁਹਾਡੀ ਗੱਲ ਸਮਝਦਾ, ਪਰ ਜੇ ਤੁਸੀਂ ਮੈਨੂੰ ਤਾਂ ਦੱਸਦੇ ਹੋ ਨਾਲ, ਉਹਨਾਂ ਨੂੰ ਕਹੇ ਨਿਊਜ਼ 'ਚ ਮੇਰੀ ਗੱਲ ਕਰਾਇਓ, ਐਡਵਰਟਾਈਜ਼ਮੈਂਟ ਨਾਲ ਗੱਲ ਕਰਾਓ, ਉੱਥੇ ਮਸ਼ਵਰਾ ਜ਼ਰੂਰ ਦਿਓ। ਥੈਂਕ ਯੂ। ਠੀਕ ਹੈ ਜੀ, ਜ਼ਰੂਰ ਜੀ, ਧੰਨਵਾਦ। ਥੈਂਕ ਯੂ। ਬਸੰਤ ਮੀਟ ਸ਼ਾਪ 604-776-3535-3940 ਸਾਊਥ ਫਰੇਜ਼ਰ ਵੇ ਐਬਸਫੋਰਡ, ਇੱਥੇ ਤੁਸੀਂ ਮੀਟ ਖਰੀਦ ਸਕਦੇ ਹੋ, ਚਿਕਨ ਲੈਂਬ ਗੋਟ ਮੈਰੀਨੇਟਡ ਕੀਤਾ ਅਤੇ ਰੋ ਮੀਟ ਵੀ। 604-776-3535 ਮੀਡੋ ਫੇਅਰ ਪਲਾਜ਼ਾ 31940 ਸਾਊਥ ਫਰੇਜ਼ਰ ਵੇ। ਪੇਲੈਸ ਕੁਆਲਿਟੀ ਸੋਰੀ ਫਰੂਟੀਕੈਨਾ 604 ਫਰੂਟੀਕੈਨਾ ਦੇ ਜਿਹੜੇ ਸਟੋਰ ਨੇ ਵੈਨਕੂਵਰ 'ਚ 27 ਸਾਲਾਂ ਤੋਂ ਕੰਮ ਕਰ ਰਹੇ ਨੇ। ਸੇਵਾ 'ਚ ਤੁਹਾਡੀ 'ਚ ਸਸਤੀ ਗਰੋਸਰੀ, ਤਾਜ਼ੇ ਫਲ, ਤਾਜ਼ੀਆਂ ਸਬਜ਼ੀਆਂ, ਦੋ ਲਾਰਜੈਸਟ ਸਟੋਰ ਜਿਹੜੇ ਐਬਸਪੋਰਟ 'ਚ ਨੇ 2005 ਤੋਂ। ਫਰੂਟੀਕੈਨਾ ਪੇਲੈਸ ਕੁਆਲਿਟੀ ਡੋਰ 604-817-8777 CNC ਓਪਰੇਟਰ, ਟੇਬਲਸ ਆਪਰੇਟਰ ਅਤੇ ਡਰਾਈਵਰ ਚਾਹੀਦੇ ਨੇ। ਗੁਰਦੀਪ ਸਿੰਘ ਹਾਂਸ ਨਾਲ ਗੱਲਬਾਤ ਕਰੋ। ਇਹ ਸੀ ਅੱਜ ਦਾ ਪ੍ਰੋਗਰਾਮ ਜੀ, ਕੱਲ੍ਹ ਨੂੰ ਮੁੜਦੇ ਹਾਂ ਫੇਰ 9 ਵਜੇ। ਰੱਬ ਰੱਖ।